ਤੇ ਅਕਸ਼ਰ ਬਣਦਾ ਹੀ ਤੁਹਾਡੇ ਫਾਰਸ ਮੇਰੀ ਮੁੰਦਰੀ ਕਿੱਧਰ ਗਈ दोस्त आए थे जी सऊदीया से, एक तो जेल के रास्ते आया था और दूसरा सफारा से, तो दोनों से मुलाकात आपकी करवाऊंगा और कहीं बैठ कर गपशप करेंगे। अभी तो निकले, मैंने एक वाटर की बोतल ली है और ये भी ये है जी, ठीक है, दूसरा ये है और ये लिया देख लो क्या है, पापड़ और उसके अंदर रस है। अभी सामान मैंने और लेना है, उसके बाद इंशाल्लाह आप वो जाते हैं कहीं पर बैठकर बात करेंगे। दूसरी बात ये है कि पंजाबी से कुछ गल्ला होनगियां ते इंदे लई मैं माजरत खवां जे जा रन चला है, आपको अगर समझ ना आए कुछ बातों की तो मैं माजरत खवाऊँ, बाकी पंजाबी में बातें होंगी इन दोनों के साथ। और ये आज की आप वीडियो एक लंबी होने वाली है शायद, लेकिन आपको गाली की मार नहीं, मुकम्मल इन्फॉर्मेशन इंशाल्लाह मिल जाएगी। तो अभी लेते हैं कुछ सामान फिर आपको चलते हैं आगे। गड़ी लानी बोतल है यार, एक सानू कोक दे दे, लीटर पैक बड़ी हाँ। लीटर पैक कोक दे दे, चले आए नहीं थे चल ਬੋਤਲ ਲੈ ਲਈ ਹੋਰ ਕੀ ਲੈਣਾ ਇਹ ਦੱਸ ਨਾ, ਬਸ ਬੋਤਲ ਹੀ ਬਹੁਤ ਹੈ ਨਾ, ਇੱਕ ਬੋਤਲ ਹੈ ਤੇ ਨਾਲ ਯਾਰ ਲੈ ਲੈ ਅੱਛਾ ਕੋਕ ਲੀਟਰ ਪੈਕ लीटर पैक कोक किने दी 80 रुपए 80 रुपए की पाकिस्तान में लीटर कोक है मेरे आलू कार कैमरा तो कोई दिन की दिखना आनी को किने चलो और मेनू फा दो कैमरा ऑन तो चलो मोटरसाइकिल चलाओ इधर पत्थर पे जी। तो अभी शॉप से निकल पड़े हैं और ये हमारा गांव है जी, इधर गांव के साथ ही ओए मेन बाजार मेन अड्डा बोल सकते हैं। पिछला मैंने कह रहा जहाँ पर तो कस्सा ना रही मेन रोड है जी, ये आप मेन रोड बोल सकते हैं लाहौर टू मुल्तान। मैं ना आपके साथ किसी दिन वीडियो शेयर करूँगा नज़दीक जो हमारे शहर है उसकी भी और उसके अलावा जिस गांव में रहते हैं वो भी शेयर करूँगा, पर इस तरफ गाँव का माहौल है। बाहर क्यों जा रहे हैं ये मैं अभी आपको बताता हूँ क्यों जा रहे हैं ये। हाँ इस तरफ से ऊपर से एक इस तरफ एक चीज़ और है जी, मैं आपको जूम करके कैमरा दिखा देता हूँ। झंडा लगा हुआ है जिसे बैठने के फूल बोलते हैं पाकिस्तान में, वो देखते हैं सूर्यमुखी बोला जाता है उसके, इसके बीच सऊदीया में हम अक्सर लेकर खाते हैं वो सामने लगा हुआ है। ये भी था, ये मकई है, ये भी था, ये अभी पक गया है, फूल नहीं है, वो पीछे वाले को फूल लगे हुए हैं अभी, ये पक गया अभी कटाई हो गई। तो बहर मेन रोड मुल्तान जो पाकिस्तान का मेन शहरों में से यही है, बड़ी शहरा पाकिस्तान की यही है जी, जो कि आपको इस्लामाबाद से आप चले फिर लाहौर, लाहौर से सीधा मुल्तान कराची, यही मेन रोड है। तो बस आप चलते हैं कहीं बैठते हैं फिर आपको हाँ टूट गई, इसकी गाड़ी की अप टूट गई है वो बता रहा था। अच्छा गलाइन ना जी हो पंजाबी हो, वैसे मैं कुछ उर्दू में आपके साथ बातें करता रहूँगा। अभी ये इधर से पैदल जा रहे हैं क्यों, पीछे नीचे नीचे पत्थर देख लें आप, रोड बन रहा है तो मैं ये बोलता है मोटरसाइकिल के ऊपर थे हम, ये देख लें तो बोलता है ये जो न्यू ली थी मैंने उसकी वीडियो आपके साथ शेयर की थी, तो बोलता है इधर से पैदल हो जाओ टायर ब्लास्ट हो जाएगा। बहरहाल आगे चलते हैं बैठते हैं फिर आपके आपके साथ गपशप करूँगा। तो ये पीछे आ रहा है एक, ये सफारा से आया, तो सफारा से आप कैसे आ सकते हैं मैं मुख्तलिफ वीडियोज़ में आपको लाइव बता चुका हूँ, अभी इसके साथ गपशप जो होगी वो आपके साथ शेयर करूँगा, तमाम तर तफसीलात आपके साथ शेयर करूँगा इसकी, क्योंकि ये लाइव आ चुका है खरूज लगवा कर। अच्छा इसमें खरूज नहाई लगवाया इसने, ये क्लियर करूँ, जिसके तौर पर आप सऊदीया में दोबारा आ सकते हैं। कल मैंने एक वीडियो शेयर की थी उसमें मैंने आपको बताया था कि खरूज नहाई हम सफारा से उस टाइम कैसे लगेगा, यानी कि और ये जो लगवा कर आया है ये लास्ट डेट जिस फ्लाइट में मैं रह के साथ
ये भी आप न्यू वीज़ा के तौर पर आ सकते हैं। और दूसरी बात ये कि एक दोस्त जो लास्ट डे वाले दिन हमें वहाँ पर मिला, हमारा करीबी दोस्त था, सवारा में बैठा हुआ, ऐसे मुलाकात होगी, तो उसके पेपर भी हमने वहीं पर जमा करवाए लास्ट वाले दिन। और कल उसके मैसेज आ चुके थे कि उसका भी खरूज लग चुका है 2-2.5 माह में। जता का था, जता का आपको पता है जी, जता की लिस्ट थोड़ी लंबी होती है, इसलिए ज़्यादा टाइम लगा। अगर किसी छोटे शहर के बंदे हैं तो उनका मैंने देखा था सवारा में कि 1 माह में लग रहा है खरूज लगने में, पर अभी डिस्कस चलती रहेगी, एक दफ़ा पार्क में कहीं बैठ जाए तो फिर आगे गपशप होगी। और तो ये ग्राउंड में पहुँच चुके हैं, आप देख लें जी, एक पार्क है, ये देख लें जी इस तरफ, माशाल्लाह काफ़ी बड़ी है। तो ये फालतू आदमी पाकिस्तान में दोनों इस वक्त काम अपना धंधा शुरू किया हुआ है, इनका फालतू पुना देख लें कि एक पापड़ खा रहा है और साथ में रस है जी, देख लें रस वेखे जी, पाकिस्तानी पापे नाल पानी वाला बोतल है और साथ में ये कोक ले आए हैं जी। चलो बैठकर थोड़ी देर गपशप करते हैं और ये कोक साथ में पियेंगे। ऊपर बादल भी हैं जी, जब बारिश शुरू हो जाएगी फिर दौड़े लगेगी, चलो उतनी देर तो गपशप चलती है फिर जी। तो बल्ले बल्ले निमको, और मौसम पाकिस्तान में सुहाना हो चुका है, अभी कुछ गपशप होती रहेगी। अच्छा ये जो बैठे हुए हैं साहब, ये मेरे दोस्त है जी बचपन के, और इनका नाम है जी मोहम्मद नवाज़, असी इन्हों कहते माजू ही नाम मशहूर है। सऊदी अरब से ना बहुत सारे दोस्त जानते भी नहीं इन्हों। अच्छा मैं पहले जिमें कि तुम दस्या कि पंजाबी से आप गलबात करा, असी पंजाबी गलबात करा तो इंशाल्लाह तुहानू समझ आ जाएगी यार, क्योंकि ठोस पंजाबी भी नहीं बोलांगे एडी। तो दूसरा वैसे ये जंगली भी बोलता जे, जंगली यानी कि बहुत बंदे ने सऊदी च जिहड़े जंगली माशाल्लाह बोलते हैं तो समझते भी ने, लेकिन आप पंजाबी च चलो गल कर लांगे। ये सऊदी च बड़े बंदे नूं जानते ने, जद्दे रह के आया लास्ट टाइम 1 साल, और उस तो पहलों ये कित्थे सी और की मसला की बनिया जिसकी वजह तो ये उत्थों आया, जद्दे 1 साल रहा, क्यों साल एक रहा, किवें रहा, ये मुकम्मल मालूमात मिलेगी तुहानू। और एक चीज़ इत्थे होर मैं दसा कि इस वीडियो तुहानू ये नहीं सुनने मिलेगा कि जेल के रस्ते किवें आया, तुहानू ये भी इस मुतलक भी इनफॉर्मेशन मिल जाएगी कि तुसीं तुहानू कोई कफील तंग करता है ना, तो कफील नूं सीधा किवें करना आपां, यानी कि उन्हें सीधा करने का तरीका की सी, दोवें बंदिया ने वही किया। तो दूसरा जिहड़ा सफारे वालों आया, अच्छा कफील तो इन्होंने केस किया, केस किन्ने महीने चलिया, जद्दे किवें रह, की करते रह, फिर उस तो बाद कफील ना सुलह किवें हुई, फिर पाकिस्तान किस तरह आए, मैं तुहानू सारा कुछ दसांगा। पहलों तो आप स्टार्ट कर लें, मुहम्मद नवाज यानी कि माजू साहब ने, तो मेरा तुम जो मैं जड्डा टू लाहौर लिए सफ़र कर चुके हैं, एक वीडियो मैं अक्सर मुकम्मल ब्लॉग शेयर कर चुके हैं, वो तो वो वीडियो तुम अक्सर वेख्या होगा इन मेरे नाल, मेरे नाल ही है इको जहाज भरा अ कह सकते जिन, तो यह सफारे वालों आया से, तो सफारे वाले इनके मैं मतलब तुम बाद डिस्कस कर लाँगे, बच्चे थोड़ी गपशप चलती रहेगी। पहलों आप स्टार्ट दो तो कर लें, अच्छा आप गल करा कि जोड़े वीजे है ना सब तो पहले सऊदीया के, वो किमें लै कि लै, इस मतलब तुम्हें मैं पहले पूछ लें ताकि वो अपन ये तो क्लीयर हो ना कि सऊदीया का वीज़ा किन्ने का लै गया से, किमें गया से। हाँ भी मोहम्मद नवाज जी, अस्सलाम वालेकुम सारे दोस्तों, मेरी तरफ सलाम है अरफान भाई के चैनल पर, आज सब दावत दी है भाई जान, ये साडा दोस्त है तकरीबन 2000 तो साडा दोस्त है, तो इनके नाल साडी अच्छी मसलन दोस्ती रही है, छोटे तो लाके होने बड़े शादीशुदा भी हो गए माशाल्लाह, बच्चे भी हो गए साडे, तो वीज़ा किन्ने दा लिया है दस, वीज़ा 4.5 लाख का इन्होंने सानू लैके दिता जो शिरके च गया सी। अच्छा वीज़ा के मुतलक मैं तुम्हें दस देना, दोवों के वीज़े मैं लै, मैं जिस कंपनी काम करता सी ना पहलो, उस कंपनी ने वीज़े कटे, तो पिंड के एको पिंड से सी, तो दोस्त से इतने पहलों भी, तो मैं ना इन्होंने दोवों के वीज़े लै लै, किने किने पैसे दिते पहलों, 1,40,000 रुपये, तुम कि 1,40,000 दिता इन्होंने पहलों, तो वीज़े लै 4.5 लाख 4.5 लाख के वीज़े लै लै, मुड़ के जो भी प्रोसीजर होता पाकिस्तान तुम्हें पता, पासपोर्ट बना, डॉक्टरी करवा, वीज़ा लगन चला गया, फलान टमकान करद्या करवाद्या, ये सऊदी अरब पहुँच गया, सब तो पहले रियाज पहुँचे, पहले यह पहुँचे, फिर कुछ दिन बाद भी आ गया अगे, असं रियाज पहुँचे जी, सानू इन्होंने बड़े भाई से उस शिरके सू लैन आए एयरपोर्ट, एयरपोर्ट तो असं चले गए, पहले दिन असी कोई काम ना किया, मसलन रात टाइम गया, खाना खुना खाधा बह गया,
ਮੈਂ ਤਾਇਫ ਕੰਮ ਕਰ ਰਿਹਾ ਉਸ ਟਾਈਮ ਤੇ ਇਹਨਾਂ ਨੇ ਆਪਦੇ ਵੱਡੇ ਭਾਈ ਨੂੰ ਫੋਨ ਕੀਤਾ ਕਿ ਨਵਾਜ਼ ਆ ਗਿਆ ਉਹਨੂੰ ਏਅਰਪੋਰਟ ਤੋਂ ਜਾ ਕੇ ਲੈ ਲਓ ਇਹਨੂੰ ਮੈਂ ਟਾਈਮ ਟੇਬਲ ਸਾਰਾ ਦੱਸਿਆ ਕਿਉਂਕਿ ਇਹਦਾ ਜ਼ਬਾਨੀ ਨੰਬਰ ਮੈਨੂੰ ਯਾਦ ਸੀ ਜਿਹੜੇ ਇਹਨਾਂ ਦੇ ਵੱਡੇ ਭਾਈ ਨੇ ਮੈਨੂੰ ਭਾਈ ਉਹਨਾਂ ਦਾ ਨੰਬਰ ਨਹੀਂ ਸੀ ਮੈਨੂੰ ਯਾਦ ਤੇ ਇਹਨਾਂ ਨੂੰ ਫਿਰ ਮੈਂ ਫੋਨ ਕੀਤਾ ਇਹਨਾਂ ਨਹੀਂ ਤਾਂ ਜਦੋਂ ਏਅਰਪੋਰਟ ਤੇਰੀ ਫਲੈਟ ਮਿਸ ਹੋ ਗਈ ਤਾਂ ਪਾਕਿਸਤਾਨ ਉਦੋਂ ਕੀ ਹੋਇਆ ਪਾਕਿਸਤਾਨ ਭਾਈ ਪਹਿਲੀ ਵਾਰੀ ਜਦੋਂ ਮੇਰੀ ਫਲੈਟ ਆ ਨਿਮਕੋ ਵੀ ਖਾਣ ਨਾਲ ਕੁਛ ਨਹੀਂ ਹੁੰਦਾ ਗੱਪਸ਼ਪ ਚੱਲਦੀ ਰਹੇਗੀ ਯਾਰ ਅੱਜ ਦੀ ਵੀਡੀਓ ਲੰਬੀ ਹੋਣ ਲਈ ਥੋੜ੍ਹੀ ਇਸ ਲਈ ਮੈਂ ਮਦਦ ਖਵਾਂ ਕੰਟੀਨਿਊ ਕਰਕੇ ਵੇਖ ਲਿਆ ਜੇ ਮੈਂ ਤਾਂ ਪਾਰਟ ਵੀ ਕਰ ਸਕਦਾ ਸੀ ਇੱਕ ਪਾਰਟ ਦੋ ਪਾਰਟ ਤਿੰਨ ਪਾਰਟ ਕਰ ਲੇਕਿਨ ਮੈਂ ਕਿਹਾ ਯਾਰ ਪਾਰਟ ਕਰਕੇ ਤੁਹਾਡੇ ਨਾਲ ਕਿਉਂ ਸ਼ੇਅਰ ਇੱਕ ਵੀਡੀਓ ਇਕੱਠੀ ਬਣਾਉਣਾ ਅਤੇ ਲੰਬੀ ਕਰਕੇ ਸ਼ੇਅਰ ਕਰ ਦਿਆਂਗਾ ਅਤੇ ਟੈਨਸ਼ਨ ਨਾ ਲਿਆ ਜੀ ਇਸ ਦੇ ਮੁਤਲਕ ਅਤੇ ਵੀਡੀਓ ਨੂੰ ਕੰਟੀਨਿਊ ਯਾਨੀ ਕਿ ਥੋੜ੍ਹੀ ਵੇਖ ਲਈ ਫਿਰ ਜਦੋਂ ਟਾਈਮ ਹੋਇਆ ਉਦੋਂ ਵੇਖ ਲਿਆ ਜੀ ਅਤੇ ਇਨਸ਼ਾਅੱਲਾ ਤੁਹਾਡਾ ਨਾਲ ਗੱਪਸ਼ਪ ਖੂਬ ਹੋਏਗੀ ਤੁਹਾਨੂੰ ਮੁਕੰਮਲ ਇਨਫੋਰਮੇਸ਼ਨ ਮਿਲੇਗੀ ਅਤੇ ਏਅਰਪੋਰਟ 'ਤੇ ਫਲੈਟ ਮਿਸ ਹੋਈ ਇਸ ਬੰਦੇ ਦੀ ਉਦੋਂ ਕੀ ਹੋਇਆ ਭਾਅ ਜੀ ਏਅਰਪੋਰਟ 'ਤੇ ਨਾ ਫਲੈਟ ਜਦੋਂ ਮੇਰੀ ਮਿਸ ਹੋਈ ਨਾ ਉਹਨਾਂ ਨੇ ਇਹ ਗੱਲ ਕਹੀ ਉਹਨਾਂ ਕਿਹਾ ਤੇਰੀ ਫਲੈਟ 'ਚ ਨਾ ਸੀਟ ਨਹੀਂ ਹੈ ਮੈਂ ਕਿਹਾ ਭਾਈ ਸੀਟ ਨਹੀਂ ਹੈ ਅਤੇ ਮੈਂ ਉਹਨੂੰ ਇੰਝ ਹੀ ਕਿਹਾ ਵੀ ਜੁਗਤ ਮਾਰੀ ਮੈਂ ਕਿਹਾ ਵੀ ਮੈਂ ਫਿਰ ਛੱਤ 'ਤੇ ਬਹਿ ਕੇ ਜਾਣਾ ਜਹਾਜ਼ 'ਤੇ ਉਹਨੇ ਕਿਹਾ ਨਹੀਂ ਜੀ ਤੁਹਾਨੂੰ ਦੂਸਰੇ ਜਹਾਜ਼ 'ਤੇ ਅਤੇ ਮੈਂ ਕਿਹਾ ਵੀ ਆਹ ਜਿਹੜੀ ਮੈਂ ਬੁਕਿੰਗ ਕਰਵਾਈ ਇਹ ਕਾਹਦੇ ਲਈ ਕਰਵਾਈ ਉਹਨਾਂ ਨੇ ਫਿਰ ਇਹ ਗੱਲ ਕਹੀ ਉਹਨਾਂ ਕਿਹਾ ਨਹੀਂ ਹੈ ਜੇ ਵੋ ਉਹਨਾਂ ਨੇ ਨਾ ਮੇਰੇ ਸਾਹਮਣੇ ਪੈਸੇ ਲੈ ਕੇ ਨਾ ਜਿਹੜੀ ਐਮਰਜੈਂਸੀ ਸੀਟ ਮਿਲਦੀ ਆ ਚਾਂਸ ਵਾਲੀ ਤੁਸੀਂ ਕਹਿ ਲਓ ਉਹਨਾਂ ਨੇ ਉਹਨਾਂ ਕੋਲ ਪੈਸੇ ਲੈ ਕੇ ਸਾਡੇ ਸਾਹਮਣੇ ਕਾਊਂਟਰ 'ਤੇ ਬੰਦੇ ਨੇ ਪੈਸੇ ਦੇ ਕੇ ਰਿਆਲ ਜਾਂ ਡਾਲਰ ਜੋ ਵੀ ਹੈ ਉਹਨਾਂ ਨੇ ਦੇ ਕੇ ਅਤੇ ਉਹਨਾਂ ਨੇ ਸੀਟ ਲੈ ਲਈ ਲੇਕਿਨ ਮੈਂ ਭਾਈ ਪੇਂਡੂ ਬੰਦਾ ਸੀ ਉਹਨਾਂ ਦੇ ਮੈਂ ਗੱਲ ਪੈ ਗਿਆ ਉਹ ਮੈਨੂੰ ਕਹਿੰਦਾ ਕਾਊਂਟਰ ਤੋਂ ਵਾਪਸ ਹੋ ਮੈਂ ਕਿਹਾ ਮੈਂ ਕਾਊਂਟਰ 'ਤੇ ਹੁਣੇ ਅੱਧੇ ਘੰਟੇ ਬਾਅਦ ਆਉਣਾ ਹੈ ਅਤੇ ਉਹ ਮੈਨੂੰ ਕਹਿੰਦਾ ਇਹ ਕੀ ਗੱਲ ਹੋਈ ਤੂੰ ਮੈਂ ਏਅਰਪੋਰਟ 'ਤੇ ਸਕਿਉਰਿਟੀ ਬੁਲਾਵਾਂਗਾ ਮੈਂ ਕਿਹਾ ਤੂੰ ਏਅਰਪੋਰਟ 'ਤੇ ਛੱਡ ਤੂੰ ਆਰਮੀ ਬੁਲਾ ਮੈਂ ਕਿਹਾ ਲੇਕਿਨ ਗੱਲ ਇਹ ਕਿ ਮੈਂ ਤਿੰਨ ਦਿਨ ਹੋ ਗਿਆ ਮੈਂ ਕਿਹਾ ਮੈਨੂੰ ਇੰਨੀ ਖੁਸ਼ੀ ਹੈ ਕਿ ਮੈਂ ਸਾਊਦੀ ਅਰਬ ਜਾਣਾ ਅਤੇ ਪਹਿਲੀ ਵਾਰੀ ਸਾਊਦੀ ਆ ਸਾਰੀ ਬਾਤ ਹੈ ਮੈਂ ਸਾਊਦੀ ਅਰਬ ਜਾਣਾ ਅਤੇ ਮੈਂ ਸੁੱਤਾ ਨਹੀਂ ਅਤੇ ਮੈਂ ਚੱਲ ਗਿਆ ਉਹ ਗੱਲ ਕਹਿਦੀ ਹੈ ਕਿ ਵੀ ਇੱਕ ਨਾਲ ਮੇਰੇ ਵਿਕਾਸ ਸੀ ਉਹ ਵੀ ਉਸੇ ਸ਼ਿਰਕੇ 'ਚ ਜਾ ਰਿਹਾ ਸੀ ਉਹਨੇ ਕਿਸ ਤਰ੍ਹਾਂ ਵੀਜ਼ਾ ਲਿਆ ਕਿੰਝ ਲਿਆ ਉਹ ਬੰਦਾ ਸੁੱਤ ਜਿਹਾ ਸੀ ਉੱਥੇ ਕਾਊਂਟਰ 'ਤੇ ਲੰਮਾ ਪੈ ਗਿਆ ਸੌਂ ਗਿਆ ਉਹ ਇੰਝ ਬਾਹਾਂ ਰੱਖ ਕੇ ਅਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਮੇਰੀ ਕਾਫੀ ਸਾਰੀ ਖਾਮ ਖਾ ਹੋਈ ਉਹਨਾਂ ਨੇ ਫਿਰ ਉਹ ਤਾਂ ਜਹਾਜ਼ ਸਾਰੀ ਗੱਲ ਤਿਆਰ ਸੀ ਉਹ ਰਨਵੇ 'ਤੇ ਜਾ ਚੁੱਕਿਆ ਸੀ ਮੈਂ ਕੁਛ ਵੀ ਨਹੀਂ ਸੀ ਕਰ ਸਕਦਾ ਲੇਕਿਨ ਮੇਰੇ ਕੋਲ ਜਿੰਨੀ ਹੋਈ ਮੈਂ ਉਹਨਾਂ ਦੀ ਕੀਤੀ ਉਹਨਾਂ ਨੇ ਭਾਈ ਇਹ ਗੱਲ ਕੀਤੀ ਫਿਰ ਸਾਨੂੰ ਕਹਿੰਦੇ ਵੀ ਤੁਹਾਨੂੰ ਨਾ 11 ਵਜੇ ਫਲੈਟ ਦਿਆਂ ਮੈਂ ਕਿਹਾ ਮੈਂ ਫੁੱਟ ਵਾਸਤੇ ਸੌਣਾ ਉਹਨੇ ਕਿਹਾ ਭਾਈ ਤੁਹਾਨੂੰ ਹੋਟਲ ਮਿਲਦਾ ਹੋਟਲ ਵਾਸਤੇ ਉਹਨਾਂ ਇਕੱਲਿਆ ਬਾਹਰ ਟੈਕਸੀ ਵਾਲਾ ਸੀ ਉਹਨੇ ਕਿਹਾ ਪੇਂਡੂ ਜਿਹਾ ਬੰਦਾ ਇਹਦੇ ਕੋਲ ਪੈਸੇ ਲੈਣੇ ਉਹ ਸਾਰੀ ਜਿਹੜੀ ਪੇਮੈਂਟ ਹੈਗੀ ਉਹ ਏਅਰਪੋਰਟ ਦਿੰਦਾ ਅਤੇ ਲੇਕਿਨ ਉਹਨਾਂ ਨੇ ਭਾਈ ਮੈਨੂੰ ਕਿਹਾ ਕਿ 1500 ਰੁਪਈਆ ਉਹਨਾਂ ਨੇ ਤੈਨੂੰ ਹੋਟਲ ਦਿੱਤਾ ਉਹਨਾਂ ਨੇ ਹੋਟਲ ਦਿੱਤਾ ਉਹਨਾਂ ਨੇ ਇੱਕ ਕਾਰਡ ਦਿੱਤਾ ਨਾ ਜਿਹੜਾ ਮੇਰੀ ਬੋਰਡਿੰਗ ਹੋਈ ਸੀ ਉਹ ਦਿੱਤੀ ਉਹਨਾਂ ਕਿਹਾ ਉੱਥੇ ਦਿਖਾਓ ਤੁਹਾਨੂੰ ਹੋਟਲ 'ਚ ਲੈ ਲਿਆ 5-star ਹੋਟਲ ਸੀ ਉਹਦੇ ਲੈ ਕੇ ਜਾਣਾ ਡਰਾਈਵਰ ਸਾਹਿਬ ਇਹ ਫਲਾਈਟ ਵਾਲਿਆਂ ਨੇ ਹੋਟਲ ਦਿੱਤਾ ਫ੍ਰੀ ਉਹ ਗੱਡੀ ਵਾਲਿਆਂ ਨੂੰ ਸਿਰਫ ਫੁੱਦੂ ਲਾ ਰਿਹਾ ਸੀ ਕਿ ਕਿਰਾਇਆ ਦੇ ਮੈਨੂੰ ਮੈਂ ਤੈਨੂੰ ਹੋਟਲ ਲੈ ਕੇ ਚੱਲਾਂ 1500 ਰੁਪਈਆ ਅਖੇ ਹੋਟਲ ਵਾਲਿਆਂ ਨਾ ਦਿੱਤਾ ਅਤੇ ਮੈਨੂੰ ਤੂੰ ਦੇਣਾ ਮੈਂ ਕਿਹਾ ਇੱਥੇ ਤੂੰ ਰੁਕ ਮੈਂ ਪੁੱਛ ਕੇ ਆਇਆ ਮੈਂ ਅਜੇ ਰਸਤੇ 'ਚ ਸੀ ਅਤੇ ਉਹ ਟੈਕਸੀ ਵਾਲੇ ਦਾ ਫੋਨ ਆ ਗਿਆ ਭਾਈ ਤੁਸੀਂ ਵਾਪਸ ਆ ਜਾਓ ਮੈਂ ਪੁੱਛ ਲਿਆ ਉੱਥੋਂ ਪੈਸੇ ਮਿਲੇ ਕਿਉਂਕਿ ਮੈਨੂੰ ਕਨਫਰਮ ਸੀ ਕਿ ਵੀ ਇਹ ਸਾਡੇ ਕੋਲੋਂ ਇਹ 3-5 ਕਰ ਰਹੇ ਨੇ ਪੈਸੇ ਲੈਣੇ ਭਾਅ ਜੀ ਫਲੈਟ 11 ਵਜੇ ਆਈ ਫਲੈਟ ਅਸੀਂ ਸਿੱਧਾ ਡਾਇਰੈਕਟ ਵੀ ਕੋਈ ਲੈਣ 'ਚ ਨਹੀਂ ਬੋਰਡਿੰਗ ਸਾਡੀ ਪਹਿਲੇ ਹੋਈ ਸੀ ਉਹਨਾਂ ਨੇ ਸਾਨੂੰ ਅੰਦਰ ਇੰਟਰ ਕੀਤਾ 11 ਵਜੇ ਉਦੋਂ ਹੀ ਲੈ ਕੇ ਆਏ ਮਸਲਨ ਚੰਦ ਬੰਦੇ ਰਹਿ ਗਏ ਮੈਨੂੰ ਮੇਰਾ ਕਹਿਣ ਦਾ ਮਤਲਬ ਇਹ ਕਿ ਚੰਦ ਬੰਦੇ ਰਹਿ ਗਏ ਸੀ ਬੈਠਣ ਵਾਲੇ ਅਤੇ ਉਹਨਾਂ ਸਿੱਧਾ ਸਾਨੂੰ ਕਾਰਡ ਸੀ ਸਾਡੇ ਕੋਲ ਪਹਿਲੇ ਬਣੇ ਬੋਰਡਿੰਗ ਕਾਰਡ ਜਾਂ ਜੋ ਕਹਿ ਲਓ ਤੁਸੀਂ ਉਹ ਮਿਲਿਆ ਸਾਨੂੰ ਡਾਇਰੈਕਟ ਫਲੈਟ 'ਚ ਉਹਨਾਂ ਨੇ ਜਾਣ ਦਿੱਤਾ ਸਮਾਨ ਸਾਡਾ ਉੱਥੇ ਪਹਿਲਾਂ ਹੀ ਸੀ ਅਤੇ ਅਸੀਂ ਉੱਥੇ ਚਲੇ ਗਏ ਉੱਥੇ ਜਾ ਕੇ ਉਸੇ ਜਹਾਜ਼ 'ਤੇ ਸਾਨੂੰ ਸਾਊਦੀਆ ਤੋਂ ਪਹੁੰਚ ਗਿਆ ਸਾਊਦੀਆ ਪਹੁੰਚ ਹਾਂ ਕੰਮ ਅੱਛਾ ਸ਼ਿਰਕਤ 'ਚ ਮੈਂ ਬੁਲਾ ਲਿਆ ਇਹਨਾਂ ਨੂੰ ਸੈਲਰੀ ਕੀ ਸੀ ਸੈਲਰੀ 1500 ਸੀ ਸਾਡੇ ਨਾਲ ਗੱਲ ਹੋਈ ਸੀ 4.5 ਲੱਖ ਦਾ ਵੀਜ਼ਾ ਸੀ ਸਾਡੇ ਨਾਲ ਇਰਫਾਨ ਭਾਈ ਦੀ ਗੱਲ ਹੋਈ ਸੀ ਨਾਲੇ ਸਾਡੀ ਡਾਇਰੈਕਟ ਫਿਰ ਗੱਲ ਕੌਂਸਲ ਸੇਠਾ ਨਾਲ ਵੀ ਹੋ ਗਈ ਸੀ ਕਿ ਵੀ ਉਹ ਪਤਾ ਕੀ ਗੱਲ ਸੈਲਰੀ ਤੁਹਾਡੀ ਸੀ ਮੈਂ ਤੁਹਾਨੂੰ ਉਹ ਮੈਂ ਨਾ ਗੱਲਬਾਤ ਜਿਹੜੀ ਕੀਤੀ ਸੀ ਨਾ ਉਹ ਗੱਲ ਉਸ ਤਰ੍ਹਾਂ ਹੀ ਬਿਲਕੁਲ ਉਸ ਉਹ ਗੱਲ ਉਸ ਤਰ੍ਹਾਂ ਹੀ ਇਸ ਤਰ੍ਹਾਂ ਕੋਈ ਸੀ ਵੀ ਇਹਨਾਂ ਦਾ ਵੀਜ਼ਾ 4.5 ਲੱਖ ਦਾ ਔਰ 1500 ਵਾਲੀ ਸੈਲਰੀ ਹੋਏਗੀ ਔਰ 1,40,000 ਇਹਨਾਂ ਨੇ ਦਿੱਤਾ ਬਾਕੀ ਪੈਸੇ ਸਾਊਦੀਆਂ ਜਾ ਕੇ ਸੈਲਰੀਆਂ 'ਚ ਕਟਾਉਣੇ ਆ ਉਹ ਪੈਸੇ ਕਿਸ ਤਰ੍ਹਾਂ ਕਟੀਂਦੇ ਆ ਤੁਹਾਡੇ ਨਾਲ ਉਹ ਭਾਈ ਜੀ ਪੈਸੇ ਸਾਡੇ ਕੋਈ 8-9 ਇੱਕ ਸੈਲਰੀ ਸਾਨੂੰ ਦਿੰਦੇ ਸੀ ਅਤੇ ਇੱਕ ਕਟੌਤੀ ਕਰਦੇ ਸੀ ਉਸ ਤੋਂ ਬਾਅਦ ਕਈ ਲੋਕ ਮੈਂ ਤਾਂ ਇੰਝ ਕਦੀ ਨਹੀਂ ਸੀ ਕੀਤਾ ਕਈ ਲੋਕ ਇਹ ਸੀ ਕਿ ਸੈਲਰੀ ਲੈ ਲਈ ਵੀ ਸਾਡੀ ਮਾਂ ਬਿਮਾਰ ਹੈ ਸਾਡੀ ਸਿਸਟਰ ਹੈ ਜਾਂ ਬੇਗਮ ਕਹਿ ਲਓ ਬੱਚੇ ਕਹਿ ਲਓ ਝੂਠ ਮਾਰ ਕੇ ਨਾ ਦੂਸਰੀ ਵੀ ਲੈ ਲੈਂਦੇ ਸੀ ਉਹ ਫਿਰ ਅੱਗੋਂ ਸੇਠ ਸੀ ਸਾਰੀ ਗੱਲ ਸਾਊਦੀ ਅਰਬ ਬਾਹਰ ਕੋਈ ਬਾਲ ਤਾਂ ਨਹੀਂ ਨਾ ਹੁੰਦਾ ਉਹਨਾਂ ਨੇ ਫਿਰ ਨਿਚੋੜ ਕੱਢਿਆ ਕਿ ਵੀ ਇਹਨਾਂ ਨੂੰ ਨਾ ਹਰ ਸੈਲਰੀ ਦਿੱਤੀ ਜਾਵੇ ਅਤੇ ਸੈਲਰੀ 'ਚ ਨਾ ਕਟੌਤੀ ਕੀਤੀ ਜਾਵੇ ਉਹਨਾਂ ਨੇ ਫਿਰ ਸਾਰੇ ਬੰਦਿਆਂ ਦੀ 600 ਰਿਆਲ ਉਹਨਾਂ ਨੇ ਕੱਟਣੀ 1500 ਰਿਆਲ ਸੈਲਰੀ ਸੀ ਨਾ ਤੇ 900 ਮਿਲਦਾ ਸੀ ਅੱਛਾ ਓਵਰ ਟਾਈਮ ਮਿਲਦਾ ਸੀ ਨਾਲ
ਤੇ ਵੀ ਉਹ ਓਵਰ ਟਾਈਮ ਪਾ ਕੇ ਕੋਈ 1100-1200-1300 ਇਸ ਤਰ੍ਹਾਂ ਅਕਸਰ ਇਸ ਤਰ੍ਹਾਂ ਵੀ 1500 ਵੀ ਮਿਲ ਜਾਂਦੀ ਸੀ ਓਵਰ ਟਾਈਮ ਜ਼ਿਆਦਾ ਆ ਜਾਂਦਾ ਸੀ ਨਹੀਂ ਤਾਂ ਬੋਤਲ ਪਾ ਲਓ ਸਰਕਾਰ ਤੁਸੀਂ ਵਿਹਲੇ ਬੈਠੇ ਉਹ ਬਾਬਾ ਜੀ ਸਾਡੀ ਤਕਰੀਬਨ ਕੋਈ ਸਾਨੂੰ ਕਹਿ ਲਓ ਕਿ 20 ਮਾਹ ਲੱਗੇ ਉਹ ਪੈਸੇ ਉਤਾਰਨ ਲੱਗਿਆਂ ਸਾਨੂੰ ਬੰਦੇ ਕਹਿੰਦੇ ਸੀ ਕਿ ਇਹਨਾਂ ਦਾ ਜਿਹੜਾ ਉਧਾਰ ਹੈ ਨਾ ਉਹ ਨਹੀਂ ਲੈਂਦਾ ਲੇਕਿਨ ਅਸੀਂ ਕੋਸ਼ਿਸ਼ ਕੀਤੀ ਕਿ 20 ਮਹੀਨੇ ਚਲਾਇਆ ਸ਼ਿਕਾ ਚ ਗੱਲ ਮਸ਼ਹੂਰ ਸੀ ਜੀ ਕਿ ਇਹਨਾਂ ਇਹਨਾਂ ਦਾ ਉਧਾਰ ਨਹੀਂ ਲੈਂਦਾ ਤੇ ਲੇਕਿਨ ਅਸੀਂ ਇਹ ਕੋਸ਼ਿਸ਼ ਕੀਤੀ ਕਿ ਅਸੀਂ ਸਾਰੀ ਗੱਲ ਇੱਥੇ ਕੰਮ ਕਰਦੇ ਸੀ ਉਦੋਂ ਕੰਮ ਇੰਨੇ ਹੈ ਨਹੀਂ ਸੀ ਸਾਡਾ ਇਹੀ ਦੋਸਤ ਸੀ ਇਹਦੇ ਨਾਲ ਫਿਰਨ ਤੁਰਨ ਇਹ ਸਾਡਾ ਬਾਅਦ ਚਲਾ ਗਿਆ ਬਾਅਦ ਚ ਪਹਿਲੀ ਸੈਲਰੀ ਜਦੋਂ ਮਿਲੀ ਨਾ ਤਾਂ ਮੈਂ ਤੁਹਾਨੂੰ ਦੱਸਾਂ ਇਹ ਬੰਦਾ ਆਇਆ ਸੈਲਰੀ ਲੈ ਕੇ ਇਹਨੇ ਆ ਕੇ ਮੈਨੂੰ ਫੜਾਈ ਪਤਾ ਨਹੀਂ ਕਿੰਨੀ ਨਹੀਂ ਜੀ ਉਹ ਸੈਲਰੀ ਜੀ ਮੈਂ ਦੱਸਦਾ ਜੀ ਇਹਨੇ ਗੱਲ ਸ਼ਾਰਟਕੱਟ ਕਰ ਦੇਣੀ ਤੂੰ ਦੱਸ ਜੀ ਪਹਿਲੀ ਦਫਾ ਮੈਂ ਇੱਥੇ ਸਾਰੀ ਗੱਲ ਮਿਸਤਰੀਆਂ ਦਾ ਕੰਮ ਕਰਦਾ 500-700 ਰੁਪਇਆ ਕਮਾਉਂਦਾ ਸੀ ਤੇ ਉਹ ਪਹਿਲੀ ਸੈਲਰੀ ਮੇਰੀ 2200 ਰਿਆਲ 75 ਰੁਪਏ ਆਏ ਇੱਕ ਮੈਂ ਗੈਰ ਹਾਜ਼ਰ ਵੀ ਕੀਤੀ ਉਦੋਂ ਨਾ ਟਾਈਮ ਬਹੁਤ ਲੱਗਦਾ 1500 ਤੇਰੀ ਸੈਲਰੀ ਤੇ 2275 ਕਿਵੇਂ ਆਇਆ 2275 ਰੁਪਏ ਪਹਿਲੀ ਸੈਲਰੀ ਮੇਰੀ ਆਈ ਓਵਰ 2275 ਰਿਆਲ ਪਹਿਲੀ ਸੈਲਰੀ ਆਈ ਇਸ ਬੰਦੇ ਦੀ 1500 ਰਿਆਲ ਦੀ ਸੈਲਰੀ ਸੀ ਤੇ 775 ਰਿਆਲ ਓਵਰ ਟਾਈਮ ਆਇਆ ਤੇ ਫਿਰ ਤੁਹਾਨੂੰ ਮਜ਼ੇ ਦੀ ਗੱਲ ਦੱਸਾਂ ਵੀ ਇਹ ਨਾ ਉੱਥੇ ਸੀ ਟੈਫ ਤੇ ਇਹਦਾ ਤਬਾਦਲਾ ਹੋ ਗਿਆ ਸਾਰੀ ਗੱਲ ਇਹ ਵੀ ਸਾਨੂੰ 2-3 ਸਾਲ ਤੋਂ ਬਾਅਦ ਬੜਾ ਬੇਚੈਨ ਸੀ ਮਿਲਾਂ ਮੈਂ ਕਹਿ ਕੇ ਨਾ ਜਿਸ ਤਰ੍ਹਾਂ ਬਖਾ ਘਰ ਮੇਰਾ ਤਬਾਦਲਾ ਹੋ ਗਿਆ ਰਿਆਜ਼ ਤੇ ਮੈਂ ਰਿਆਜ਼ ਪਹੁੰਚਿਆ ਸੀ ਤੇ ਕੁਛ ਦਿਨ ਬਾਅਦ ਸੈਲਰੀ ਮਿਲ ਗਈ ਇਹਨਾਂ ਨੂੰ ਇੱਕੋ ਰੂਮ 'ਚ ਸੀ ਅਸੀਂ ਰੂਮ ਲਿਆ ਸੀ ਮੈਨੂੰ ਨਾ ਸ਼ੁਰੂ ਤੋਂ ਹੀ ਛੋਟਾ ਜਿਹਾ ਰੂਮ ਬੜਾ ਪਸੰਦ ਹੈ ਘਰ 'ਚ ਵੀ ਅਤੇ ਬਾਹਰ 'ਚ ਵੀ ਜਿੱਥੇ ਵੀ ਰਹਿਣਾ ਕਿਸੇ ਨਾਲ ਜੋਬ ਵੀ ਕਰਨੀ ਤਾਂ ਕੋਸ਼ਿਸ਼ ਇਹ ਹੁੰਦੀ ਕਿ ਛੋਟਾ ਰੂਮ ਚਾਹੀਦਾ ਮੈਨੂੰ ਉਹ ਛੋਟਾ ਰੂਮ ਸੀ ਇਹ ਸੀ ਇਹਨਾਂ ਦੇ ਭਾਈ ਵੱਡੇ ਸੀ ਇਹ ਸਾਡੇ ਬਸ਼ਾਰਤ ਭਾਈ ਅਤੇ ਮੈਂ ਅਸੀਂ ਪਹਿਲੇ ਉਸ ਕਮਰੇ 'ਚ ਰਹਿ ਸੈਟਿੰਗ ਸੁਟਿੰਗ ਕੀਤੀ ਇਹ ਆਇਆ ਬੜਾ ਖੁਸ਼ ਹੋਇਆ ਕਹਿੰਦਾ ਯਾਰ ਤੁਸੀਂ ਕਮਰਾ ਮੇਰੀ ਪਸੰਦ ਦਾ ਲਿਆ ਅਤੇ ਮੈਂ ਕਿਹਾ ਯਾਰ ਅਸੀਂ ਯਾਰ ਕਹਿੰਦੇ ਹਾਂ ਅਤੇ ਜਿਹੜੀ ਚੁਆਇਸ ਤੇਰੀ ਹੋਵੇ ਉਹ ਹੀ ਸਾਡੀ ਹੁੰਦੀ ਉੱਥੇ ਭਾਈ ਲੈ ਲਿਆ ਉਹ ਕਹਿੰਦੀ ਗੱਲ ਹੈ ਕਿ ਵੀ ਅਜਾਜ਼ ਮਦੀਰ ਸੀ ਅਤੇ ਉਹਨੇ ਨਾ ਸਾਨੂੰ ਸੈਲਰੀ ਦਿੱਤੀ ਅਤੇ ਕਹਿੰਦੇ ਮਾਸ਼ਾਅੱਲਾ ਨਾਲੇ ਸਾਡੇ ਮੂੰਹ ਲੈਂਜ ਕਰਕੇ ਵੇਖਿਆ ਅਤੇ ਨਾਲੇ ਕਹਿੰਦਾ ਵੀ ਮਾਸ਼ਾਅੱਲਾ ਮਾਜੂ ਜੀ 60-70 ਹਜ਼ਾਰ ਨੂੰ ਹੱਥ ਮਾਰ ਲਿਆ ਉਹਦਾ ਟੋਟਲ ਨਹੀਂ ਸੀ ਕਰਨਾ ਆਉਂਦਾ ਸਾਨੂੰ ਜੀ ਸਾਰੀ ਗੱਲ ਹੈ ਉਹ 60 ਹਜ਼ਾਰ ਮੈਂ ਜਦੋਂ ਹਿਸਾਬ ਲਾਇਆ 27 ਰੁਪਈਏ ਅਤੇ 40 ਪੈਸੇ ਸੀ ਉਦੋਂ ਰਿਆਲ ਜਦੋਂ ਅਸੀਂ ਪਹਿਲੀ ਸੈਲਰੀ ਲਈ ਅਤੇ ਉਹ ਜਦੋਂ ਅਸੀਂ ਸੈਲਰੀ ਲੈ ਕੇ ਆਏ ਅਤੇ ਇਹਨਾਂ ਦੇ ਬੜੇ ਭਾਈ ਵੀ ਦੋਸਤ ਨੇ ਜਾਂ ਸਾਰੀ ਗੱਲ ਹੈ ਕਿ ਇੱਥੇ ਗਾਓਂ 'ਚ ਸਾਨੂੰ ਇਹ ਹੀ ਸਮਝਦੇ ਨੇ ਕਿ ਵੀ ਆਪਸ ਵਿੱਚ ਭਾਈ ਨੇ ਦੋਸਤ ਕੋਈ ਸਮਝਦਾ ਹੀ ਨਹੀਂ ਅਤੇ ਉਹਨਾਂ ਨੂੰ ਵੀ ਮੈਂ ਉਹਨਾਂ ਨਾਲ ਨਾ ਗੱਦਾ ਸੀ ਗੱਦਾ ਤੁਹਾਨੂੰ ਪਤਾ ਉੱਥੇ ਲਾਇਆ ਹੁੰਦਾ ਗੱਦਾ ਉਹਦਾ ਵੀ ਇਕੱਠਾ ਕਰ ਦਿੱਤਾ ਇਸ ਭਾਈ ਦਾ ਵੀ ਇਕੱਠਾ ਕਰ ਦਿੱਤਾ ਉਹ ਕਹਿੰਦੇ ਯਾਰ ਕੀ ਮਸਲਾ ਮੈਂ ਕਿਹਾ ਉੱਠੋ ਸੋਣਾ ਕਹਿੰਦੇ ਯਾਰ ਮਾਮਾ ਤੂੰ ਸਾਡੇ ਕੰਧਿਆਂ 'ਤੇ ਸੋਣਾ ਮੈਂ ਕਿਹਾ ਮੇਰੀ ਜੇਬ 'ਚ 2200 ਰਿਆਲ ਹੈ ਇਸ ਕਮਰੇ 'ਚ ਮੈਂ ਇਕੱਲੇ ਨੇ ਸੋਣਾ ਉਹ ਹੈਰਾਨ ਹੋ ਗਿਆ ਇਹ ਇੱਕ ਵਾਰੀ ਤਾਂ ਹੈਰਾਨ ਹੋ ਗਿਆ ਬਾਅਦ 'ਚ ਇਹਨਾਂ ਨੇ ਬੜਾ ਹੱਸੇ ਕਿ ਯਾਰ 2200 ਰਿਆਲ ਮਿਲ ਗਿਆ ਨਾ ਸਾਨੂੰ ਕਹੇ ਉੱਠੋ ਉੱਠੋ ਮੈਂ ਇਕੱਲਾ ਕਮਰੇ ਸੋਣਾ ਤੁਸੀਂ ਨਿਕਲੋ ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਨੇ ਸਾਰੀ ਗੱਲ ਹੈ ਕਿ ਮੈਂ ਤਾਂ ਹੁਣ ਇਸ ਕਮਰੇ 'ਚ ਇਕੱਲਾ ਸੋਵਾਂਗਾ ਅਤੇ ਉਹ ਫਿਰ ਇੰਝ ਹੀ ਹਾਸੇ ਮਜ਼ਾਕ ਚੱਲਦੇ ਰਹਿ ਕੇ ਅਗਾਂਹ ਤੋਂ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਅਗਾਂਹ ਤੋਂ ਮੈਨੂੰ ਇੰਨੇ ਇਕੱਠੇ ਪੈਸੇ ਨਹੀਂ ਦੇਣੇ ਉਹ ਤੋਂ ਬਾਅਦ ਫਿਰ ਇਹ ਇੱਕ ਗੱਲ ਹੋਰ ਇਹਨਾਂ ਦੋਵਾਂ ਨੇ ਮੈਨੂੰ ਪੈਸੇ ਫੜਾ ਤੇ ਵੀ ਜਿਹਨੇ ਵੀ ਫੜਾਏ ਮੈਨੂੰ ਨਹੀਂ ਯਾਦ ਹੁਣ 1500-1500 ਕਿੰਨੇ ਘਰ ਘਲਾਉਣਾ ਸੀ ਕਿ ਆਹ ਸਾਰੀ ਜੀ ਗੱਲ ਪਹਿਲੀ ਵਾਰ ਦਫਾ ਬੰਦਾ ਜਾਵੇ ਤਾਂ ਉਹਨੇ ਕਿਸੇ ਨੂੰ ਜਾਣਨ ਵਾਲੇ ਨੂੰ ਪੈਸੇ ਦੇਣੇ ਨਾ ਕਿ ਯਾਰ ਮੇਰੇ ਘਰ ਭੇਜ ਦੇਵੀ ਅਤੇ ਉਦੋਂ ਇਹਨਾਂ ਦੇ ਕਾਮੇ ਵਾਲੇ ਬਣ ਕੇ ਨਹੀਂ ਆਏ ਸੀ ਅਸੀਂ ਨਾ ਪੈਸੇ ਇਹਨਾਂ ਦੇ ਮਜੇ ਵਿੱਚ ਪਾ ਲਿਆ ਹੁਣ ਅਗਲੇ ਦਿਨ ਹੋਇਆ ਅਤੇ ਦੋਵੇਂ ਜਣੇ ਨਾ ਹੁਣ ਮੇਰੇ ਮੂੰਹ ਵਾਲੇ ਵੇਖਣ ਅਤੇ ਵੀ ਇਹਨੇ ਬੈਂਕ ਕਦੋਂ ਜਾਣਾ ਅਤੇ ਕਦੋਂ ਪੈਸੇ ਘਲਾਉਣੇ ਆ ਅਤੇ ਮੈਂ ਉਹਨਾਂ ਫਿਰਾਂ ਤਾਂ ਮੈਨੂੰ ਕਹਿਣਾ ਵੀ ਹਾਂ ਮੈਂ ਕਿਹਾ ਵੀ ਮੇਰੇ ਨਾਲ ਫਿਰੋ ਇਹ ਪੈਸੇ ਤੁਹਾਡੇ ਨੇ ਮੇਰੀ ਜੇਬ 'ਚ ਡਿੱਗ ਪੈ ਤੁਹਾਡੇ ਡਿੱਗ ਪੈ ਇਹ ਦੋਵੇਂ ਮੇਰੇ ਪਿੱਛੇ ਨਾਲ ਭਾਈ ਪੈਸੇ ਨਾਲ ਸੁੱਟ ਲਈ ਭਾਈ ਪੈਸੇ ਨਾਲ ਸੁੱਟ ਲਈ ਸਾਡੇ ਅਸੀਂ ਤਾਂ ਇੰਨਾ ਚਿਕਰ ਕਿਹਾ ਕਿ ਭਾਈ ਪਹਿਲੀ ਵਾਰੀ ਸਾਡੀ ਤਨਖਾਹ ਸਾਰੀ ਗੱਲ ਉਹ 2 ਸੈਲਰੀਆਂ ਇੱਕ ਥੱਲੇ ਰੱਖਦੇ ਸੀ 2200 ਰਿਆਲ ਮਿਲਿਆ ਮੈਂ ਕਿਹਾ ਵੀ ਮਜ਼ਾਕ ਸੀ ਨਾ ਇੱਕ ਵੀ ਉਹ ਇਹ ਸਾਨੂੰ ਮਜ਼ਾਕ ਕਰਦਾ ਸੀ ਅਸੀਂ ਜ਼ਰਾ ਤੈਨੂੰ ਪਤਾ ਜਦੋਂ ਨਵਾਂ ਬੰਦਾ ਜਾਵੇ ਤੁਸੀਂ ਵੀ ਉੱਥੇ ਸੌਦੇ ਰਿਹਾ ਜੇ ਪੈਸਿਆਂ ਦਾ ਬੜਾ ਫੇਰ ਹੁੰਦਾ ਇਹ ਸਾਨੂੰ ਕਹਿੰਦਾ ਮੈਂ ਕਿਹਾ ਤੁਸੀਂ ਨਾ ਮੇਰਾ ਦੋਸਤ ਹੈਗਾ ਅੱਛਾ ਸਾਰੀ ਗੱਲ ਇੰਨੀ ਬਚਪਨ ਤੋਂ ਲਾ ਕੇ ਹੋਣ ਤੀਕਰ ਮੈਂ ਕਿਹਾ ਤੂੰ ਜੇਬ ਤੋਂ ਹੱਥ ਰੱਖ ਕੇ ਨਾ ਹੱਥ ਰੱਖ ਕੇ ਤੁਰਿਆ ਕਰ ਅਤੇ ਮੈਂ ਕਿਹਾ ਨਹੀਂ ਅਤੇ ਮੈਂ ਕਿਹਾ ਤੇਰਾ ਸੀ ਗੁਰਦਾ ਵਿੱਚ ਨਾ ਗੁਰਦਾ ਅੱਛਾ ਜੇਲ੍ਹ ਦੀ ਮੁਤਲਕ ਵੀ ਆਪਾਂ ਥੋੜ੍ਹੀ ਡਿਸਕਸ ਵਿੱਚ ਕਰਦੇ ਜਾਂਦੇ ਹਾਂ ਨਾਲ ਗੱਪਸ਼ਾ ਵੀ ਚਲੋ ਚੱਲਦੀ ਰਹੇਗੀ ਅਤੇ ਜੇ ਉਹ ਇਹ ਕਿਵੇਂ ਸੋਚਿਆ ਕਿ ਵੀ ਮੈਂ ਜੇਲ੍ਹ ਦੇ ਥਰੂ ਜਾਣਾ ਵੀ ਸਿਫਾਰਿਸ਼ ਪੇਪਰ ਜਮ੍ਹਾਂ ਹੋ ਰਹੇ ਨੇ ਔਰ ਇਹਦਾ ਵੀ ਹੋ ਸਕਦਾ ਸੀ ਵੀ ਤੂੰ ਕਿਉਂ ਸੋਚਿਆ ਕਿ ਮੈਂ ਜੇਲ੍ਹ ਦੇ ਥਰੂ ਜਾਣਾ ਕਿ ਮੈਂ ਜਾਵਾਂ ਉਹਨਾਂ ਗੱਲ ਵੀਰ ਜੀ ਇਹ ਆ ਕਿ ਮੈਂ ਜੇਲ੍ਹ ਦੇ ਥਰੂ ਤਾਂ ਸੋਚਿਆ ਕਿ ਮੇਰਾ ਕੇਸ ਸੀ 8-9 ਮਹੀਨੇ ਕੇਸ ਮੇਰਾ ਤਨਖੀਸ ਹੋ ਗਿਆ ਸੀ ਅਤੇ ਮੈਂ
ਮੈਂ ਤਾਂ ਸੋਚਿਆ ਕਿ ਇੱਕ ਨਾ ਮੇਰੇ ਚਾਚੇ ਦਾ ਬੇਟਾ ਜਵਾਨ ਫੌਤ ਹੋ ਗਿਆ ਅਤੇ ਮਾਂ ਪਿਓ ਬੜਾ ਪਰੇਸ਼ਾਨ ਹੋਇਆ। ਸਾਰੀ ਗੱਲ ਜਵਾਨ ਪੁੱਤਰ ਜਿਨ੍ਹਾਂ ਦਾ ਫੌਤ ਹੋਇਆ ਚਾਚੇ ਨਾਲ ਸਾਡਾ ਇੰਝ ਕਿ ਵੀ ਸਾਡਾ ਵਾਲਦ ਦੀ ਤਾਂ ਅਸੀਂ ਇੱਜ਼ਤ ਕਰਦੇ ਹੀ ਹਾਂ, ਲੇਕਿਨ ਅਸੀਂ ਚਾਚਿਆਂ ਦੀ ਆਪਣੇ ਵਾਲਦ ਤੋਂ ਵੀ ਜ਼ਿਆਦਾ ਕਰਦੇ ਹਾਂ। ਇਹ ਜੇਲ੍ਹ ਦੇ ਥਰੂ ਆਇਆ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਦੱਸਦਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਲੀਅਰ ਕਰਾਂ, ਜਦੋਂ ਸ਼ੂਟਰ ਨੇ ਪਕੜਾਈ ਦਿੱਤੀ ਨਾ, ਉਹ ਵੀ ਇਹ ਤੁਹਾਨੂੰ ਖੁਦ ਹੀ ਦੱਸੇਗਾ। ਮੈਂ ਇੱਕ ਚੀਜ਼ ਇਹ ਕਲੀਅਰ ਕਰਨ ਲੱਗਾ ਕਿ ਉਸ ਤੋਂ ਪਹਿਲਾਂ ਇਹ ਇੱਕ ਦਫ਼ਾ ਪਕੜੀ ਚੁੱਕਿਆ ਸੀ, ਦੋ ਦਫ਼ਾ ਇੱਕ ਦਫ਼ਾ ਇਹ ਇਕੱਲਾ ਪਕੜੀ ਚਾ ਤੈਫ ਤੋਂ ਮੱਕੇ ਆਉਂਦਾ ਹੋਇਆ, ਇਹ ਤਰੀਕ ਸੇਲ ਕਬੀਰ ਵੱਲੋਂ ਰਾਤ ਉਹਨਾਂ ਜੇਲ੍ਹ 'ਚ ਰੱਖਿਆ, ਛੱਡਤਾ ਇੱਕ ਕੰਮ ਐਕਸਪਾਇਰ ਸੀ। ਇਹ ਫਿਰ ਦੂਸਰੀ ਦਫ਼ਾ ਜਦੋਂ ਪਕੜੀ 'ਚ ਮੈਂ ਇਹਨਾਂ ਦੇ ਨਾਲ ਪਕੜੀ 'ਚ ਹਾਂ, ਮੇਰਾ ਵੀ ਉਦੋਂ ਹੀ ਕੰਮ ਇੱਕ ਐਕਸਪਾਇਰ ਹੋਇਆ ਸੀ, ਕੰਪਨੀ ਨੇ ਲਿਆ। ਅਸੀਂ ਤਿੰਨੇ ਹੀ, ਨਾਲ ਮੇਰਾ ਇੱਕ ਭਾਈ ਨਾਲ ਇੱਕ ਹੋਰ ਦੋਸਤ, ਪੰਜੇ ਅਸੀਂ ਪਕੜੀ 'ਚ ਹਾਂ ਇਕੱਠੇ ਮਦੀਨਾ ਸ਼ਰੀਫ ਅਤੇ ਇੱਕੋ ਗਾਉਂ ਦੇ ਇੱਕੋ ਪਿੰਡ ਦੇ। ਹਾਂ, ਅਤੇ ਦੋ ਦਫ਼ਾ ਉਸ ਤੋਂ ਪਹਿਲਾਂ ਪਕੜੀ ਚੁੱਕਿਆ ਸੀ। ਅੱਛਾ, ਉਦੋਂ ਪੰਜੇ ਪਕੜੀ 'ਚ, ਉਦੋਂ ਇਹਨਾਂ ਦੇ ਦੋ ਹੀ ਕੰਮ ਐਕਸਪਾਇਰ ਸੀ, ਜਿਹਨਾਂ ਦੇ ਕੰਮ ਐਕਸਪਾਇਰ ਹੈ ਨਾ, ਔਰ ਉਹਨਾਂ ਨੂੰ ਜ਼ਿਆਦਾ ਹੀ ਡਰਦੇ ਨੇ, ਉਹਨਾਂ ਵਾਸਤੇ ਗੱਲ ਹੈ। ਉਦੋਂ ਸਾਨੂੰ ਲੈ ਕੇ ਆਏ ਨੇ ਮਦੀਨਾ ਸ਼ਰੀਫ ਸ਼ੂਤੇਖਾਨੇ, ਸੋਰੀ ਸਾਡੇ ਜਾ ਕੇ ਨਾਮ ਪਤਾ ਹੀ ਕੰਮ ਨੰਬਰ ਵਗੈਰਾ ਲਿਖ ਕੇ ਇੱਕ ਬੱਸ 'ਚ ਬਿਠਾਇਆ ਸਾਨੂੰ, ਔਰ ਜੇਲ੍ਹ 'ਚ ਲੈ ਕੇ, ਜੇਲ੍ਹ 'ਚ ਜਾ ਕੇ ਅੱਧਾ ਘੰਟਾ ਬਿਠਾਇਆ। ਮੈਂ ਉਹ ਵੀਡੀਓ ਇਸੇ ਚੈਨਲ 'ਤੇ ਨਾ ਸ਼ੇਅਰ ਕਰ ਚੁੱਕਿਆ ਸੀ ਆਪਣੇ ਨਾਲ, ਤੁਹਾਡੇ ਨਾਲ ਪਹਿਲਾਂ ਹੀ ਇਹ ਲਾਈਵ, ਉਹ ਯਾਨੀ ਕਿ ਬਣਾਈ ਸੀ ਮੈਂ ਜਿਵੇਂ ਪਕੜੀ 'ਚ ਅਸੀਂ ਜਾ ਰਹੇ ਹਾਂ ਜੇਲ੍ਹ ਦੇ ਵਿੱਚ, ਉਹ ਇਸੇ ਚੈਨਲ 'ਤੇ ਬੜੀ ਪੁਰਾਣੀ ਗੱਲ ਹੈ, ਅੱਜ ਤੋਂ ਤਕਰੀਬਨ 2 ਸਾਲ ਪੁਰਾਣੀ ਗੱਲ ਹੈ। ਅਤੇ ਉਦੋਂ ਸਾਨੂੰ ਪਿਛਲੇ ਰਮਜ਼ਾਨ, ਇਸ ਰਮਜ਼ਾਨ ਤੋਂ ਛੱਡ ਕੇ ਉਸ ਤੋਂ ਪਿਛਲੇ ਰਮਜ਼ਾਨ, ਹਾਂ 2 ਸਾਲ ਜਦੋਂ ਤੁਸੀਂ ਕਹਿ ਲਓ ਵੀ, ਉਹ ਗੱਲ ਹੈ ਕਿ ਉਦੋਂ 2 ਹੀ ਕੰਮ ਐਕਸਪਾਇਰ ਹੋਣ ਦੇ ਬਾਵਜੂਦ ਵੀ ਛੱਡਤਾ ਉਹਨਾਂ ਨੇ ਸਾਨੂੰ ਇੱਕ ਘੰਟੇ ਬਾਅਦ, ਔਰ ਜੁਮਾ ਅਸੀਂ ਪੜ੍ਹ ਨਿਕਲੇ ਸੀ ਜੋ ਰਸਤੇ 'ਚ ਫੜੇਗਾ, ਔਰ ਜੁਮਾ ਅਸੀਂ ਫਿਰ 20 ਮਸਜਿਦ 9 'ਚ ਜਾ ਕੇ ਪੜਿਆ, ਟਾਈਮ ਹੈਗਾ ਸੀ, ਟੈਕਸੀ ਫੜੀ ਚਲੇ ਗਿਆ। ਅਤੇ ਹੁਣ ਸ਼ੁਰਤੇ ਨੂੰ ਤੂੰ ਕਿਵੇਂ ਪਕੜਾਈ ਦਿੱਤੀ? ਅੱਛਾ, ਇੱਕ ਗੱਲ ਹੋਰ, ਮੈਨੂੰ ਬੜੇ ਬੰਦੇ ਕਮੈਂਟ ਕਰਦੇ, ਬੜੇ ਬੰਦੇ ਵਟਸਐਪ ਨੰਬਰ ਮੰਗਦੇ, ਮੈਂ ਕਈਆਂ ਨੂੰ ਵਟਸਐਪ ਨੰਬਰ ਵੀ ਦਿੱਤਾ, ਉਹਨਾਂ ਨੇ ਮੇਰੇ ਨਾਲ ਰਾਬਤਾ ਵੀ ਕੀਤਾ। ਮੈਂ ਉਹਨਾਂ ਨੂੰ ਖੁਦ ਇਹ ਗੱਲ ਵਾਰ ਵਾਰ ਕੀਤੀ, ਯਾਰ ਕਈ ਗੱਲਾਂ ਹੁੰਦੀਆਂ ਸੋਸ਼ਲ ਮੀਡੀਆ ਦੇ ਉੱਤੇ ਬਹਿ ਕੇ ਨਹੀਂ ਕੀਤੀਆਂ ਜਾਂਦੀਆਂ, ਖਾਸ ਕਰ ਸਾਊਦੀ ਅਰਬ ਦੇ ਵਿੱਚ ਰਹਿੰਦਿਆਂ ਹੋਇਆਂ, ਮੈਂ ਉਦੋਂ ਸਾਊਦੀ ਅਰਬ ਸੀ। ਮੈਂ ਉਹਨਾਂ ਨੂੰ ਵਾਰ ਵਾਰ ਇਹ ਵਟਸਐਪ 'ਤੇ ਕਿਹਾ ਕਿ ਭਾਈ ਤੁਸੀਂ ਬਣੀਮਾਲ ਚਲੇ ਜਾਓ, ਨਿੰਮ ਦਾ ਦਰਿਆ ਦਰਖਤ ਹੈ, ਮੈਂ ਬਹੁਤ ਵੀਡੀਓ ਤੁਹਾਨੂੰ ਵਹਾ ਚੁੱਕਿਆ, ਲਾਹੌਰ ਹੋਟਲ ਬੱਟ ਫਲੂ ਦਾ ਸਾਹਮਣੇ, ਤੀਰ ਕਾਰਗੋ ਦੇ ਬਿਲਕੁਲ ਸਾਹਮਣੇ, ਉੱਥੇ ਚਲੇ ਜਾਓ ਨਿੰਮ ਦੇ ਦਰਖਤ, ਉੱਥੇ ਬੜੀ ਦੁਨੀਆ ਪੈਂਦੀ, ਰਾਜੀ ਦੀ ਏਟੀਐਮ ਲੱਗੀ ਹੋਈ ਜਿੱਥੇ, ਉੱਥੇ ਛੁੱਟਦੇ ਆ ਕੇ ਆਪੇ ਫੜ ਲੈਂਦੇ ਨੇ। ਇੱਕ ਬੰਦੇ ਪਤਾ ਨਹੀਂ ਕਿਉਂ ਫਿਰ ਵੀ ਪੈਸੇ ਦੇ ਕੇ ਪਕੜਾਈ ਦਿੰਦੇ ਸੀ ਜਾਂ ਜੋ ਵੀ ਸੀ, ਪਰ ਵਾਲੇ ਇਸ ਬੰਦੇ ਨੇ ਕਿਵੇਂ ਪਕੜਾਈ ਦਿੱਤੀ, ਇਹ ਇਹਦੇ ਨਾਲ ਸੀ ਉਦੋਂ, ਮੈਂ ਉਦੋਂ ਹੈਗਾ ਸੀ ਸਭੀਆ ਜਜ਼ਾਨ ਵਾਲੀ ਸਾਈਡ 'ਤੇ, ਅਤੇ ਇਹ ਇਹਦੇ ਨਾਲ ਸੀ, ਅਤੇ ਹੁਣ ਤੁਹਾਨੂੰ ਦੱਸਦਾ ਛੁੱਟੇ ਨੇ ਪਕੜਾਈ ਕਿਵੇਂ ਦਿੱਤੀ, ਇਹ ਦੱਸੋ ਭਾਈ ਜਾਨ। ਅਸੀਂ ਨਾ ਗਲੀ 'ਚੋਂ ਨਿਕਲੇ ਹਾਂ, ਬੰਨੀ ਮਾਲਕ ਵਾਲੀ ਗਲੀ 'ਚੋਂ ਨਿਕਲੇ, ਜ਼ਹਿਨ ਬਣਾ ਲਿਆ ਇਹਨੇ ਕਿ ਮੈਂ ਜ਼ਹਿਨ ਬਣਾ ਲਿਆ ਵੀ ਮੈਂ ਫੜੀਜਣਾ ਹੈ। ਗਲੀ 'ਚੋਂ ਛੁੱਟਾ ਨਿਕਲਿਆ ਉਹਦੇ ਕੋਲ, ਉਹ ਐੱਫ ਜੀ ਇੱਕ ਤੋਂ ਹੁੰਦੀ, ਦੂਸਰੀ ਇੱਕ ਉਹ ਦੂਸਰੀ ਹੁੰਦੀ ਉਹਨਾਂ ਕੋਲ, ਐੱਫ ਜੀ ਨਹੀਂ ਸੀ, ਦੂਸਰੀ ਛੁੱਟੇ ਵਾਲੀ ਗੱਡੀ, ਜੀਪ ਟੈਪ ਕਹਿ ਲਓ, 125 ਜਿਹਨੂੰ ਆਪਾਂ ਕਹਿੰਦੇ ਲੈਂਡ ਕਰੋਜ਼ਰ, ਬਿਲਕੁਲ ਲੈਂਡ ਕਰੋਜ਼ਰ 125 ਜਿਹਨੂੰ ਕਹਿੰਦੇ, ਉਹ ਬਾਬਾ ਜੀ ਨਿਕਲੀ ਅਤੇ ਮੈਂ ਉਹਨੂੰ ਮਜ਼ਾਕ ਤੋਂ ਹੀ ਕਿਹਾ, ਇਹ ਮੇਰੇ ਨਾਲ ਸੀ ਇੱਕ ਰਾਣਾ ਆਸਫ ਸਾਡੇ ਪਿੰਡ ਦਾ ਹੈ, ਉਹ ਵੀ ਸਾਡੇ ਨਾਲ ਸੀ, ਅਤੇ ਉਹ ਸਾਰੀ ਗੱਲ ਅਸੀਂ ਉਹਦੀ ਰਹਿਸ਼ 'ਤੇ ਰਹਿੰਦੇ ਸੀ ਜਦੋਂ ਕੇਸ ਕੀਤਾ 8-9 ਮਾਂ ਅਸੀਂ ਉਹਦੇ ਕੋਲ। ਕੇਸ ਦੇ ਮੁਤਲਕ ਵੀ ਤੁਹਾਨੂੰ ਦੱਸ ਦੇਣਾ, ਪਹਿਲਾਂ ਛੁਰਤੇ ਨੂੰ ਪਕੜਾਈ ਹੋਈ, ਉਹ ਮੈਂ ਬਾਹਰ ਨਿਕਲਿਆ ਅਤੇ ਛੁਰਤਾ, ਉੱਥੇ ਤੁਹਾਨੂੰ ਪਤਾ ਬੰਨੀ ਮਾਲਕ ਇੰਝ ਘੁੰਮਦਾ ਰਿਹਾ, ਲੇਕਿਨ ਅਸੀਂ ਕਦੀ ਨਹੀਂ ਡਰੇ ਸੀ ਕਿ ਵੀ ਅਸੀਂ, ਸਾਡੇ ਕੋਲ ਕੇਸ ਦੇ ਪੇਪਰ ਸੀ, ਸਾਰਾ ਕੁਝ ਸੀ, ਉਹਨਾਂ ਨੇ ਪੜ੍ਹਨਾ ਹੀ ਨਹੀਂ। ਲੈ ਅਸੀਂ 9-10 ਮਾਂ ਉੱਥੇ ਰਹੇ ਹਾਂ, ਬੰਨੀ ਮਾਲਕ ਕਿਸੇ ਨੇ ਚੈੱਕ ਨਹੀਂ ਕੀਤਾ, ਜਿਸ ਦਿਨ ਨੀਅਤ ਕਰ ਲਓ ਨਾ, ਮਸਲਾ ਨੀਅਤ ਤੋਂ ਮੁਰਾਦ ਹੁੰਦੀ, ਅਸੀਂ ਬਾਹਰ ਨਿਕਲੇ, ਮੈਂ ਕਿਹਾ ਚਾਚਾ ਛੁੱਟੇ ਮਹੀਨੇ ਦਾ ਬੰਨੀ ਮਾਲਕ 10 ਮਹੀਨੇ, 10 ਮਹੀਨੇ ਯਾਨੀ ਕਿ 1 ਸਾਲ ਬਣੀ ਮਾਲਕ ਰਹਿ, ਅਤੇ ਇੱਕ ਦਿਨ ਛੁੱਟੇ ਨੇ ਨਹੀਂ ਪੁੱਛਿਆ, ਇੱਕ ਦਿਨ ਨਹੀਂ ਛੁੱਟੇ ਨੇ ਪੁੱਛਿਆ। ਉੱਥੇ ਚੈਕਿੰਗ ਹੁੰਦੀ ਰਹੀ, ਸਾਰਾ ਕੁਛ, ਬੜਾ ਕੁਛ, ਸਾਏ ਖਾਸ ਉੱਥੇ ਚੈਕਿੰਗ ਹੁੰਦੀ ਰਹੀ, ਉਸ ਦਿਨ ਵੀ ਨਹੀਂ ਸਾਨੂੰ ਕਿਸੇ ਨੇ ਪੁੱਛਿਆ, ਇੰਨਾ ਤੱਕ ਕਿ ਜਿਹੜੇ ਸਾਏ ਖਾਸ ਸੀ ਨਾ, ਕਮਰੇ 'ਚ ਬਹਿ ਗਏ ਸੀ ਅਸੀਂ ਕੰਮ 'ਤੇ ਜਾਂਦੇ, ਉਸੇ ਰੂਮ 'ਚੋਂ ਅਸੀਂ ਜਾਂਦੇ ਸੀ, ਉਹ ਕਮਰੇ 'ਚ ਪੈਂਦੇ ਸੀ, ਅਸੀਂ ਕੰਮ 'ਤੇ ਜਾਂਦੇ ਸੀ, ਅਤੇ ਅਸੀਂ, ਮੈਂ ਬਾਹਰ ਨਿਕਲਿਆ, ਮੈਂ ਕਿਹਾ ਚਾਚਾ ਛੁੱਟਿਆ ਸਾਨੂੰ ਲਈ ਜਾ, ਮੈਂ ਮਜ਼ਾਕ ਤੋਂ ਕਿਹਾ, ਉਹ ਲੰਘ ਗਿਆ, ਉਹ ਲੰਘ ਕੇ ਉੱਥੇ ਗਿਆ, ਅਤੇ ਮੈਂ ਤਕਰੀਬਨ ਕੋਈ 50 ਮੀਟਰ ਪਿੱਛੇ ਸੀ, ਅਤੇ ਉਹ ਗੱਡੀ ਉੱਥੇ ਨਿੰਮ ਦੇ ਸਾਹਮਣੇ ਉਹਨੇ ਰੋਕ ਲਈ, ਮਗਰਬ ਦੀ ਸਲਾਹ ਹੋਣ ਵਾਲੀ ਸੀ, ਉਹ ਰੋਕ ਲਈ ਗੱਡੀ, ਅਤੇ ਮੈਂ ਉਹਦੇ ਲਈ ਵੇਖ ਰਿਹਾ, ਛਾਪਰ ਮੇਰੇ 'ਚ, ਮੇਰੇ ਕੋਲ ਛਾਪਰ ਹੈ, ਉਹਦੇ 'ਚ ਮੇਰੇ ਕੱਪੜੇ ਨੇ, ਇੱਕ ਸੂਟ ਕੱਪੜਿਆਂ ਦਾ, ਉਹਦੇ 'ਚ ਇਹ ਭਾਈ ਬਿਸ਼ਾਰਤ ਨੇ ਮੈਨੂੰ ਮਾਸਕ ਦਿੱਤੇ ਨੇ ਕਿ ਵੀ ਕਰੋਨਾ ਚੱਲ ਰਹੀ ਉੱਥੇ, ਪਰੇਸ਼ਾਨ ਹੋਵੇ, ਮਾਸਕ ਡੇਲੀ ਦਾ ਤੂੰ ਚੇਂਜ ਕਰਨਾ। ਕਿੰਨੇ ਮਹੀਨੇ ਪਹਿਲਾਂ ਦੀ ਗੱਲ? ਇਹ 9 ਮਾਹ ਪਹਿਲੇ ਦੀ ਗੱਲ। ਹਾਂਜੀ, ਮੈਂ 8ਵੇਂ ਮਹੀਨੇ ਦੀ 27 ਤਰੀਕ ਨੂੰ ਆਇਆ, 8ਵੇਂ ਮਹੀਨੇ 27 ਨੂੰ ਆਇਆ ਹੈ। ਚਲੋ ਜੀ, 7-8 ਮਹੀਨੇ ਪਹਿਲਾਂ ਦੀ ਗੱਲ ਹੈ, ਜਿਹੜਾ ਪਕੜਾਈ ਦਿੱਤੀ ਜਦੋਂ ਇਹਨੇ ਪਕੜਾਈ ਦਿੱਤੀ, ਮੈਂ ਉੱਥੇ ਚੱਲ ਗਿਆ, ਮੈਨੂੰ ਛੁਰਤੇ ਨੇ ਇਹ ਗੱਲ ਕਹੀ ਹੈ ਕਿ ਤਾਲ ਮੁਹੰਮਦ, ਮੈਨੂੰ ਕਹਿੰਦਾ ਰੋ ਪਾਕਿਸਤਾਨ, ਮੈਂ ਕਿਹਾ ਆਈ ਵਾ, ਮੈਨੂੰ ਕਹਿੰਦਾ ਵੀ ਤੇਰੇ ਕੋਲ ਤਾਨੀ ਸਦੀਕ ਆ ਗਏ, ਮੈਂ ਕਿਹਾ ਨਹੀਂ ਮੈਂ ਕਰ ਰਹੀ ਹਾਂ, ਕਹਿੰਦਾ ਉਹਨਾਂ ਦੋ ਨੇ ਜਾਣਾ, ਮੈਂ ਕਿਹਾ ਉਹਨਾਂ ਨੇ ਨਹੀਂ ਜਾਣਾ, ਮੈਂ ਹੀ ਜਾਣਾ, ਕਹਿੰਦਾ
ਮੈਨੂੰ ਕਹਿੰਦਾ ਇਸ਼ ਮੁਸ਼ਕਲ ਹੈ, ਮੈਂ ਕਿਹਾ ਮੇਰਾ ਨਾ ਆਹੂ ਦੀ ਮੌਤ ਹੋ ਗਈ ਹੈ ਅਤੇ ਮੈਂ ਜਾਣਾ, ਮੈਨੂੰ ਕੋਈ ਫੜ ਕੇ ਨਹੀਂ ਲਿਆਉਂਦਾ। ਉਹਨੇ ਕਿਹਾ ਮਾਫ਼ੀ ਮੁਸ਼ਕਲ, ਕਹਿੰਦਾ ਆਹ ਜਿਹੜਾ ਤੂੰ ਮਿਲਾਵਸ ਲਿਆਉਂਦੇ ਨਾ ਵਾਪਸ ਕਰ ਦੇ, ਅਤਨੇ ਨਹੀਂ ਯੋਮ ਜਾਂ ਤਲਾਤਾ ਯੋਮ, ਤੂੰ ਪਾਕਿਸਤਾਨ ਹੋਏਗਾ। ਅਤੇ ਉਹਨੇ ਮੈਨੂੰ ਪਹਿਲੇ 2-3 ਦਿਨ ਜਾਂ 5-7 ਦਿਨ ਦੇ ਵਿੱਚ ਤੂੰ ਪਾਕਿਸਤਾਨ ਹੋਏਗਾ। ਇੱਕ ਚੀਜ਼ ਇੱਥੇ ਨੋਟ ਕਰਨ ਵਾਲੀ ਹੈ, ਬੰਦੇ ਬੜੀ ਬੜੀ ਦੂਰੋਂ ਪਕੜਾਈ ਦੇਣ ਆਉਂਦੇ ਨੇ ਜੱਦੇ ਬਣੀ ਮਾਲਕ 'ਚ। ਹੁਣ ਤਾਂ ਢਹਿ ਰਿਹਾ, ਹੁਣ ਦੇ ਮੁਤਬਾਦਲ ਬੰਦੇ ਹੁਣ ਸ਼ਾਰਾ ਫਲਸਤੀਨ ਦੇ ਉੱਤੇ ਬੈਠੇ ਹੁੰਦੇ ਨੇ ਪਕੜਾਈ ਦੇਣ ਵਾਲੇ, ਜਿਹੜੀ ਕਿ ਨਾਲ ਹੈ ਜਰੀਰ ਬੁੱਕ ਸਟੋਰ ਵਾਲੀ, ਬਹੁਤ ਵੀਡੀਓ ਅਕਸਰ ਸ਼ੇਅਰ ਕਰ ਚੁੱਕਾ ਹਾਂ। ਅੱਛਾ, ਇੱਕ ਚੀਜ਼ ਹੋਰ ਇੱਥੇ ਵਿੱਚ ਐਡ ਕਰਦਾ ਚਲਾਂ, ਪਾਕਿਸਤਾਨੀ ਇੱਕ ਕੋਈ ਖਾਤੂਨ ਨੇ ਮੈਨੂੰ ਉਹਨਾਂ ਨੇ ਕਮੈਂਟ ਕੀਤੇ ਸੀ ਅੱਜ ਤੋਂ 15 ਦਿਨ ਪਹਿਲਾਂ ਕਿ ਮੇਰਾ ਹਸਬੈਂਡ ਫੜਿਆ ਗਿਆ। ਮੈਂ ਇਹਦੇ 'ਤੇ ਵੀਡੀਓ ਬਣਾ ਕੇ ਸ਼ੇਅਰ ਕਰ ਚੁੱਕਿਆ ਸੀ, ਉਹਨਾਂ ਨੇ ਮੇਰੀ ਵੀਡੀਓ ਵੇਖੀ। ਉਸ ਤੋਂ ਬਾਅਦ ਉਹ ਹੁਣ ਖਾਤੂਨ ਮੈਨੂੰ ਇਹ ਕਮੈਂਟ ਕਰਦੀ ਆ ਕਿ ਮੇਰੇ ਹਸਬੈਂਡ 'ਤੇ ਹਰੂਬ ਸੀ, ਅਤੇ ਉਹਨਾਂ ਨੇ ਨਾ ਜਿਹੜਾ ਕੇਸ ਜਿਹਨੇ ਪੈਸੇ ਵਗੈਰਾ ਕਫੀਲ ਉਹਨਾਂ 'ਤੇ ਦਾਇਰ ਕੀਤੇ ਹੋਏ ਸੀ, ਉਹ ਉਹਨਾਂ ਨੇ ਪੇ ਕਰਤੇ ਨੇ, ਫਿਰ ਵੀ ਹਾਲੇ ਤੱਕ ਪਾਕਿਸਤਾਨੀ ਆਏ। ਯਾਨੀ ਕਿ ਗੱਲ ਕਰਨ ਦਾ ਮਕਸਦ ਸਿਰਫ ਇਹ ਆ ਕਿ ਹਰੂਬ ਵਾਲਾ ਮਾਮਲਾ ਮਤਲੂਬ ਵਾਲਾ ਮਾਮਲਾ ਔਰ ਇਕਾਮੇ ਵਾਲਾ ਮਾਮਲਾ ਔਰ ਜੇ, ਇਹਦੇ ਇਕਾਮੇ ਐਕਸਪਾਇਰ ਸੀ, ਕੇਸ ਸੀ ਕਫੀਲ ਅਤੇ ਕਫੇ, ਕੇਸ ਇਹਦਾ ਫਾਈਨਲ ਹੋ ਚੁੱਕਿਆ ਸੀ। ਕਿਸ ਤਰ੍ਹਾਂ ਫਾਈਨਲ ਹੋਇਆ ਕੇਸ ਦੇ ਮੁਤਲਕ ਤੁਹਾਨੂੰ ਦੱਸਦਾ, ਛੁੱਟੇ ਦੀ ਪਕੜਾਈ ਜਿਹੜੀ ਕਿ ਉਹ ਸੁਣ ਲਓ। ਅੱਛਾ, ਉਹ ਛੁੱਟੇ ਨੇ ਮੈਨੂੰ ਕਿਹਾ ਵੀ ਤੂੰ 2-3 ਦਿਨ ਵਾਪਸ ਚਲੇ ਗਿਆ। ਮੇਰੇ ਕੋਲ ਚਾਰਜਰ ਸੀ, ਚਾਰਜਰ ਮੈਂ ਕੱਢ ਲਿਆ, ਬਸ਼ਾਰਤ ਭਾਈ ਨਾਲ ਸੀ, ਮੈਂ ਇਹਨਾਂ ਨੂੰ ਸ਼ਾਪਰ ਫੜਾਇਆ, ਇਹ ਸ਼ਾਪਰ ਲੈ ਕੇ ਚਲੇ ਗਏ। ਉਹਨੇ ਕਿਹਾ ਵੀ ਤੁਸੀਂ ਨਾ 10 ਮਿੰਟ ਵੇਟ ਕਰ ਲਓ, ਸਲਾਹ ਤੋਂ ਬਾਅਦ ਚੱਲ। ਉਹਨਾਂ ਨੇ ਸਾਨੂੰ ਪਾਇਆ ਪਾ ਕੇ ਅਤੇ ਛੁੱਟੇ ਖਾਨੇ ਲੈ ਗਿਆ, ਸਪੇਸੀ ਸ਼ਮੇਸੀ ਜੇਲ੍ਹ ਜਿਹੜੀ ਜੱਦਾਂ ਦੀ ਮਸ਼ਹੂਰ ਹੈ। ਹਾਂਜੀ, ਉਸ ਤੋਂ ਪਹਿਲੇ ਇੱਕ ਥਾਣੇ ਲੈ ਕੇ ਗਿਆ ਸਾਨੂੰ। ਉਹ ਥਾਣੇ 'ਚ ਅਸੀਂ ਗਏ, ਉਹਨੇ ਉੱਥੇ ਅਸੀਂ ਘੰਟਾ ਕੁ ਬੈਠੇ ਰਹੇ, ਉਹਨੇ ਸਾਨੂੰ ਗੱਡੀ ਤੋਂ ਲਾਇਆ, ਕਾਮੇ ਲੈ ਲੈਣੇ, ਗੱਡੀ ਤੋਂ ਲਾਇਆ, ਛੁੱਟੇ ਖਾਨੇ ਬਾਹਰ ਖੜ੍ਹੇ ਰਹੇ ਸੀ ਤਕਰੀਬਨ ਅੱਧਾ ਤੋਂ 1.25 ਘੰਟਾ ਨੂੰ। ਉਹਨੇ ਕਿਹਾ ਫੁੱਟਪਾਥ 'ਤੇ ਬਹਿ ਜਾਓ, ਨੋਮ ਕਰੋ ਤੁਸੀਂ। ਅਸੀਂ ਬਹਿ ਗਏ ਅੰਦਰ, ਪੇਪਰ ਲੈ ਕੇ ਗਿਆ, ਪੇਪਰ ਲੈ ਲੂ ਕੇ ਤੂੰ ਚੱਲ ਗਿਆ। ਥਾਣੇ 'ਚ ਅਸੀਂ ਗਏ, ਜਦੋਂ ਉੱਥੇ ਥਾਣੇ 'ਚ ਨਾ ਕਾਫੀ ਤਕਰੀਬਨ ਕੋਈ 102 ਬੰਦਾ ਸੀ ਉੱਥੇ, ਸਾਡੇ ਥਾਣੇ ਦੇ ਵਿੱਚ 102 ਬੰਦੇ ਪਹਿਲੇ ਸੀ ਮੌਜੂਦ। ਅਤੇ ਉਹ ਜ਼ਾਹਰੀ ਗੱਲ ਹੈ ਪਾਕਿਸਤਾਨੀ ਮਿਲਦਾ ਇੱਕ ਦੂਸਰੇ ਦੇ ਕੋਲ, ਮੈਂ ਅੰਦਰ ਵੜਿਆ ਅਤੇ ਉਹ ਨਾ ਕਾਫੀ ਬੰਦੇ ਕੋਲ ਆ ਗਏ। ਉਹ ਮੈਨੂੰ ਪੁੱਛਣ ਲੱਗ ਪਿਆ ਵੀ ਤੂੰ ਕਿੱਥੋਂ ਆਇਆ, ਕੀ ਮਸਲਾ। ਮੈਂ ਕਿਹਾ ਕੰਮ ਐਕਸਪਾਇਰ ਨੇ ਅੱਜ। ਕਹਿੰਦਾ ਸਭ ਤੋਂ ਪਹਿਲੇ ਇਹ ਸਵਾਲ ਕੀਤਾ ਕਿੰਨੇ 100 ਰਿਆਲ ਦੇ ਕੇ ਆਇਆ। ਮੈਂ ਕਿਹਾ ਭਾਈ 1 ਰਿਆਲ ਨਹੀਂ ਦੇ ਕੇ ਆਇਆ ਮੈਂ, ਠੀਕ ਹੈ। ਉਹਨੇ ਕਿਹਾ ਨਹੀਂ, ਸਾਰੇ ਬੰਦੇ ਕਹਿੰਦੇ ਅਸੀਂ ਕੋਈ 3500 ਦੇ ਕੇ ਆਇਆ, ਮੇਰੇ ਨਾਲ ਗੱਲਾਂ ਹੋਈਆਂ, ਕੋਈ 1500 ਦੇ ਕੇ ਆਇਆ, ਕੋਈ 2000 ਰੁਪਇਆ ਦੇ ਕੇ ਆਇਆ। ਸੁਣ ਲਿਆ ਜੀ, ਲਾਈਵ ਬੰਦਾ ਤੁਹਾਨੂੰ ਦੱਸ ਰਿਹਾ 1500, 3500, 2000, 1000, 1200 ਇਸ ਤਰ੍ਹਾਂ ਦੇ ਕੇ ਪਕੜਾਈ ਦਿੱਤੀ ਹੈ, 1 ਰਿਆਲ ਨਹੀਂ ਦਿੱਤਾ, ਪਕੜਾਈ ਦਿੱਤੀ, ਜੇਲ੍ਹ 'ਚ ਪਹੁੰਚ ਗਿਆ ਸੀ। ਇੱਕ ਚੀਜ਼ ਹੋਰ ਐਡ ਕਰਦਾ, ਇਹਨੂੰ ਪਹਿਲਾਂ 2 ਵਾਰ ਜਿਸ ਤਰ੍ਹਾਂ ਕਿ ਫੜਿਆ ਗਿਆ ਹੈ, ਇੱਕ ਦਫ਼ਾ ਮੇਰੇ ਨਾਲ ਹੀ ਫੜਿਆ ਗਿਆ, ਇੱਕ ਦਫ਼ਾ ਮੇਰੇ ਤੋਂ ਪਹਿਲਾਂ ਫੜਿਆ ਗਿਆ ਸੀ, ਸਫ਼ਰ ਨਹੀਂ ਆ ਪੀ ਤੂੰ ਮੈਂ ਪੀਤੀ ਹੁਣ। ਇੱਕ ਦਫ਼ਾ ਕੀ ਹੋਇਆ, ਮੈਂ ਇਹ ਵੀ ਚੀਜ਼ ਵਿੱਚ ਐਡ ਕਰਦਾ ਚੱਲਾਂ, ਇਨਸ਼ਾਅੱਲਾ ਤਾਲਾ ਇਹ ਵੀਡੀਓ ਤੁਸੀਂ ਪੂਰੀ ਵੇਖੋਗੇ, ਤੁਹਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ। ਅੱਛਾ, ਇੱਕ ਚੀਜ਼ ਐਡ ਇਹ ਕਰਨ ਲੱਗਾ ਕਿ ਅਕਸਰ ਤੁਸੀਂ ਵੇਖਿਆ ਹੋਏਗਾ ਕਿ ਨਮਾਜ਼ ਦੇ ਸਲਾਹ ਦੇ ਟਾਈਮ ਅਗਰ ਮੁਤਵਾ ਫੜ ਲਵੇ ਤਾਂ ਫਿਰ ਕੀ ਹੁੰਦਾ ਹੈ, ਇਹ ਵੀ ਭਾਈ ਅਸੀਂ ਫੜੀਜੇ ਆ ਤਾਂ ਉਹ ਕਿਵੇਂ ਫੜੀਜਾ ਤੁਹਾਨੂੰ ਮੈਂ ਦੱਸਦਾ। ਅਸੀਂ ਕੰਮ ਲੱਗੇ ਸੀ ਅਤੇ ਮੈਂ ਨਾ ਖੜਾ ਹੋਇਆ ਅਤੇ ਮੇਰਾ ਇੱਕ ਵੱਡਾ ਭਾਈ ਸੀ ਉਹ ਵੀ ਖੜਾ ਹੋਇਆ। ਇਹ ਨਾ ਇਹ ਵੀ ਬਾਪਘਾਟ ਤੁਸੀਂ ਜਾਣਦੇ ਹੋ ਨਾ, ਉਹ ਸਫਲਟ ਕੱਟਣ ਵਾਲਾ ਉਹ ਲੱਗਾ ਹੋਇਆ ਸੀ ਅੱਗੇ ਕੱਟਣ ਸਫਲਟ, ਅਤੇ ਅਸੀਂ ਖੜ੍ਹੇ ਸੀ ਮੈਂ ਅਤੇ ਮੇਰਾ ਭਾਈ, ਅਤੇ ਇਹ ਨਾ ਜਾ ਕੇ ਬਾਪਘਾਟ ਦੇ ਕੋਲ ਖਲੋਤਾ ਸੀ, ਇਹਦੇ ਨਾਲ ਇੱਕ ਹੋਰ ਮੁੰਡਾ ਸੀ। ਇਹਨੀ ਦੇ ਉਹਨਾਂ ਭਾਈ ਮੇਰੇ ਨੇ ਕਿਹਾ ਵੀ ਜੂਸ ਪੀਣਾ, ਮੈਂ ਕਿਹਾ ਪੀਣਾ, ਉਹਨੇ ਕਿਹਾ ਮੇਰੀ ਗੱਡੀ 'ਚੋਂ ਲਾਇਆ, ਨਾਲ ਹੀ ਗੱਡੀ ਖੜ੍ਹੀ ਸੀ ਉਹਦੀ, ਮੈਂ ਜਾਂ ਗੱਡੀ 'ਚੋਂ ਜਾ ਕੇ ਜੂਸ ਕੱਢ ਕੇ, 2 ਰਿਆਲ ਵਾਲਾ ਅਲਮਰਾਈ ਦਾ ਜੂਸ ਸੀ, ਮੈਂ ਢੱਕਣ ਖੋਲਿਆ ਹੀ ਹੈ, ਮਗਰ ਆਪਣੀ ਸਲਾਹ ਹੋ ਰਹੀ ਸੀ। ਉਸ ਤੋਂ ਪਹਿਲਾਂ ਇੱਕ ਬੰਦਾ ਗੁਜ਼ਰ ਗਿਆ ਸਾਡੇ ਕੋਲੋਂ, ਸਾਨੂੰ ਉਹ ਕਹਿ ਕੇ ਵੀ ਗਿਆ ਸਵੀ ਸੱਲੀ, ਅਤੇ ਅਸੀਂ ਉਹਨੂੰ ਕਹਾਂ ਤਈ ਤਈ ਬਣਾਈ ਜੀ। ਉਹ ਫੋਰਚੂਨਰ 'ਤੇ ਬੰਦਾ ਆਇਆ, ਉਹਨੇ ਬਕਾਇਦਾ ਛੁੱਟੇ ਦੀ ਵਰਦੀ ਪਾਈ ਹੋਈ ਸੀ, ਕੋਈ ਧੋਖੇਬਾਜ਼ ਵਾਲਾ ਬੰਦਾ ਨਹੀਂ ਸੀ। ਉਹਨੇ ਆ ਕੇ ਟੱਕ ਬ੍ਰੇਕ ਮਾਰੀ ਮੇਰੇ ਭਾਈ ਦੇ ਕੋਲ, ਅਸੀਂ ਦੋਵੇਂ ਖੜ੍ਹੇ ਕੋਲ, ਮੇਰੇ ਭਾਈ ਨੂੰ ਕਹਿੰਦਾ ਅੱਤੀ ਕੰਮ, ਉਹਨੇ ਕਿਹਾ ਮੁਸ਼ਕਲ ਆ, ਉਹਨੇ ਕਿਹਾ ਅੰਤ ਮਾਰੋ ਸਵੀ ਸੱਲਾ, ਅੰਤ ਮੌਜੂਦ ਹੀ ਨਾ। ਮੇਰੇ ਭਾਈ ਨੇ ਕਿਹਾ ਵੀ ਕਿ ਮਾਲਿਸ਼ ਅਸੀਂ ਚਲੇ, ਉਹਨੇ ਕਹਾਂ ਨਹੀਂ ਇਕਾਮਾ ਦੇ। ਉਹਨੇ 2-3 ਵਾਰੀ ਮਾਲਿਸ਼ ਮੁਲਿਸ਼ ਕੀਤੀ ਕਿ ਯਾਰ ਅਸੀਂ ਚੱਲੇ ਜਾਂਦੇ, ਉਹਨੇ ਕਹਿੰਦਾ ਇਕਾਮਾ ਦੇ। ਉਹਨੇ ਮੇਰੇ ਭਾਈ ਨੇ ਇਕਾਮਾ ਕਰਕੇ ਦਿੱਤਾ, ਉਹਨੇ ਤੈਨੂੰ ਮੈਨੂੰ ਉਹਨੇ ਆਵਾਜ਼ ਮਾਰੀ ਉੜੇ ਆ ਤੂੰ ਵੀ ਤੂੰ ਕਿਤੇ ਚੱਲਾਂ, ਮੈਂ ਹੁਣ ਉੱਥੇ, ਮੈਨੂੰ ਕਹਿੰਦਾ ਇਕਾਮਾ ਦੇ ਤੂੰ ਵੀ, ਮੈਂ ਹੁਣ ਜੂਸ ਹੱਥ ਫੜਿਆ, ਮੈਂ ਹੁਣ ਉਹਨੂੰ ਇਕਾਮਾ ਦਿੱਤਾ, ਅਤੇ ਮੈਨੂੰ ਕਹਿੰਦਾ ਉਹ ਜਿਹੜੇ ਨੇ ਉਹ ਤੁਹਾਡੇ ਨਾਲ ਨੇ, ਇਹ ਬੜਾ ਇੱਕ ਹੋਰ ਸੀ। ਮੈਂ ਕਿਹਾ ਸਾਡੇ ਨਾਲ ਹੀ ਨੇ, ਕਹਿੰਦਾ ਇਹਨਾਂ ਨੂੰ ਬੁਲਾ। ਮੈਂ ਕਿਹਾ ਵੀ ਇਹਨਾਂ ਨੂੰ ਕਿਹਾ ਨਾ ਕਿ ਉਰੇ ਆ ਕਾਮੇ ਮੰਗਦਾ ਪਿਆ, ਅਤੇ ਮੈਂ ਕਿਹਾ ਵੀ ਇਹਨਾਂ ਨੇ ਤਾਂ ਭਾਵੇਂ ਭੱਜ ਜਾਣ। ਮੈਂ ਇਹਨੂੰ ਆਵਾਜ਼ ਮਾਰੀ, ਮੈਂ ਕਿਹਾ ਮਾਚੂ, ਕਹਿੰਦਾ ਹਾਂ, ਮੈਂ ਕਿਹਾ ਆ ਜੂਸ ਇੱਦਾਂ ਦਾ ਮੈਂ ਭੱਜ ਗਿਆ, ਇਹ ਬੰਦਾ ਦੌੜ ਕੇ ਆਇਆ। ਇਹ ਸਾਡਾ ਦੇਖੋ, ਇਹ ਸਾਡਾ ਦੋਸਤ ਹੈ ਲੇਕਿਨ ਉਸ ਟਾਈਮ ਦੁਸ਼ਮਣ ਬਣ ਗਿਆ। ਅੱਛਾ, ਮੈਂ ਮੇਰਾ ਜਦੋਂ ਕੰਮ ਲਹਿੰਦਾ ਪਿਆ, ਮੈਂ ਜੇਲ੍ਹ 'ਚ ਜਾਵਾਂ ਤਾਂ ਇਹ ਕੋਈ ਰਹਿ ਜਾਣ। ਅੱਛਾ, ਮੈਂ ਇਹ ਦੌੜ ਕੇ ਆਇਆ, ਕਹਿੰਦਾ ਕਿੱਥੇ ਜੂਸ, ਮੈਂ ਕਿਹਾ ਲਾਲਾ ਲਾਲਾ, ਇਹ ਗਾਂ ਹੋਇਆ ਗਾਂ ਹੋ ਕੇ ਉਹਦੇ ਵੱਲ ਵੇਖਿਆ ਕਿ ਜੂਸ, ਉਹਨੇ ਕਿਹਾ ਅੱਧੀ ਕੰਮ, ਇਹ ਉਹਦੇ ਮੂੰਹ ਵੱਲ ਵੇਖ ਲਿਆ, ਕਦੀ ਮੇਰੇ ਮੂੰਹ ਵੱਲ ਵੇਖੇ, ਮੈਂ ਕੰਮ ਆ ਤੇ ਉੱਧਰ। ਅੱਛਾ, ਇੱਕ ਦਫ਼ਾ
ਵੀ ਫਿਰ ਅਸੀਂ ਸਾਨੂੰ ਉਹ ਬੰਦਾ ਗੱਡੀ ਦੇ ਅੱਗੇ ਲਾ ਕੇ ਮਸਜਿਦ ਵਾੜ ਕੇ ਗਿਆ ਲੇਕਿਨ ਉਦੋਂ ਵੀ ਕੋਈ ਮਸਲਾ ਨਹੀਂ ਬਣਿਆ ਯਾਨੀ ਕਿ ਸਫ਼ਰ ਕਰਾ ਦੇਣ ਜਾਂ ਡੀਪੋਰਟ ਕਰਾ ਦੇਣ ਐਸਾ ਮਸਲਾ ਉਦੋਂ ਵੀ ਨਹੀਂ ਬਣਿਆ ਉਦੋਂ ਵੀ ਬੱਚਤ ਹੀ ਨਹੀਂ ਸਾਨੂੰ ਡਰਾਵਾ ਦਿੱਤਾ ਵੀ ਗਾਂ ਤੋਂ ਨਾ ਨੈਕਸਟ ਟਾਈਮ ਇਹ ਕੰਮ ਨਾ ਕਰਨ ਕਿਉਂਕਿ ਕੋਈ ਸਾਨੂੰ ਮੈਸੇਜ ਨਹੀਂ ਆਇਆ ਤੁਹਾਨੂੰ ਪਤਾ ਡਿਜੀਟਲ ਕੰਮ ਹੈ ਉੱਤੇ ਮੈਸੇਜ ਜਾਂਦਾ ਹੈ ਹੁਣ ਆਪਾਂ ਕੇਸ ਦੇ ਮੁਤਲਕ ਮੈਂ ਗੱਲ ਕਰ ਲੈਣਾ ਇਹ ਆਪਾਂ ਇਹ ਸ਼ੂਟਰ ਨੂੰ ਪਕੜਾਈ ਦੇ ਚੁੱਕਿਆ ਜੇਲ੍ਹ ਜਾ ਚੁੱਕਿਆ ਇਸ ਤੱਕ ਤੇ ਪਹੁੰਚ ਚੁੱਕਿਆ ਜਿਹੜਾ ਜੱਦੇ ਰਹਿਣ ਇੱਕ ਸਾਲ ਇਹ ਕੰਪਨੀ ਤੋਂ ਅਲੈਦਾ ਕੇਸ ਵਾਲੇ ਜਿਹੜੇ ਭਾਈ ਨੇ ਜਾਂ ਕਫੀਲ ਤਨਖਾਹਾਂ ਨਹੀਂ ਦਿੰਦੇ ਤੁਹਾਡੇ ਕੰਮ ਨਹੀਂ ਲਗਾਉਂਦੇ ਉਹਨਾਂ ਦਾ ਕੀ ਹੱਲ ਹੈ ਇਹਨਾਂ ਨੇ ਕੇਸ ਕਿਵੇਂ ਕੀਤਾ ਕਿਉਂ ਕੀਤਾ ਇਹ ਸਾਰਾ ਪੁੱਛਦੇ ਹਾਂ ਹੁਣ ਤੂੰ ਸਾਨੂੰ ਇਹ ਦੱਸ ਇਹ ਦੋਵਾਂ ਨੇ ਕੇਸ ਕੀਤਾ ਸੀ ਮੈਂ ਵੀ ਇਹਨਾਂ ਦੇ ਨਾਲ ਹੀ ਸ਼ਾਇਦ ਕੇਸ ਕਰਨ ਵਾਲਾ ਚੋ ਲੇਕਿਨ ਕੰਪਨੀ ਦਾ ਥੋੜ੍ਹੇ ਮੇਰੇ ਮਾਮਲਾ ਸਿੱਧੇ ਹੋਏ ਅਤੇ ਪੈਸੇ ਵਗੈਰਾ ਮਿਲੇ ਅਤੇ ਮੈਂ ਫਿਰ ਉਸ ਤੋਂ ਬਚ ਲੱਗਾ ਗਾ ਸੱਭੀ ਵਾਲੀ ਸਾਈਡ 'ਤੇ ਅੱਛਾ ਇਹ ਦੱਸ ਹੁਣ ਸਾਨੂੰ ਕਿ ਜਦੋਂ ਤੁਸੀਂ ਕੇਸ ਪਹਿਲੇ ਤਾਂ ਗੱਲ ਕੀਤਾ ਕਿਉਂ ਕਿੰਨੀਆਂ ਤਨਖਾਹਾਂ ਥੱਲੇ ਸੀ ਕੀ ਮਸਲਾ ਸੀ ਕੇਸ ਕਰਨ ਦੀ ਨੌਬਤ ਕਿਵੇਂ ਆਈ ਅੱਛਾ ਇਸ ਵੀਡੀਓ 'ਚ ਅਸੀਂ ਇਹ ਹਰਗਜ਼ ਨਹੀਂ ਕਹਾਂਗੇ ਕਿ ਯਾਰ ਉਹ ਬੰਦਾ ਇੰਝ ਸੀ ਯਾਰ ਉਹ ਬੰਦਾ ਉਂਝ ਸੀ ਨਹੀਂ ਹਰ ਬੰਦੇ ਦਾ ਆਪਣਾ ਫੇਲ ਇਹ ਸਿਰਫ ਆਪਣੀ ਰਾਏ ਤੁਹਾਡੇ ਅੱਗੇ ਰੱਖਣਗੇ ਕਿ ਸਾਨੂੰ ਆਹ ਮਸਲਾ ਸਾਨੂੰ ਆਹ ਮਜਬੂਰੀ ਸੀ ਅਸੀਂ ਇਸ ਵਜ੍ਹਾ ਤੋਂ ਕੇਸ ਕਰਤਾ ਉਹ ਭਾਈ ਜਾਨ ਮੇਰਾ 11,000 ਰਿਆਲ 475 ਰੁਪਏ ਸ਼ਿਰਕਿਲ ਬਣੇ ਸੀ ਸਾਡਾ ਜਿਹੜਾ 11,000 ਰਿਆਲ ਚਲੋ ਕਿ ਲੋ ਇੱਕ ਮਸਾਲਾ 11,000 ਰਿਆਲ ਦਾ ਕੰਪਨੀ ਵੱਲ ਬਾਗੀ ਸੀ ਤੇ ਤਕਰੀਬਨ ਮੈਨੂੰ 3 ਸਾਲ ਹੋ ਗਏ ਸੀ ਮੈਂ ਛੁੱਟੀ ਨਹੀਂ ਸੀ ਆਇਆ ਮੈਂ ਸਾਰੀ ਗੱਲ ਬੀਵੀ ਬੱਚੇ ਸ਼ਾਦੀ ਇਹ ਤੇਰੇ ਕਿੰਨੇ ਪੈਸੇ ਮੇਰਾ 11,000 ਇਹਨਾਂ ਵੀ 11,000 ਸੀ ਤੇ ਸਾਨੂੰ ਸਾਰੀ ਗੱਲ ਸਾਰਿਆਂ ਨਾਲੋਂ ਪਹਿਲੇ ਸਾਨੂੰ ਅਰਸਾ ਹੋ ਗਿਆ ਸੀ 2.5 ਸਾਲ ਇਹਨਾਂ ਨੂੰ ਹੋ ਗਿਆ 3 ਸਾਲ ਮੈਨੂੰ ਹੋ ਗਿਆ ਸੀ ਛੁੱਟੀ ਨਹੀਂ ਆਈ ਕੰਮ ਹੀ ਕੋਈ ਛੁੱਟੀ ਕਿਵੇਂ ਆਈ ਨਹੀਂ ਸੀ ਆਇਆ ਛੁੱਟੀ ਨਹੀਂ ਉਦੋਂ ਤਨਖਾਹ ਮੈਂ ਹੋ ਗਿਆ ਸੀ ਸਾਰੀ ਗੱਲ ਤੇ ਉਹ 3 ਸਾਲ ਸਾਨੂੰ ਹੋ ਗਿਆ ਉਹਨੂੰ ਅਸੀਂ ਕਿਹਾ ਮਦੀਨ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਮੈਂ ਕਾਫੀ ਦੇਰ ਪਹਿਲੇ ਜਿਸ ਮਦੀਨੇ ਰੋਜ਼ਿਆਂ 'ਚ ਕਰੋਨਾ ਲੱਗੀ ਹੈ ਨਾ ਉਸ ਤੋਂ ਪਹਿਲੇ ਮੈਂ ਦਰਖਾਸਤ ਦਿੱਤੀ ਸੀ ਇੱਕ ਮਾਹ ਪਹਿਲੇ ਮੈਂ ਛੁੱਟੀ ਜਾਣਾ ਸੀ ਈਦ ਮੈਂ ਘਰ ਗੁਜ਼ਾਰਨੀ ਸੀ ਲੇਕਿਨ ਉਹ ਕਰੋਨਾ ਆ ਗਈ ਉਦੋਂ ਮੈਂ ਚੁੱਪ ਕਰ ਗਿਆ ਸਾਲ ਤੁਹਾਨੂੰ ਪਤਾ ਕਰੋਨਾ ਚੱਲਦੀ ਸੀ ਨਾ ਗੱਲ ਕੀਤੀ ਸਾਡੇ ਮਦੀਰ ਨੇ ਇਹ ਗੱਲ ਕਹੀ ਸਾਡੇ ਜਿਹੜਾ ਸਾਡਾ ਕਫੀਲ ਸੀ ਉਹਨੇ ਕਿਹਾ ਤੁਸੀਂ ਇੰਝ ਜਾਓ ਉੱਥੇ ਜਾਓ ਚਲੇ ਜਾਓ ਅਤੇ ਸਫਾਰਤਖਾਨੇ ਉਹਨਾਂ ਨੂੰ ਕਹੋ ਵੀ ਅਸੀਂ ਕੋਈ ਸ਼ੈ ਨਹੀਂ ਮਦੀਰ ਕੋਲ ਲੈਣੀ ਦੇਣੀ ਅਤੇ ਅਸੀਂ ਪਾਕਿਸਤਾਨ ਜਾਣਾ ਚਾਹੁੰਦੇ ਹਾਂ ਕਲਾ ਲਿਆ ਅਸੀਂ ਕਿਹਾ ਇੰਝ ਨਹੀਂ ਕਰਨਾ ਉਹ ਕਹਿੰਦਾ ਸੀ ਕੇਸ ਕਰ ਦਿਓ ਲੇਕਿਨ ਅਸੀਂ ਕੇਸ ਕਰਨਾ ਸੀ ਅਸੀਂ ਜਾ ਕੇ ਦੂਸਰੀ ਤਰ੍ਹਾਂ ਕੇਸ ਕਰ ਦਿੱਤਾ ਸੀ ਕਿਹਾ ਤੂੰ ਕਿਹਾ ਸੀ ਸਾਨੂੰ ਕੇਸ ਕਰ ਅਸੀਂ ਕੇਸ ਕਰਕੇ ਅਤੇ ਉਹ ਕੇਸ ਸਾਡੇ ਹੱਕ 'ਚ ਹੋ ਗਿਆ ਬੜਾ ਉਹਨਾਂ ਨੇ ਕਿਹਾ ਵੀ ਇਹ ਝੂਠ ਮਾਰਦੇ ਨੇ ਇੰਝ ਇੰਝ ਸਾਡੇ ਕੋਲ ਇੱਕ ਪੇਪਰ ਸੀ ਉਹਦੇ 'ਤੇ ਸਾਈਨ ਹੋਏ ਸੀ ਸ਼ਿਰਕੇ ਦੇ ਜਿਹੜੀ ਆਖਰੀ ਤਨਖਾਹ ਦਿੱਤੀ ਇਹ ਭਾਈ ਅਤੇ ਮੈਂ ਤਨਖਾਹ ਅਸੀਂ ਲੈਂਦੇ ਨਹੀਂ ਸੀ ਉਹ ਕਹਿੰਦੇ ਸੀ ਇੱਕ ਪੇਪਰ ਸੀ ਵੀ ਐਨ ਨੂੰ ਅਸੀਂ 10 ਮਹੀਨੇ ਤੀਕਰ ਉਹ ਤਕਰੀਬਨ 11ਵਾਂ ਜਾਂ 12ਵਾਂ ਮਹੀਨਾ ਸੀ 10ਵੇਂ ਮਹੀਨੇ ਤੀਕਰ ਅਸੀਂ ਇਹਨਾਂ ਨੂੰ ਕਲੀਅਰ ਕਰ ਦਿੱਤਾ ਅਰਬੀ 'ਚ ਲਿਖਿਆ ਹੋਇਆ ਸੀ ਅਤੇ ਉਹ ਸਾਨੂੰ ਕਹਿੰਦੇ ਸੀ ਕਿ ਇਹਦੇ 'ਤੇ ਸਾਈਨ ਕਰ ਦਿਓ ਅਤੇ ਸਾਡੇ ਕੋਲ ਫਰਾਡ ਕਰ ਰਹੇ ਸੀ ਮਫਹੂਮ ਇਹ ਸੀ ਕਿ ਯਾਨੀ ਕਿ ਉਰਦੂ ਚ ਅਗਰ ਉਦੋਂ ਤਰਜਮਾ ਕਰਕੇ ਵੇਖਦੇ ਸੀ ਤੇ ਮੈਂ ਉਦੋਂ ਮੱਕੇ ਸੀ ਜੀ ਮੈਂ ਉਦੋਂ ਮੱਕੇ ਲੱਗਾ ਹੋਇਆ ਸੀ ਬਾਹਰ ਕਿਸੇ ਹੋਰ ਦੇ ਨਾਲ ਤੁਹਾਡੇ ਨਾਲ ਮੱਕੇ ਲਾਈਵ ਵੀਡੀਓ ਬਹੁਤ ਸ਼ੁਰੂ ਕੀਤੀ ਸੀ ਮਫਹੂਮ ਇਹ ਸੀ ਕਿ ਇਹ ਬੰਦੇ 10ਵੇਂ ਮਾਹ ਤੱਕ ਸਾਡੇ ਕੋਲੋਂ ਬਿਲਕੁਲ ਫਾਰਗ ਨੇ ਹਰ ਤਰ੍ਹਾਂ ਦੇ ਮਾਮਲਾਤ ਨਾਲ ਅਤੇ ਇਹਨਾਂ ਨੇ ਉਹਦੇ 'ਤੇ ਸਹਿਣ ਨਹੀਂ ਕੀਤੇ ਫਿਰ ਉਹ ਸਾਨੂੰ ਇੱਕ ਦਿਨ ਫਿਰ ਦਫ਼ਤਰ ਬੁਲਾਇਆ ਅਗਲੇ ਦਿਨ ਸਾਰਿਆਂ ਨੇ ਤੁਹਾਨੂੰ ਕਿਸੇ ਨੇ ਲੈ ਲਿਆ ਕਿਸੇ ਨੇ ਸਾਈਨ ਉਹਨਾਂ ਕੋਲੋਂ ਨਾ ਕਰਵਾਇਆ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਬੰਦਿਆਂ ਨੇ ਇਹਨਾਂ ਨੂੰ ਯਕੀ ਕਰਨੀ ਨਾ ਸਾਡੇ ਨਾਲ ਉਹਨਾਂ ਕੋਲੋਂ ਸਾਈਨ ਲੈ ਰਹੇ ਸੀ ਅਸੀਂ ਨਹੀਂ ਕੀਤੇ ਉਹ ਫਿਰ ਸਾਨੂੰ ਉਹਨੇ ਦਫ਼ਤਰ ਬੁਲਾਇਆ ਉੱਥੇ ਉਹ ਹੀ ਗੱਲ ਕਹੀ ਅਤੇ ਉਹ ਮੈਨੂੰ ਕਹਿੰਦਾ ਵੀ ਤੂੰ ਸਾਈਨ ਕਰ ਤੂੰ ਇੱਥੇ ਕੀ ਕਰੇਗਾ ਮੈਂ ਕਿਹਾ ਮੈਂ ਇਹਦੇ 'ਤੇ ਸਾਈਨ ਨਹੀਂ ਕਰਨੀ ਉਹਨੇ ਕਿਹਾ ਤੂੰ ਇੱਥੇ ਭੁੱਖਾ ਮਰ ਜਾਏਗਾ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿਹਾ ਕਫੀਲ ਸਾਹਿਬ ਮੈਂ ਇਨਸ਼ਾਅੱਲਾ ਇਸ਼ਾਰੇ 'ਤੇ ਮੰਗ ਕੇ ਖਾ ਲਾਂਗਾ ਮੈਂ ਦੁਬਾਰਾ ਤੇਰੇ ਕੋਲ ਨਹੀਂ ਆਵਾਂਗਾ ਉਹਨੇ ਕਿਹਾ ਇਹ ਕਿਹੜੀ ਗੱਲ ਹੈ ਮੈਂ ਕਿਹਾ ਇਹ ਗੱਲ ਮੈਂ ਜੀ ਕਰ ਦਿੱਤੀ ਤੇ ਉਹਨੇ ਕਿਹਾ ਫਿਰ ਤੂੰ ਜਾ ਚਲਾ ਜਾ ਇਹਨੂੰ ਕਹਿੰਦੇ ਵੀ ਤੂੰ ਸਾਈਨ ਕਰ ਬਿਸ਼ਾਰਤ ਉਹਨੇ ਕਿਹਾ ਮੈਂ ਵੀ ਨਹੀਂ ਕਰਨੇ ਤੇ ਉਹਨੇ ਕਿਹਾ ਤੂੰ ਵੀ ਫਿਰ ਚਲਾ ਅਸੀਂ ਫਿਰ ਆਏ ਅਸੀਂ ਆ ਗਏ ਘਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਨਾ ਸਾਡੇ ਨਾ ਕੋਈ ਕੰਮ ਕਰਨਾ ਹੈ ਸਾਡਾ ਉੱਥੇ ਇੱਕ ਮੁਨਸ਼ੀ ਸੀ ਉਹ ਮੁਨਸ਼ੀ ਵੀ ਥੋੜ੍ਹਾ ਜਿਹਾ ਨਾ ਉਹਨਾਂ ਦੀ ਸਾਈਡ ਲੈਂਦਾ ਸੀ ਡਰਿਆ ਨਹੀਂ ਗੱਲ ਡਰੇ ਨਹੀਂ ਉਹਨਾਂ ਸਾਨੂੰ ਬੜਾ ਧਮਕਾਇਆ ਬੜਾ ਡਰਾਇਆ ਧਮਕਾਇਆ ਇਹਨਾਂ ਕੋਈ ਮੁਸ਼ਕਲ ਨਹੀਂ ਇਹਨੇ ਕਿਹਾ ਮੈਂ ਤੁਹਾਡੇ ਤੇ ਕੇਸ ਕਰ ਦਿਆਂਗਾ ਇੰਜੇ ਇਹ ਮੈਂ ਕਿਹਾ ਜੋ ਮਰਜ਼ੀ ਕਰ ਦੇ ਐਡ ਇੱਕ ਚੀਜ਼ ਹੋਰ ਕਰਾਂ ਤੁਹਾਡਾ ਕੰਮ ਐਕਸਪਾਇਰ ਹੈ ਨਾ ਤੁਸੀਂ ਕਫੀਲ ਨਾਲ ਜਿਸ ਤਰ੍ਹਾਂ ਮਰਜ਼ੀ ਸਿੱਧੇ ਹੋ ਜਾਓ ਕੁਛ ਵੀ ਨਹੀਂ ਕਰ ਸਕਦਾ ਜੇ ਤੁਹਾਡਾ ਕੰਮ ਐਕਸਪਾਇਰ ਹੈ ਹਾਂ ਜੇ ਕੰਮ ਆ ਉਹਦੇ ਨਾਂ 'ਤੇ ਹੈਗਾ ਫਿਰ ਉਹ ਤੁਹਾਡਾ ਹਰੂਬ ਮਤਲੂਬ ਵਗੈਰਾ ਕੁਛ ਕਰ ਸਕਦਾ ਜੇ ਕੰਮ ਐਕਸਪਾਇਰ ਕੋਈ ਮਸਲਾ ਨਹੀਂ ਇਹ ਭਾਈ ਸਾਡੇ ਨੇ ਉਹਨਾਂ ਨੇ ਬੜਾ ਕੁਛ ਕੀਤਾ ਸਾਨੂੰ ਉਹਨਾਂ ਨੇ ਕਿਹਾ ਸਾਈਨ ਉੱਥੇ ਕਈਆਂ ਬੰਦੇ ਨੇ ਕੀਤੇ ਵੀ ਨੇ ਅਸੀਂ ਸਾਈਨ ਨਹੀਂ ਕੀਤੇ ਉਹਨੇ ਕਿਹਾ ਮੈਂ ਇਹ ਕਰ ਦਿਆਂਗਾ ਅਸੀਂ ਕਪਿਲ 'ਚ ਉਹਨਾਂ ਦਫ਼ਤਰ 'ਚ ਉਹਨੇ ਕਿਹਾ ਜੋ ਮਰਜ਼ੀ ਮੈਂ ਕਿਹਾ ਤੂੰ ਜੋ ਮਰਜ਼ੀ ਕਰ ਦੇ ਮੈਂ ਤੈਨੂੰ ਫੜਾ ਦਿਆਂਗਾ ਤੂੰ ਸਾਰੀ ਜ਼ਿੰਦਗੀ ਉੱਥੇ ਨਹੀਂ ਜਾ ਸਕਦਾ ਮੈਂ ਕਿਹਾ ਕੋਈ ਮੁਸ਼ਕਲ ਨਹੀਂ ਮੈਂ ਜਾਣਾ ਵੀ ਨਹੀਂ ਚਾਹੁੰਦਾ
ਤੇ ਉਹ ਅਸੀਂ ਆਏ ਅਸੀਂ ਰਾਤ ਉਹਨਾਂ ਨੇ ਨਾ ਜਿਹੜਾ ਉਹਨਾਂ ਦਾ ਮੁਨਸ਼ੀ ਸੀ ਉਹਨੂੰ ਉਹਨਾਂ ਨੇ ਪੈਸੇ ਦਿੱਤੇ ਉਹਨੇ ਸਾਨੂੰ ਬੁਲਾਇਆ ਬੁਲਾ ਕੇ ਅਤੇ ਉਹਨਾਂ ਨੇ ਫਿਰ ਉਹ ਪੇਪਰ ਨਾ ਥੱਲੇ ਇੱਕ ਹੁੰਦਾ ਹੈ ਸਾਈਨ ਕਰਨ ਵਾਸਤੇ ਪੈਡ 'ਤੇ ਉਹਦੇ ਥੱਲੇ ਇੱਕ ਪੇਪਰ ਉਹਦੇ ਥੱਲੇ ਫਿਰ ਉਹ ਪੇਪਰ ਰੱਖਿਆ ਆ ਅਤੇ ਲੇਕਿਨ ਸਾਡੇ ਸਿਆਣੇ ਸੀ ਜਿਹਨੇ ਜਿਹਨੂੰ ਕਹਿ ਲਓ ਪੰਜਾਬੀ 'ਚ ਅਸੀਂ ਉਹ ਪੇਪਰ ਕੱਢ ਕੇ ਤੁਹਾਨੂੰ ਸਾਈਨ ਕੀਤਾ ਸਾਨੂੰ ਉਹਨੇ 1600 ਸੈਲਰੀ ਦੇ ਦਿੱਤੀ ਉਹ ਸੈਲਰੀ ਫਿਰ ਉਹਦੀ ਅਸੀਂ ਪਿਕਚਰ ਲੈ ਲਈ ਉਸ ਸੈਲਰੀ ਦੀ ਉਹਨਾਂ ਕਿਹਾ ਜੀ ਸਾਡੇ ਕੋਲ 2 ਸਾਲ ਜਦੋਂ ਕੇਸ ਚੱਲਿਆ ਮੇਰੀਆਂ ਕੋਈ ਇਹ ਭਾਈ ਉਹਨਾਂ ਨੇ 3-4 ਜਲਸੇ ਹੋਏ ਨੇ ਮਤਲਬ ਉੱਥੇ ਜਲਸੇ ਕਹਿੰਦੇ ਤਰੀਕਾ ਇਹਨਾਂ ਦਾ ਫੈਸਲਾ ਹੋ ਗਿਆ ਮੇਰੇ ਤਕਰੀਬਨ ਕੋਈ 9 ਹੋਏ ਨੇ ਅਤੇ ਉਹਨੇ ਮੈਨੂੰ ਬਾਰੋ ਬਾਰ ਬੜੇ ਫੋਨ ਕੀਤੇ ਨੇ ਮੈਨੂੰ ਸੱਦ ਲਿਆ ਮੇਰੇ ਨਾਲ ਬਹਿ ਕੇ ਮੋਕਲਾ ਮੈਂ ਤਨਜ਼ੀਫ 'ਚ ਗਏ ਠੀਕ ਹੈ ਤਨਜ਼ੀਫ ਦੇ ਬਾਹਰ ਬੰਗਾਲੀ ਪਾਕਿਸਤਾਨੀ ਬੈਠੇ ਨੇ ਮਕਤਬ ਬਣਾ ਕੇ ਠੀਕ ਹੈ ਮਹਿਕਮਾ ਤਨਜ਼ੀਫ ਜਦੇ ਕਿਸੇ ਵੀ ਟੈਕਸੀਅਰ ਨੂੰ ਪੁੱਛ ਕੇ ਤੁਸੀਂ ਜਾ ਸਕਦੇ ਹੈ ਮੈਂ ਲਾਈਵ ਵੀਡੀਓ ਸ਼ੇਅਰ ਕਰ ਚੁੱਕਿਆ ਇਸ ਚੈਨਲ 'ਤੇ ਪਈ ਜੇ ਵਾਦੀ ਜਿਹੜਾ ਤਨਜ਼ੀਫ ਦਾ ਦਫ਼ਤਰ ਹੈ ਮੁੰਡਾ ਮੇਰੇ ਨਾਲ ਸੀ ਸਾਨੂੰ ਦੋ ਨੂੰ ਅੰਦਰ ਜਾ ਕੇ 2 ਸ਼ਰਟ ਪਾਏ ਹੋਏ ਸੀ ਇਹਨੂੰ ਇੱਕ ਪਾਕਿਸਤਾਨੀ ਉੱਥੇ ਆਇਆ ਮੁੰਡਾ ਉਹ ਵੀ ਕੇਸ ਕਰਨਾ ਤਾਂ ਉਹਨੂੰ ਮੈਂ ਗਾਈਡ ਕੀਤਾ ਕਿ ਇੱਥੇ ਕੇਸ ਹੁੰਦਾ ਕੇਸ ਦੂਸਰੀ ਤਨਜ਼ੀਫ 'ਚ ਹੋਣਾ ਫਲਾਣੀ ਜਗ੍ਹਾ ਉੱਥੇ ਜਾ ਇੱਥੇ ਫੈਸਲੇ ਹੁੰਦੇ ਨੇ ਉਹਦੇ ਕੋਲੋਂ ਅਸੀਂ ਸਲਵਾਰ ਕਮੀਜ਼ ਉਹਨਾਂ ਨੂੰ ਲਵਾ ਕੇ ਇਹਨੂੰ ਪਵਾ ਕੇ ਅੰਦਰ ਕਲਾਇਆ ਕਿ ਉਹਦਾ ਕੇਸ ਫਾਈਨਲ ਹੋ ਰਿਹਾ ਸੀ ਅਤੇ ਇਹ ਤਨਜ਼ੀਫ 'ਚ ਗਿਆ ਉੱਥੇ ਬਾਹਰ ਬੰਗਾਲੀ ਨੂੰ ਮਿਲੇ ਉਹਨਾਂ ਨੇ 50 ਰਿਆਲ ਲਿਆ ਤੁਹਾਨੂੰ ਹਾਂਜੀ 50 ਰਿਆਲ ਲਿਆ ਫਾਈਲ ਬਣਾਈ ਇੱਕ ਨੈੱਟ 'ਤੇ ਕਾਰਡ ਬਣਿਆ ਨਾ ਤੁਹਾਨੂੰ ਪਤਾ ਸੈਲਰੀਆਂ ਅੱਜ ਤੋਂ ਅਗਰ 1 ਸਾਲ ਪਹਿਲਾਂ ਦੀ ਬਾਤ ਕਰੀਏ ਹੁਣ ਤਾਂ ਹੁਣ ਨਹੀਂ ਜ਼ਿਆਦਾਤਰ ਇਸ ਚੀਜ਼ 'ਤੇ ਗੌਰ ਕੀਤੀ 1 ਸਾਲ ਪਹਿਲਾਂ ਹਰ ਬੰਦੇ ਦੀ ਸੈਲਰੀ ਉਹਦੇ ATM ਕਾਰਡ 'ਚ ਭੇਜਣੀ ਲਾਜ਼ਮ ਸੀ ATM ਕਾਰਡ 'ਚ ਸਾਰੀ ਸੈਲਰੀਆਂ ਹੁੰਦੀ ਉਹ ਰਿਕਾਰਡ ਪੂਰਾ ਮੌਜੂਦ ਸੀ ਅਤੇ ਉਹ ਇਹਨਾਂ ਨੇ ਜਦੋਂ ਉੱਥੇ ਰਿਕਾਰਡ ਕਢਾਇਆ ਪੂਰਾ ਰਿਕਾਰਡ ਨਿਕਲਿਆ ਕਿ ਇਹਨਾਂ ਨੇ ਕਿਹਾ ਸਾਡੀਆਂ ਇੰਨੀ ਸੈਲਰੀਆਂ ਇਹਦੇ 'ਚੋਂ ਸ਼ਾਰਟ ਨੇ ਉਹਨਾਂ ਨੇ ਕਿਹਾ ਠੀਕ ਆ ਹੱਕੀ ਰੱਬੀ ਇਹਨਾਂ ਦਾ ਹੱਕੀ ਰੱਬੀ ਉਹ ਬੰਗਾਲੀ ਨੇ ਸਾਰਾ ਲਿਖ ਕੇ ਇਹਨਾਂ ਦਾ ਅੱਗੇ ਪੇਪਰ ਜਮ੍ਹਾਂ ਕਰਵਾਤਾ ਦੂਸਰੇ ਦਿਨ ਪਹਿਲੀ ਤਰੀਕ ਪਈ ਇਹਨਾਂ ਦੀ ਠੀਕ ਇਸ ਤਰ੍ਹਾਂ ਹੀ ਦੂਸਰੇ ਦਿਨ ਤਰੀਕ ਪਈ ਉਸੇ ਟਾਈਮ ਮੈਸੇਜ ਗਿਆ ਜਦੋਂ ਮੈਸੇਜ ਗਿਆ ਸਾਰਿਆਂ ਨੇ ਫਿਰ ਇਹਨਾਂ ਨੂੰ ਫੋਨ ਕੀਤਾ ਸਾਨੂੰ ਬੁਲਾਇਆ ਸਾਰੀ ਗੱਲ ਸਾਨੂੰ ਦੋਨੋਂ ਇੰਨੇ ਸੀ ਉਹ ਤੇਰੇ ਪਿੰਡ ਵਾਲੇ ਨੇ ਤੇਰੇ ਨਾਲ ਕੀ ਕੀਤਾ ਯਾਰ ਉਹਨਾਂ ਨੂੰ ਸਮਝਾਇਆ ਇੰਨੇ ਉਹਨੇ ਕਿਹਾ ਵੀ ਉਹਨਾਂ ਨੂੰ ਤੁਸੀਂ ਪੈਸੇ ਦੇ ਦਿਓ ਕੇਸ ਉਹ ਅੱਜ ਚੁੱਕ ਲੈਂਦੇ ਮੈਂ ਇਹ ਗੱਲ ਕੀਤੀ ਮੈਂ ਕਿਹਾ ਸਾਰੀ ਗੱਲ ਪੈਸਿਆਂ ਦਾ ਮਸਲਾ ਤੁਸੀਂ ਪੈਸੇ ਕਲੀਅਰ ਕਰ ਦਿਓ ਉਹਨਾਂ ਦੇ ਅਤੇ ਕੋਈ ਮਸਲਾ ਨਹੀਂ ਉਹ ਕਹਿੰਦੇ ਪੈਸੇ ਵੀ ਦੇ ਦੇਗਾ ਜੀ ਮੈਂ ਕਿਹਾ ਫਿਰ ਚਲੋ ਤੁਹਾਡੀ ਮਰਜ਼ੀ ਉਹਦੇ ਨਾਲ ਫਿਰ ਤੁਸੀਂ ਉਹ ਜਾਣਨ ਉਹ ਜਾਣ ਫਿਰ ਭਾਈ ਇਹ ਕਿ ਵੀ ਸਾਡੇ ਨਾਲ ਬੜੀ ਉਹ ਲਾਈਫ ਚੱਲਦਾ ਰਿਹਾ ਉਹਨਾਂ ਦਾ ਜਿਹੜਾ ਆਉਂਦਾ ਹੈ ਸੇਠ ਆਬਦ ਨੂੰ ਕਹਿ ਮੈਨੂੰ ਹਾਲਾਂਕਿ ਬਹੁਤ ਅੱਛਾ ਫੀਲ ਸੀ ਸਾਡਾ ਪਹਿਲੇ ਬਾਅਦ 'ਚ ਮਸਲਨ ਜਿਵੇਂ ਵੀ ਆ ਵੱਲਾ ਆਲਮ ਕੀ ਉਹਦੇ ਨਾਲ ਕੀ ਹੋਇਆ ਜਾਂ ਜਾਣ ਬੁੱਝ ਕੇ ਲੇਬਰ ਨੂੰ ਪੈਸੇ ਨਹੀਂ ਪਹਿਲਾਂ ਜੇ ਤੁਹਾਨੂੰ ਪਹਿਲੀ ਸੈਲਰੀ ਦੱਸੀ ਮੈਂ 2275 ਆਈ ਇਹਨਾਂ ਦੀ ਨਗਦ ਮਿਲੀ ਮਹੀਨੇ ਦੇ ਮਹੀਨੇ ਸੈਲਰੀ ਮਿਲਦੀ ਮਹੀਨੇ ਦੇ ਮਹੀਨੇ ਸੈਲਰੀ ਮਿਲਦੀ ਫਿਰ ਸਾਨੂੰ ਬੱਕਰੇ ਖਵਾਉਂਦੇ ਬਰੋਸਟ ਹਰ ਹਫ਼ਤੇ ਬਾਅਦ ਡੇਟ ਬਾਅਦ ਅੱਛਾ ਖਾਣਾ ਦੇਣਾ ਬਾਅਦ 'ਚ ਸਾਨੂੰ ਖਾਣਾ ਵੀ ਕੋਈ ਨਹੀਂ ਜੀ 100 ਰਿਆਲ ਦਿਆਂਗੇ ਉਹ ਬੜੇ ਮੁਸ਼ਕਲ ਵਕਤ ਬਾਅਦ 'ਚ ਅਸੀਂ ਉਹ ਫਿਰ ਜੀ ਉਹਨਾਂ ਨੇ ਗੱਲ ਕੀਤੀ ਉਹਨੇ ਕਿਹਾ ਵੀ ਆਬਦ ਨੂੰ ਬੁਲਾਇਆ ਉਹਨੇ ਕਿਹਾ ਮੈਨੂੰ ਅਰਬੀ ਨਹੀਂ ਆਉਂਦੀ ਉਹਨੇ ਕਿਹਾ ਅੱਛਾ ਤੈਨੂੰ ਅਰਬੀ ਨਹੀਂ ਆਉਂਦੀ ਅਤੇ ਮੈਂ ਉਦੋਂ ਕਾਜ਼ੀ ਨੂੰ ਕਹਿ ਸਕਦਾ ਸੀ ਵੀ ਇਹ ਗਲਤ ਕਰ ਰਿਹਾ ਵੀ ਇਹਨੂੰ ਅਰਬੀ ਆਉਂਦੀ ਲੇਕਿਨ ਉਹਦੇ ਕਫੀਲ ਨਾਲ ਉਹ ਗੱਲ ਇਹ ਮੁੱਕੀ ਕਿ ਵੀ ਉਹਨਾਂ ਨੇ ਕਿਹਾ ਵੀ 3 ਦਿਨਾਂ ਦਾ ਟਾਈਮ ਹੈ ਇਸ ਮੁੰਡੇ ਨਾਲ ਮੁੱਕ ਲਓ ਨਹੀਂ ਤਾਂ ਫਿਰ ਫੈਸਲਾ ਮੈਂ ਸੁਣਾ ਲਿਆ ਉਹਨਾਂ ਨੇ ਮੇਰੇ ਨਾਲ 3 ਦਿਨਾਂ ਕੋਈ ਨਹੀਂ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਪੈਸੇ ਦੇ ਦਿਓ ਪੈਸੇ ਸਾਰੀ ਗੱਲ ਉਹਨਾਂ ਦੇਣੇ ਨਹੀਂ ਸੀ ਉਹ ਮੇਰਾ ਤਨਵੀਰ 'ਚ ਕੇਸ ਤੁਰ ਗਿਆ ਜਦੋਂ ਤਨਵੀਰ ਕੇਸ ਤੁਰ ਗਿਆ ਮੇਰਾ ਸਾਰਾ ਪੈਸਾ ਵੀ ਉਹ ਕੋਈ ਤਕਰੀਬਨ ਮੇਰਾ ਕੋਈ 18,000 ਰੁਪਈਆ ਬਣਦਾ ਸੀ ਉਹ ਜਿਹੜੇ ਸਾਲ ਦੀ ਸੈਲਰੀ ਹੁੰਦੀ ਹੈ ਇੱਕ ਸਾਲ ਦਾ ਬੋਨਸ ਹਕੂਕ ਉਹਨੂੰ ਕਿਹਾ ਜਾਂਦਾ ਫਿਰ ਟਿਕਟ ਦੇ ਪ੍ਰਾਈਸ ਪਾ ਕੇ ਸਾਰਾ ਵਕਤ 18,000 ਬਣਿਆ ਫਿਰ ਕਿੰਨੇ ਮਹੀਨੇ ਦਾ ਕੇਸ ਚੱਲਿਆ ਮੇਰਾ ਕੇਸ ਤਕਰੀਬਨ ਕੋਈ 6-7 ਮਹੀਨੇ 6-7 ਮਹੀਨੇ ਕੇਸ ਚੱਲਿਆ ਉਸ ਦੌਰਾਨ ਮੈਂ ਤੁਹਾਨੂੰ ਦੱਸਦਾ ਹੋਇਆ ਕਿ ਕਿਉਂਕਿ ਮੈਂ ਵੀ ਲਾਈਵ ਹੀ ਰਿਹਾ ਨਾ ਇਹ ਕੇਸ ਤਰੀਕਾਂ ਤਰੀਕਾਂ ਭੇਜਦੇ ਨੇ ਮਹਿਕਮਾ ਤਨਜ਼ੀਫ 'ਚ ਇਹਨਾਂ ਦਾ ਕੇਸ ਚੱਲਿਆ ਗਿਆ ਇਹਨਾਂ ਦੇ ਹੱਕ 'ਚ ਜਿੰਨੇ ਵੀ 17-18 ਹਜ਼ਾਰ ਜਿੰਨੇ ਵੀ ਇਹਨਾਂ ਦੇ ਪੈਸੇ ਸੀ ਉਹ ਇਹਨਾਂ ਨੂੰ ਮਿਲਣੇ ਸੀ ਜਦੋਂ ਵੀ ਮਹਿਕਮਾ ਤਨਜ਼ੀਫ ਉਸ ਤੁਹਾਡੇ ਕਫੀਲ ਦੇ ਅਕਾਊਂਟ 'ਚੋਂ ਕੱਟਦਾ ਉਸ ਤੋਂ ਬਾਅਦ ਉਹਨੇ ਤੁਹਾਨੂੰ ਇਨਫੋਰਮ ਕਰ ਦੇਣਾ ਸੀ ਠੀਕ ਹੈ ਅੱਛਾ ਹੋਇਆ ਇਸ ਤਰ੍ਹਾਂ ਕਿ ਇਸ ਦੌਰਾਨ ਇਹ ਬਣੀ ਮਾਲਕ ਰਹਿ ਬਣੀ ਮਾਲਕ ਸਾਰੀ ਜਬਰ ਹੁਣ ਬੰਦੇ ਨੇ ਵਿਹਲਾ ਤਾਂ ਰਹਿਣਾ ਨਹੀਂ ਖਾਣਾ ਤਾਂ ਆ ਉੱਥੇ ਖਰਚੇ ਨੇ ਹਾਂ ਇਕਾਮਾ ਵਗੈਰਾ ਇਹਨਾਂ ਨਹੀਂ ਲਗਾਉਣਾ ਕੇਸ ਚੱਲ ਰਿਹਾ ਲੇਕਿਨ ਖਰਚੇ ਪਿੱਛੇ ਪਾਕਿਸਤਾਨ ਫੈਮਿਲੀਜ਼ ਵਗੈਰਾ ਉਹਨਾਂ ਦੇ ਖਰਚੇ ਬਣੀ ਮਾਲਕ ਇਹ ਬੰਦੇ ਭਾਈ ਰੋਜ਼ ਦਿਹਾੜੀ 'ਤੇ ਭਾਈ ਮੈਂ ਆਪਦੇ ਭਾਈ ਦੀ ਗੱਲ ਕੱਟਦਾ ਮੈਂ 6 ਸਾਲਾਂ 'ਚ ਉਨੇ ਪੈਸੇ ਨਹੀਂ ਕਮਾਏ ਉੱਥੇ ਰਹਿ ਕੇ ਜਿੰਨੇ ਮੈਂ 9 ਮਾਹ 'ਚ ਪੈਸੇ ਕਮਾਏ ਨੇ ਭਾਈਜਾਨ ਅਗਰ ਜੇ ਕੋਈ ਬੰਦਾ ਪਰੇਸ਼ਾਨ ਹੈ ਨਾ ਉਹ ਸ਼ਿਰਕੇ ਵੱਲੋਂ ਆ ਜਾਂ ਜਿੰਦੇ ਗੱਲੋਂ ਵੀ ਉਹ ਚੁੱਪ ਕਰਕੇ ਆਪਦੇ ਸ਼ਿਰਕੇ ਦੇ ਵਜ੍ਹਾ 'ਤੇ ਜਿੰਦੇ ਜਾਂ ਕਿਸੇ ਕਫੀਲ ਨਾਲ ਕੰਮ ਕਰਦਾ ਉਹ ਕੇਸ ਕਰੇ
8 9 ਮਹੀਨੇ ਜਾਂ 4 ਮਹੀਨੇ ਜਾਂ 5 ਮਹੀਨੇ ਉੱਥੇ ਕਈ ਬੰਦੇ ਜਿਹੜਾ ਕੇਸ ਫਾਈਨਲ ਨਹੀਂ ਹੁੰਦਾ ਫਾਈਨਲ ਨਹੀਂ ਹੁੰਦਾ ਆਦੇ ਪੈਸੇ ਕਮਾ ਸਕਦਾ ਅੱਛੇ ਖਾਸੇ ਮੈਂ ਤੁਹਾਨੂੰ ਯਕੀਨ ਕਰਕੇ ਕਹਿਣਾ ਕਿ ਮੇਰੇ ਦੋਸਤ ਨੇ ਮੈਂ ਕੋਈ ਸ਼ੈ ਨਹੀਂ ਸੀ ਬਣਾਈ ਜ਼ਾਰੀ ਗੱਲ ਹੈ 3 3 ਮਹੀਨੇ ਸੈਲਰੀ ਨਹੀਂ ਮਿਲਣੀ ਜੋ ਉਹ ਮਿਲਣੀ ਹੈ ਕੋ ਰੁਪਈਆ 400-500 ਘਰ ਖਲਾਉਣਾ ਅਤੇ ਉਹਦੇ ਨਾਲ ਕੀ ਜੋੜਨਾ ਯਕੀਨ ਨਹੀਂ 9 ਮਾਹ ਅਸੀਂ ਕੰਮ ਕੀਤਾ ਹੈ ਰੰਗ ਦਾ ਮੈਂ ਕੰਮ ਕਰਦਾ ਰਿਹਾ ਮੈਨੂੰ ਹੋਰਾ ਨਹੀਂ ਸੀ ਆਉਂਦਾ ਸਾਡੇ ਗਾਓਂ ਦਾ ਇੱਕ ਦੋਸਤ ਸੀ ਸਾਡਾ ਬੜਾ ਮੇਰਾ ਹਮਸਾਇਆ ਹੀ ਹੈ ਮੇਰੇ ਮਹੱਲੇ ਦਾ ਉਹਦੇ ਨਾਲ ਅਸੀਂ ਰਲ ਕੇ ਕੰਮ ਕੀਤਾ ਉਹਨੇ ਮੈਨੂੰ ਜਦੋਂ ਮੈਨੂੰ ਗਿਆ ਅਤੇ ਉੱਥੇ ਬਣੀ ਮਾਲਕ ਰਹਿਣ ਯਾਰ ਜਿੱਥੋਂ ਬਹੁਤ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕਿਆ ਹਾਂ ਉੱਥੇ ਹੀ ਇਹ ਸੀ ਉੱਥੇ ਅਸੀਂ ਗਏ ਅਤੇ ਉਹ ਨਾ ਇੱਕ ਪਠਾਨ ਵੀ ਸੀ ਸਾਡੇ ਨਾਲ ਅਸੀਂ 5 ਬੰਦੇ ਨੇ ਇਕੱਠਿਆਂ ਕੇਸ ਕੀਤਾ ਸੀ ਉਹ ਪਠਾਨ ਨੂੰ ਕੰਮ 'ਤੇ ਲੱਗਿਆ ਅਤੇ ਉਹ ਪਹਿਲੇ ਦਿਨ ਕੰਮ 'ਤੇ ਗਿਆ ਅਤੇ ਕਾਫੀ ਕੰਮ ਸੀ ਉਹਨੇ ਜਦੋਂ ਲੈ ਕੇ ਗਿਆ ਉਹ ਪਠਾਨ ਨੇ ਕੰਮ ਕੀਤਾ ਉਵੇਂ ਦਾ ਜਾਂ ਜਿਵੇਂ ਦਾ ਵੀ ਉਹਨਾਂ ਨੇ ਸ਼ਾਮ ਨੂੰ 100 ਦਿੱਤਾ ਵੀ ਸਵੇਰੇ ਕੰਮ ਹੋਇਆ ਅਤੇ ਤੈਨੂੰ ਦੱਸ ਦਿਆਂਗੇ ਇਹ ਭਾਈ ਹੋਰੀ ਮੇਰੇ ਨਾਲ ਸੀ ਅਤੇ ਇਹ ਵੀ ਹੋਰ ਜਗ੍ਹਾ 'ਤੇ ਕੰਮ 'ਤੇ ਗਏ ਮੈਨੂੰ ਕਿਸੇ ਹੋਰ ਨਾਲ ਉਹ ਮੁੰਡੇ ਨੇ ਨਾ ਇੱਕ ਬੰਦੇ ਨੂੰ ਤਲੀਮ ਸਿਖਾਉਣ ਵਾਸਤੇ ਉਹਨੇ ਇਹ ਗੱਲ ਕੀਤੀ ਕਿ ਉਹਨੇ ਕਿਹਾ ਵੀ ਨਵਾਜ਼ ਤੇਰੀ ਅਚਾਲ ਬਣ ਗਈ ਆ ਤੇਰਾ ਕੰਮ ਹੈ ਇੱਥੇ ਤੂੰ ਜਾਣਾ ਹੈ ਅਤੇ ਨਾਲ ਇਹਨੂੰ ਕਹਿ ਰਿਹਾ ਕਿ ਨਵਾਜ਼ ਵੀ ਸਵੇਰੇ ਨਾ 100 ਰੁਪਈਆ ਲਿਆ ਕੇ ਅਤੇ ਉਹਨਾਂ ਨੇ ਅਗਲੇ ਦਿਨ ਇਹਨੂੰ ਵੀ ਨਹੀਂ ਜਾਣਾ ਸਾਰੀ ਗੱਲ ਇਹ ਕਿ ਵੀ ਅਸੀਂ ਪਿੱਛੋਂ ਬੜੇ ਦੁੱਖ ਤਕਲੀਫ ਜੇ ਕੰਮ ਹੋਰ ਹੁੰਦਾ ਬਾਹਰ ਦਿਹਾੜੀ ਹੋਰ ਹੁੰਦੀ ਆ ਮੈਂ ਦਿਹਾੜੀਆਂ ਕੀਤੀਆਂ ਮੈਂ ਰੰਗ ਵਾਲਿਆਂ ਨਾਲ ਦਿਹਾੜੀਆਂ ਕੀਤੀਆਂ ਜੇ ਅਤੇ ਮੁੜ ਕੇ ਕਿੰਨੇ ਪੈਸੇ ਉੱਤੇ ਲਾਏ ਜੇ ਮੈਂ ਕਿਸੇ ਦੇ ਤੁਹਾਨੂੰ ਲੈਦਾ ਵੀਡੀਓ ਦੱਸਾਂਗਾ ਖੁਦ ਦੀ ਆਪਣੀ ਸਟੋਰੀ ਅਤੇ ਬਹਰਹਾਲ ਰੰਗ ਦਾ ਕੰਮ ਕਿੱਡਾ ਮੁਸ਼ਕਿਲ ਹੈ ਜਿਹੜੇ ਕਰਦੇ ਨਹੀਂ ਉਹਨਾਂ ਨੂੰ ਪਤਾ ਅਤੇ ਫਿਰ ਅਸੀਂ ਉਹ ਮੈਂ ਕੰਮ 'ਤੇ ਚਲਾ ਗਿਆ ਮੈਂ ਕੰਮ 'ਤੇ ਉਹਨੇ ਮੈਨੂੰ ਕਿਹਾ ਇੱਕ ਬਿਲਡਿੰਗ ਸੀ ਉਹ ਬਿਲਡਿੰਗ ਨਾਲ ਛੱਤ ਉਹਨਾਂ ਨੇ ਨਾ ਲੈਂਟਰ ਪਾਇਆ ਸੀ ਅਤੇ ਉਹਨਾਂ ਕੋਈ ਲੈਂਟਰ ਵਧਿਆ ਆ ਉਹ ਇੱਕ ਹੁੰਦੀ ਹੈ ਸਕੀਨ ਹੁੰਦੀ ਉਹ ਦਿੱਤੀ ਉਹਨਾਂ ਕਿਹਾ ਵੀ ਆਹ ਤੂੰ ਖੁਰਚਣੀ ਹੈ ਅਤੇ ਉਹ ਠੇਕੇਦਾਰ ਮੇਰੇ ਕੋਲ ਸੀ ਅਤੇ ਉਹ ਨਾ ਮੈਨੂੰ ਨਹੀਂ ਸੀ ਪਤਾ ਕਿ ਇੱਕ ਬੰਦਾ ਘੋੜੀ 'ਤੇ ਰਹਿੰਦਾ ਅਤੇ ਇੱਕ ਬੰਦਾ ਸਕਾਲਾ ਜਿਹਨੂੰ ਬੋਲਦੇ ਨੇ ਵੀ ਜਿਹੜਾ ਸਕਾਲੇ ਦੇ ਉੱਤੇ ਰਹਿੰਦਾ ਉਹ ਥੱਲੇ ਨਹੀਂ ਉਤਰਦਾ ਮੈਂ ਪਹਿਲੇ ਦਿਨ ਗਿਆ ਸੀ ਮੈਨੂੰ ਨਹੀਂ ਸੀ ਪਤਾ ਮੈਂ ਸਕਾਲੇ 'ਤੇ ਨਾ ਉਤਰ ਕੇ ਉਹ ਘੋੜੀ ਵੀ ਸਕਾਲਾ ਵੀ ਗਾਂਹ ਕਰਨਾ ਅਤੇ ਉਹ ਸਫਾਈ ਵੀ ਕਰਨੀ ਉਹ ਤਕਰੀਬਨ ਕੋਈ 10-15 ਮਰਲੇ ਦੀ ਬਿਲਡਿੰਗ ਸੀ ਉਹ ਨਾ ਮੈਂ 10 ਵਜੇ ਤੀਕਰ ਖਤਮ ਕਰ ਲਈ ਅਤੇ ਠੇਕੇਦਾਰ ਤੁਹਾਨੂੰ ਪਤਾ ਹੈ ਕਿ ਵੀ ਉਹ ਕੰਮ ਜਿੰਨਾ ਵੀ ਬੰਦਾ ਕਰ ਲਵੇ ਉਹ ਸ਼ਾਬਸ਼ ਨਹੀਂ ਦਿੰਦਾ ਉਹ 10 ਵਜੇ ਤੀਕਰ ਨਾ ਮੈਂ ਇੰਨਾ ਕੰਮ ਕਰ ਲਿਆ ਅਤੇ ਮੈਂ ਪਸੀਨੇ ਪਸੀਨੀ ਸਰਵਿਸ ਦੇ ਮੈਂ ਬੂਟ ਪਾਏ ਉੱਤੋਂ ਕੱਪੜੇ ਵੀ ਮੇਰੇ ਭਿੱਜ ਗਏ ਜੱਦੇ 'ਚ ਗਰਮੀ ਵੈਸੇ ਵੀ ਬਹੁਤ ਹੁੰਦੀ ਹੈ ਤੁਹਾਨੂੰ ਪਤਾ ਹੈ ਉਹ ਨਾ 10 ਵਜੇ ਮਦੀਰ ਆਇਆ ਥੱਲੇ ਹੁਣ ਪਾਣੀ ਦੀ ਬੋਤਲ ਲਿਆਂਦੀ ਉਹਨੇ ਮੈਨੂੰ ਕਿਹਾ ਪੁੱਤਰ ਆ ਜਾ ਬਹਿ ਜਾ ਥੱਲੇ ਮੈਂ ਆ ਗਿਆ ਮੈਂ ਕਿਹਾ ਜੀ ਨਹੀਂ ਜੀ ਨਹੀਂ ਹੁਣ ਮੈਂ ਕਿਹਾ ਉੱਤੇ ਹੀ ਪਾਣੀ ਫਿਰਾ ਉਹਨੇ ਕਿਹਾ ਪੁੱਤ ਆ ਜਾ ਬਹਿ ਜਾ ਉਹਨੇ ਪੁੱਛਿਆ ਮੈਨੂੰ ਕੀ ਮਸਲਾ ਮੈਂ ਕਿਹਾ ਜੀ ਹਾਂਜੀ ਉਸਤਾਦ ਜੀ ਆਹ ਮਸਲਾ ਮੈਂ ਉਹਨੂੰ ਉਸਤਾਦ ਕਿਹਾ ਪਹਿਲੇ ਤਾਂ ਮੈਨੂੰ ਜਿਹੜੇ ਬੰਦੇ ਨੇ ਖਲਾਇਆ ਨਾ ਉਹਨੇ ਕਿਹਾ ਵੀ ਤੂੰ ਉਹਨੂੰ ਉਸਤਾਦ ਕਹੇਗਾ ਨਾ ਅਤੇ ਇੱਕ ਤਾਂ ਤੈਨੂੰ ਇੱਜ਼ਤ ਕਰੇਗਾ ਇੱਕ ਅਗਲੇ ਦਿਨ ਕੰਮ 'ਤੇ ਵੀ ਬੁਲਾ ਲੇਗਾ ਯਾਰ ਮੁੰਡੇ ਨੇ ਮੈਨੂੰ ਉਸਤਾਦ ਕਿਹਾ ਜਿਵੇਂ ਵੀ ਮਸਲਾ ਉਹ ਬਾਬਾ ਜੀ ਮੈਂ ਉਹਦੇ ਨਾਲ ਕੰਮ ਕੀਤਾ 10 ਵਜੇ ਉਹਨੇ ਪਾਣੀ ਪੂਣੀ ਪਿਆ ਉਹਨੇ ਮੈਨੂੰ ਦੱਸਿਆ ਮੈਂ ਕਿਹਾ ਜੀ ਇੰਜ ਇੰਜ ਸ਼ਿਰਕੇ ਨੇ ਸਾਨੂੰ ਇੰਜ ਇੰਜ ਕੀਤਾ ਅਤੇ ਜਿਹੜੇ ਬੰਦੇ ਨੇ ਮੈਨੂੰ ਜਿੱਦੇ ਬੁਲਾਇਆ ਨਾ ਉਹਨੇ ਮੈਨੂੰ ਸਬਜ਼ ਬਾਗ ਵਿਖਾਏ ਨੇ ਅਤੇ ਮੈਂ ਕਿਹਾ ਕੰਮ 'ਤੇ ਮੈਨੂੰ ਉੱਦਣ ਹੀ ਲਿਜਾਂਦਾ ਜਿੱਦਣ ਉਹਨੇ ਜਾਂ ਮੈਸ ਲੈਣੀ ਹੋਵੇ ਅਤੇ ਜਾਂ ਜਿੱਦਣ ਰੂਮ ਦਾ ਕਿਰਾਇਆ ਲੈਣਾ ਮਸਲ ਇੱਕ ਦਿਨ ਜਾਂ 2 ਦਿਨ ਮੈਂ ਉਹਨੂੰ ਆਪਣੇ ਕੋਲੋਂ ਝੂਠ ਬੋਲਿਆ ਉਹਨੂੰ ਝੂਠ ਬੋਲਿਆ ਮੈਂ ਉਹਨੇ ਕਿਹਾ ਇੱਥੇ ਨਾ ਬੇਟਾ ਵੀ ਵੱਡੀ ਈਦ ਤੀਕਰ ਕੰਮ ਹੈ ਤਕਰੀਬਨ ਉਦੋਂ ਦੂਸਰਾ ਮਹੀਨਾ ਸੀ ਮੁਮਕਿਨ ਜਾਂ ਪਹਿਲਾ ਮਹੀਨਾ ਸੀ ਜਦੋਂ ਮੈਂ ਉਹਦੇ ਕੋਲ ਕੰਮ 'ਤੇ ਗਿਆ ਅਤੇ ਉਹ ਫਿਰ ਮੈਂ ਉਹਦੇ ਨਾਲ 6 ਮਾਹ ਲਗਾਤਾਰ ਕੰਮ ਕੀਤਾ ਅਤੇ ਉਹਨੇ ਮੈਨੂੰ ਬੜੀ ਇੱਜ਼ਤ ਦਿੱਤੀ ਮੈਂ ਉੱਥੇ ਕੰਮ ਵੀ ਸਿੱਖਿਆ ਅਤੇ ਮਸਲਨ ਮੇਰੇ ਕਹਿਣ ਦਾ ਮਤਲਬ ਇਹ ਕਿ ਮੈਂ ਉਹਨੇ 6 ਸਾਲਾਂ 'ਚ ਕੰਮ ਪੈਸੇ ਨਹੀਂ ਕਮਾਏ ਜਿੰਨਾ ਮੈਂ ਉਹ 6 ਮਹੀਨਿਆਂ 'ਚ ਕੋਈ ਦਿਹਾੜੀ ਨਹੀਂ ਟੁੱਟੀ ਹੁਣ ਆਪਾਂ ਥੋੜ੍ਹੀ ਵੀਡੀਓ ਲੰਬੀ ਹੁੰਦੀ ਜਾਂਦੀ ਜ਼ਿਆਦਾ ਹੀ ਜੇਲ੍ਹ ਵਾਲੇ ਪਾਸੇ ਆ ਜਾਈਏ ਹਾਂਜੀ ਜੇਲ੍ਹ 'ਚ ਮੈਂ ਭਾਈ ਗਿਆ ਉੱਥੇ ਉਹ ਜੇਲ੍ਹ ਦੀ ਗੱਲ ਤਾਂ ਫਿਰ ਕੱਟੀ ਗਈ ਅਤੇ ਫਿਰ ਵੀ ਇਨਸ਼ਾਅੱਲਾ ਜਿਹੜੀ ਸਾਡੀ ਗੁਫ਼ਤਗੂ ਹੈ ਨਾ ਤੁਸੀਂ ਸੁਣੋਗੇ ਅਤੇ ਇਹਨੂੰ ਦੁਬਾਰਾ ਕਹੋਗੇ ਇਰਫਾਨ ਭਾਈ ਨੂੰ ਕਿ ਉਹ ਦੁਬਾਰਾ ਇੱਕ ਇਵੇਂ ਦੀ ਉਹ ਤੁਹਾਨੂੰ ਹੋਰ ਕਿਸੇ ਚੀਜ਼ ਮਤਲਬ ਜਾਣਨਾ ਹੋਵੇ ਨਾ ਤਾਂ ਕਮੈਂਟ ਕਰ ਦਈਏਗਾ ਮੈਂ ਇਹਨਾਂ ਨਾਲ ਲਾਈਵ ਤੁਹਾਨੂੰ ਬਿਠਾ ਕੇ ਉਹਦੇ ਮਤਲਬ ਵੀ ਗੱਪਸ਼ਪ ਕਰ ਲਾਂਗੇ ਹਾਂਜੀ ਉਹ ਨਾ ਮੈਂ ਜੇਲ੍ਹ ਚਲਾ ਗਿਆ ਜੇਲ੍ਹ ਬਾਬਾ ਜੀ ਉਹ ਤੈਨੂੰ ਪਤਾ ਵੀ ਜਦੋਂ ਨਵੇਂ ਬੰਦੇ ਜਾਂਦੇ ਨੇ ਏਅਰਪੋਰਟ 'ਤੇ ਉਹਨੂੰ ਸਿਖਾਉਂਦੇ ਹੀ ਇੰਜ ਦੇ ਨੇ ਕਿ ਜਿਵੇਂ ਬੰਦਾ ਕਹਿ ਲਓ ਕਿ ਵੀ ਉਹਨਾਂ ਨੂੰ ਖੱਸੀ ਕਰਨ ਦਾ ਤਰੀਕਾ ਹੁੰਦਾ ਹੈ ਉਹ ਖੱਸੀ ਕਰਦੇ ਨੇ ਉਹ ਜੇਲ੍ਹ ਬਾਬਾ ਜੀ ਅਸੀਂ ਕੋਈ ਰਾਤ 1-2 ਵਜੇ ਪਹੁੰਚੇ ਹਾਂ ਅਤੇ ਅਗਲੇ ਦਿਨ ਰਾਤ 7 ਵਜੇ ਅਲਫ ਮੀਮ 96 ਸਾਨੂੰ ਉਹਨਾਂ ਨੇ ਜੇਲ੍ਹ ਨੰਬਰ ਜਿਹੜਾ ਸੀ ਉਹਦੇ 'ਚ ਭੇਜਿਆ ਉਹਨਾਂ 'ਚ ਭੇਜਿਆ ਬਾਬਾ ਜੀ ਜੇਲ੍ਹ 'ਚ ਤਕਰੀਬਨ ਅੱਗੇ ਕੋਈ 102 ਬੰਦੇ ਅੱਗੇ ਸੀ ਅਤੇ 103 ਬੰਦੇ ਅਸੀਂ ਸੀ ਪਹਿਲੇ ਅਸੀਂ ਚਲੇ ਗਏ ਵੀ ਇੰਨਾ ਖੱਜਲ ਖਰੀ ਵੀ ਪੂਰੀ ਰਾਤ ਲੱਗੀ ਅਗਲਾ ਪੂਰਾ ਦਿਨ ਲੱਗਿਆ ਅੱਗੇ ਫਿਰ ਸ਼ਾਮ ਨੂੰ
ਸਾਨੂੰ ਜੇਲ੍ਹ 'ਚ ਜਿੱਥੇ ਜਿਹੜੀ ਸਾਡੀ ਆਖਰੀ ਆਰਾਮਗਾਹ ਕਹਿ ਲਓ ਉੱਥੇ। ਇਹ ਜੇਲ੍ਹ ਦੇ ਲਾਈਵ ਹਾਲਾਤ ਤੁਹਾਨੂੰ ਦੱਸ ਰਿਹਾ ਬੰਦਾ ਖੁਦ ਰਹਿ ਕੇ ਆਇਆ। ਜੇ ਤੁਹਾਡੀ ਸਲਾਹ ਹੈਗੀ ਹੈ ਨਾ ਕਿ ਅਸੀਂ ਪਕੜਾਈ ਦੇ ਕੇ ਆ ਜਾਵਾਂਗੇ ਜਾਂ ਜੇਲ੍ਹ 'ਚ ਕਿੰਨੇ ਦਿਨ, ਉਹ ਸਾਰਾ ਕੁਛ ਅੰਦਰ ਦੀ ਸੂਰਤ ਹਾਲ ਸੁਣ ਲਓ। ਅੰਦਰ ਦੀ ਪੂਰੀ ਸੂਰਤ ਹਾਲ, ਉੱਥੇ ਅਸੀਂ ਗਏ ਹਾਂ, ਉੱਥੇ ਉਹਨਾਂ ਸਾਨੂੰ ਖਾਣਾ ਮਿਲਿਆ, ਬਾਹਰ ਸਾਨੂੰ ਖਾਣਾ ਅੱਛਾ ਮਿਲਿਆ। ਜਦੋਂ ਅੰਦਰ ਗਏ ਨਾ, ਖਾਣੇ ਦਾ ਟਾਈਮ ਸੀ ਤਕਰੀਬਨ ਜੇਲ੍ਹ ਟਾਈਮ 7 ਵਜੇ ਸ਼ਾਮ ਨੂੰ, ਮਗਰਬ ਤੋਂ ਫੌਰਨ ਬਾਅਦ ਜਾਂ ਮਗਰਬ ਤੋਂ ਮਗਰਬ ਟਾਈਮ ਇਸ ਟਾਈਮ ਖਾਣਾ ਦਿੰਦੇ ਹੋ। ਉਹ ਖਾਣਾ ਉਹਨਾਂ ਨੇ ਦਿੱਤਾ ਅਤੇ ਦਿੱਤਾ 107 ਬੰਦਿਆਂ ਦਾ। ਉੱਥੇ ਪਹਿਲੇ 102 ਬੰਦੇ, ਸੋਰੀ 102 ਬੰਦਿਆਂ ਦਿੱਤਾ, 107 ਬੰਦੇ, ਉਹ 209 ਬੰਦੇ ਹੋ ਗਏ। ਖਾਣਾ ਸੀ 107 ਬੰਦੇ ਦਾ, ਇੱਕ ਇੱਕ ਪਾਰਸਲ, ਉਹਦੇ 'ਚ ਥੋੜ੍ਹੀ ਜਿਹੀ ਦਾਲ ਫੁੱਲ ਕਹਿ ਲਓ, ਦਾਲ ਕਹਿ ਲਓ, ਇੱਕ ਖੁਬਸ, ਉਹ ਜਿਹੜਾ ਰਿਆਲ ਦੇ 4 ਮਿਲਦੇ ਨੇ ਉਹ ਛੋਟੇ ਛੋਟੇ, ਉਹ ਇੱਕ ਖੁਬਸ ਉਹ ਦਿੰਦੇ ਨੇ। ਖਾਣਾ ਘੱਟ ਦਿੰਦੇ ਬੰਦੇ ਨੂੰ, ਖਾਣਾ ਘੱਟ ਦਿੰਦੇ ਵੀ ਖਾ ਕੇ ਬਹੁਤਾ ਤਬੀਅਤ ਨਾ ਆਵਾਜ਼ਾਰ ਹੋ ਜਾਵੇ ਜਿਵੇਂ ਵੀ ਮਸਲਨ। ਅਤੇ ਉਹ ਫਿਰ ਖਾਣਾ ਉਹਨਾਂ ਨੇ ਸਾਡੇ ਜਿਹੜੇ ਨਾਲ ਦੇ ਕੈਦੀ ਸੀ ਬਰਮਾ ਦੇ, ਸਾਰੇ ਬਰਮਾ ਦੇ ਸੀ, ਉਹਦੇ 'ਚ ਕੁਛ ਪਾਕਿਸਤਾਨੀ ਸੀ, ਕੋਈ ਬੰਗਲਾਦੇਸ਼ ਦੇ ਸੀ। ਉਸ ਉਹਦੇ 'ਚ ਸਾਡੀ ਬੈਰਕ ਕਹਿ ਲਓ, ਉਹਦੇ 'ਚ ਸਾਡੀ ਡਿਊਟੀ ਲੱਗੀ ਜੀ, ਮੈਂ ਵੀ ਉਹਦੇ 'ਚ ਅਸੀਂ ਰਹਿਣਾ। ਉੱਥੇ ਅਸੀਂ ਗਏ ਅਤੇ ਭੁੱਖ ਬਹੁਤ ਲੱਗੀ ਮੈਨੂੰ, ਅਤੇ ਯਕੀਨ ਕਰੋ ਖਾਣਾ ਵੀ ਨਹੀਂ। ਅਤੇ ਮੈਂ ਨਾ ਜ਼ਿੰਦਗੀ ਦਾ ਮਸਲਨ ਉਹ ਮੁਸ਼ਕਲ ਵਕਤ ਮੇਰੇ 'ਤੇ ਉਹ ਸੀ ਕਿ ਭੁੱਖ ਲੱਗੀ ਹੋਵੇ ਬੰਦੇ ਨੂੰ, ਖਾਣਾ ਪੂਰੀ ਦਿਹਾੜੀ ਦਾ ਨਾ ਮਿਲਿਆ ਹੋਵੇ, ਅਤੇ ਫਿਰ ਪਰੇਸ਼ਾਨੀ ਦੀ ਹਾਲਤ 'ਚ ਖਾਣੇ ਤੋਂ ਬਗੈਰ ਸੌਣਾ ਹੋਵੇ ਬੰਦੇ ਨੂੰ ਕਿੰਨੀ ਪਰੇਸ਼ਾਨੀ ਹੁੰਦੀ। ਉਹ ਬਾਬਾ ਜੀ ਖਾਣਾ ਨਹੀਂ ਮਿਲਿਆ, ਚੁੱਪ ਕਰਕੇ ਪਾਣੀ ਦਾ ਗਲਾਸ ਪੀਤਾ ਮੈਂ ਉੱਥੇ, ਅੰਦਰ ਕੂਲਰ ਲੱਗਾ, ਪਾਣੀ ਠੰਡਾ ਮਿਲਦਾ ਹੈ, ਇਹ ਅੱਲਾਹ ਦਾ ਸ਼ੁਕਰ ਹੈ। ਉੱਥੇ ਕਈ ਬੰਦੇ ਬਾਹਰੋਂ ਆਏ ਨੇ, ਉਹਨਾਂ ਨੇ ਕਿਹਾ ਵੀ ਉੱਥੇ ਨਾ ਰਿਆਲ ਦੀ ਜਿਹੜੀ ਬੋਤਲ ਹੈ ਉਹ ਮੁੱਲ ਮਿਲਦੀ ਸੀ, ਉਹ ਖਾਣੇ ਨਾ ਪੀਣੀ, ਖਾਣੇ ਨਾ ਰੋਟੀ ਖਾਣੀ ਨਾ ਰਿਆਲ ਦੀ ਬੋਤਲ ਮੁੱਲ ਲੈ ਕੇ। ਲੇਕਿਨ ਸਾਡੇ ਉੱਥੇ ਕੂਲਰ ਲੱਗਾ ਸੀ, ਚੰਗਾ ਠੰਡਾ ਪਾਣੀ ਗਰਮ, ਉਹ ਸਾਰਾ ਕੁਛ ਉੱਥੇ ਮਿਲਦਾ ਸੀ, ਵਾਸ਼ਰੂਮ ਵੀ ਮਿਲਦੇ ਸੀ। ਲੇਕਿਨ ਭਾਈ ਉਹਨਾਂ ਦੀ ਬਰਮਾ ਵਾਲਿਆਂ ਦੀ ਬੜੀ ਮਿਹਰਬਾਨੀ ਹੈ ਕਿ ਉਹ ਡੇਲੀ ਪੂਰਾ ਕਲੀਨ ਕਰਦੇ ਸੀ, ਸਰਫ ਸੁੱਟ ਕੇ ਧੋਂਦੇ ਸੀ ਸਾਰਾ ਫਰਸ਼ ਸ਼ਾਮ 4 ਵਜੇ। ਉਦੋਂ ਕਹਿ ਦਿੰਦੇ ਬਾਹਰ ਇੱਕ ਸੇਨ ਸੀ ਓਪਨ ਜਗ੍ਹਾ, ਉਹਦੇ 'ਤੇ ਉੱਤੇ ਸਰੀਆ ਲੱਗਾ, ਥੱਲੇ ਓਪਨ ਜਗ੍ਹਾ, ਧੁੱਪ ਲੱਗਦੀ, ਏ ਸੀ ਚੱਲਦਾ, ਵਾਹ। ਓਪਨ ਲੈਣੀ ਹੋਏ ਏ ਸੀ 'ਚ ਜਾਓ, ਏ ਸੀ ਵਾਲੀ ਹਵਾ ਲੈਣੀ ਅੰਦਰ ਰਹੋ, ਓਪਨ ਹਵਾ ਲੈਣੀ ਅਤੇ ਬਾਹਰ ਇੰਝ ਜਿਵੇਂ ਸੇਨ ਕਹਿ ਲਓ, ਬਰਾਂਦਾ ਕਹਿ ਲਓ, ਉਵੇਂ ਉੱਤੋਂ ਖਾਲੀ ਆ, ਸਰੀਏ ਲੱਗੇ ਨੇ, ਧੁੱਪ ਛਾਂ, ਉੱਤੋਂ ਤਾਜ਼ਾ ਹਵਾ ਮਿਲਦੀ। ਅਸੀਂ ਜ਼ਿਆਦਾਤਰ ਮੈਂ ਉੱਥੇ ਬਾਹਰ ਹੀ ਸੌਂਦਾ ਰਿਹਾ, ਅੰਦਰ ਚਾਰ ਪਾਈਆਂ ਲੱਗੀਆਂ, ਸ਼ੋਰ ਬੜਾ ਹੁੰਦਾ। ਉਹ ਜਿਹੜੇ ਬਰਮਾ ਦੇ ਨੇ ਉਹ ਸਾਰੀ ਰਾਤ ਖੇਡਦੇ ਨੇ, ਲੁੱਡੋ ਵਗੈਰਾ, ਤਾਸ਼ ਵਗੈਰਾ ਉਹ ਖੇਡਦੇ ਨੇ, ਸੁਬਾਹ ਉਹ ਸੌਂਦੇ ਨੇ। ਅਤੇ ਉਹ ਰਾਤ ਉੱਥੇ ਸ਼ੋਰ ਬੜਾ ਹੁੰਦਾ ਸੀ, ਮੈਂ ਤਾਂ ਉੱਥੇ ਬਾਹਰ ਸੇਨ 'ਚ ਕੰਬਲ ਜਾਂਦਿਆਂ, ਸਭ ਤੋਂ ਪਹਿਲੇ ਕੰਬਲ ਗੌਰਮੈਂਟ ਸੌਦੀਆ ਦਿੰਦੀ ਹੈ, ਗੌਰਮੈਂਟ ਖਾਣਾ ਵੀ ਉਹ ਦਿੰਦੀ ਆ। ਲੇਕਿਨ ਗੱਲ ਇਹ ਪਤਾ ਕੀ ਹੈ, ਜਿਹੜੇ ਅੰਦਰ ਕੈਦੀ ਨੇ ਨਾ, ਕੋਈ 10 ਸਾਲ ਤੋਂ ਸੀ, ਕੋਈ 15 ਸਾਲ ਤੋਂ ਸੀ। ਇੱਕ ਬਰਮਾ ਦਾ ਬੰਦਾ ਹੈ, ਉਹ ਆਪਦੇ ਸੌਦੀ ਦੇ ਗੱਲ ਪਿਆ ਸੀ, 27 ਸਾਲ ਹੋ ਗਏ ਉਹਨੂੰ ਜੇਲ੍ਹ 'ਚ, 27 ਸਾਲ ਹੋ ਗਿਆ ਉਸ ਬੰਦੇ ਨੂੰ ਜੇਲ੍ਹ 'ਚ। ਅਤੇ ਉੱਥੇ ਕਈ ਬੰਦੇ ਮਸਲਨ ਬੰਗਲਾਦੇਸ਼ ਦੇ, ਬਰਮਾ ਦੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਨੇ ਬਰਮਾ ਦੇ, ਕਿਉਂਕਿ ਉਹ ਲੜਾਈ ਪਸੰਦ, ਜਿੰਨੇ ਵੀ ਇਹਨਾਂ ਨਾਲ ਲੜਾਈ 'ਚ ਹੀ ਆਏ ਨੇ, ਕਿਸੇ ਨੂੰ 10 ਸਾਲ ਸਜ਼ਾ, ਕਿਸੇ ਨੂੰ 12 ਸਾਲ, ਅਤੇ ਬੰਗਾਲੀ ਮਨਸ਼ਿਆਤ 'ਚ ਜਿਹੜੇ ਆਏ ਨੇ ਉਹਨਾਂ ਨੂੰ 15-15 ਸਾਲ। ਕਈ ਤਾਂ ਕਹਿੰਦੇ ਨੇ ਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਪਾਕਿਸਤਾਨ ਜਾਣਾ ਹੈ। ਅਤੇ ਉਹ ਗੱਲ ਕਾਹਦੀ ਹੈ ਕਿ ਵੀ ਸਾਨੂੰ ਸਾਰਿਆਂ ਨੇ ਕਿਹਾ ਵੀ ਪਾਕਿਸਤਾਨੀ ਦਾ ਜਿਹੜਾ ਸਫਾਰਾ ਹੈ ਨਾ ਉਹ ਐਚ ਹੈ। ਅਸੀਂ ਮੰਨ ਗਏ ਵੀ ਚਲੋ ਸਹੀ ਆ ਜਾਵੇਗਾ 2-3 ਦਿਨਾਂ ਬਾਅਦ। ਉਹ ਜੀ ਜੁਮੇਰਾਤ ਨੂੰ ਅਸੀਂ ਉੱਥੇ ਇੰਟਰ ਹੋਏ ਹਾਂ, ਅਤੇ ਅੱਗੋਂ ਸਾਰੀ ਗੱਲ ਵੀ ਸਾਡੇ ਮੈਸੇਜ ਕਫੀਲਾਂ ਨੂੰ ਜਾਣੇ ਸੀ, ਜੁੰਮਾ ਵੀ ਛੁੱਟੀ, ਹਫ਼ਤਾ ਵੀ ਛੁੱਟੀ, ਤੁਹਾਨੂੰ ਪਤਾ। ਐਤਵਾਰ ਨੂੰ ਸਾਡੇ ਮੈਸੇਜ ਹੈ, ਮੰਗਲ ਨੂੰ ਸਾਡਾ ਸਫਾਰਾ ਹੈ, ਸਫਾਰਾ ਆਇਆ, ਉਹ ਸਾਡੇ ਪੇਪਰ ਲੈ ਗਿਆ। ਪੇਪਰ ਤਕਰੀਬਨ ਕੋਈ ਨਾ ਮੁਮਕਿਨ 11 ਦਿਨਾਂ ਬਾਅਦ ਆਏ ਸਾਡੇ ਪੇਪਰ। 11 ਦਿਨਾਂ ਬਾਅਦ ਇੰਝ ਆਇਆ ਕਿ ਮੇਰੇ ਕੋਲ 2 ਪਾਸਪੋਰਟ ਸੀ, ਅਤੇ ਮੈਂ ਉਹ ਦਿੱਤੇ ਅਤੇ ਉੱਤੇ ਉਹਨੇ ਜਿਵੇਂ ਉਹ ਲਾਉਂਦੇ ਨੇ ਇੱਥੋਂ ਦੇ ਅਰਜੈਂਟ, ਉਹਦੇ ਚਿੱਪ ਲੱਗੀ ਸੀ ਮੇਰੇ ਕੋਲ, ਉਹ ਨਿਸ਼ਾਨੀ ਸੀ। ਮੈਂ ਆਖਿਆ ਵੀ ਉਹ ਖਿੜਕੀ 'ਚੋਂ ਆਵਾਜ਼ ਦਿੰਦੇ ਸੀ, ਉੱਥੇ ਵੇਖ ਲੈਂਦੇ ਸੀ ਉਹ ਆ। ਇੱਕ ਮੇਰੇ ਨਾਂ ਦਾ ਡਾਊਟ ਸੀ ਕਿ 3 ਵਾਰੀ ਮੁਹੰਮਦ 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 ਆਵਾਜ਼ ਸੀ ਉਹਦੇ 'ਤੇ ਮੇਰੇ, ਮੈਨੂੰ ਉਹ ਵੀ ਡਾਊਟ ਸੀ ਅਤੇ ਵੀ ਉਹ ਮੇਰਾ ਆਏਗਾ ਕੰਮ ਆ ਕਿ ਨਹੀਂ ਆਏਗਾ, ਜੋ ਵੀ ਮਸਲ। ਉਹ ਬਾਬਾ ਜੀ ਉਹਨਾਂ ਨੇ ਮੈਨੂੰ ਪਾਸਪੋਰਟ ਦਿੱਤਾ ਕਿ ਮੁਹੰਮਦ ਅਬਾਸ, ਮੁਹੰਮਦ ਅਬਾਸ 3 ਵਾਰੀ ਤਾਂ ਮੁਹੰਮਦ ਬੋਲਦੇ ਨਹੀਂ ਸੀ, ਉਹ ਐਂਡ ਵਾਲੇ ਲਫ਼ਜ਼ ਤੋਂ ਬੋਲਦੇ ਸੀ ਮੁਹੰਮਦ ਅਬਾਸ। ਉਹ ਮੈਨੂੰ ਤਕਰੀਬਨ 11 ਦਿਨਾਂ ਬਾਅਦ ਮਿਲਿਆ ਕਿ ਵੀ ਮੁਹੰਮਦ ਅਬਾਸ। ਉਹ ਮੈਂ ਬੜਾ ਖੁਸ਼ ਹੋਇਆ ਅਤੇ ਜਾਂਦਿਆਂ ਉਹ ਮੈਂ ਗੱਲ ਭੁੱਲ ਗਿਆ, 50 ਰਿਆਲ ਦਾ ਜਾਂਦਿਆਂ ਉਹਨਾਂ ਨੇ ਕਿਹਾ ਮੈਨੂੰ, ਕਹਿੰਦੇ ਕੰਬਲ ਚਾਹੀਦਾ। ਮੈਂ ਕਿਹਾ ਚਾਹੀਦਾ ਬਿਲਕੁਲ, ਮੈਂ ਕਿਹਾ ਉਹ ਮੁੱਲ ਮਿਲੇਗਾ? ਉਹਨੇ ਕਿਹਾ ਵੀ ਉਹ ਮੁੱਲ।
ਉਹਨੇ ਕਿਹਾ 50 ਰਿਆਲ ਦਾ ਉਹ ਬਰਮਾ ਦਾ ਸੀ, ਉਹਨੇ ਕਿਹਾ 50 ਰਿਆਲ ਦਾ ਮੈਂ ਤੈਨੂੰ ਕੰਬਲ ਦਿਆਂਗਾ, ਜਿਸ ਦਿਨ ਤੂੰ ਜਾਣਾ ਇਹ ਮੈਂ ਵਾਪਸ ਲੈਣਾ। ਮੈਂ ਭਾਈ ਉੱਥੇ ਆਪਦੇ ਸਕੂਨ ਵਾਸਤੇ, ਆਪਦੀ ਮਸਲਾ ਰਾਤ ਨੀਂਦ ਵਾਸਤੇ, ਏ ਸੀ ਭਾਈ ਅੰਦਰ ਬਹੁਤ ਠੰਡ ਕਰਦੇ ਨੇ, ਅੰਦਰ ਬਹੁਤ ਸੋਹ ਨਹੀਂ ਹੁੰਦਾ ਕਿ ਬੰਦੇ ਦੇ ਇੰਨੇ ਕਿ ਮੈਂ ਯੰਗ ਹਾਂ, ਉੱਥੇ ਬੜਾ ਸੋਹਣਾ ਕੰਮ ਕਰਦਾ ਸੀ ਕਿ ਮੇਰੇ ਨਾ ਹੱਡੀਆਂ ਜੋੜ ਦਰਦ ਕਰਨ ਲੱਗ ਪਿਆ ਸੀ ਠੰਡ ਨਾਲ, ਅਤੇ ਜ਼ਿਆਦਾਤਰ ਮੈਂ ਉੱਥੇ ਬਹਿੰਦਾ ਸੀ ਜਿਹੜੀ ਓਪਨ ਜਗ੍ਹਾ ਸੀ। ਓਪਨ ਜਗ੍ਹਾ ਇੰਝ ਸੀ, ਤੁਹਾਨੂੰ ਪਤਾ ਵੀ ਏ ਸੀ ਜਿਹੜੀ ਏ ਸੀ ਕਮਰਾ ਲੱਗਾ ਵੀ ਓਪਨ ਜਗ੍ਹਾ ਖੁੱਲ੍ਹ ਅਤੇ ਏ ਸੀ ਦੀ ਕੂਲਿੰਗ ਬਾਹਰ ਜਾਂਦੀ ਨਾ, ਅਤੇ ਉਹ ਬਾਹਰ ਜਾਂਦੀ ਸੀ ਅਤੇ ਮੈਂ ਨਾ ਉਹ ਪਹਿਲੇ ਦੋ ਚੋਂ ਮਸਲਾ ਜਿਹੜੇ ਮੇਰੇ ਨਾਲ ਸੀ ਉਹਨਾਂ ਦੇ ਨਾਲ ਹੀ ਮੈਂ ਸੌਂਦਾ ਹੁੰਦਾ ਸੀ ਕਿ ਉੱਥੇ ਆਵਾਜ਼ ਠੰਡੀ ਵੀ ਹੁੰਦੀ ਗਰਮ ਵੀ ਮਿਕਸ ਵੀ ਨੀਂਦ ਅੱਛੀ ਆ ਜਾਂਦੀ। ਉਹ ਬਾਬਾ ਜੀ ਉੱਥੇ ਐਨਜੀ ਸਿਸਟਮ ਚੱਲਦਾ ਹੈ, ਅੰਦਰ ਜਿਹੜਾ ਰਿਆਲ ਦਾ ਬਿਸਕੁਟ ਏ ਕਰੀਮ ਵਾਲਾ ਤੁਸੀਂ ਵੇਖਿਆ ਹੋਣਾ ਹੈ, ਉਹ ਕੇਲਾ ਵਾਲਾ ਉਹ ਮਿਲਦਾ ਹੈ, ਉਹ ਅੰਦਰ 4 ਰਿਆਲ ਦਾ 3 ਰਿਆਲ ਦਾ ਮੈਂ ਲੈ ਕੇ ਖਾਂਦਾ, 1 ਰਿਆਲ ਦਾ ਬਿਸਕੁਟ 3-4 ਰਿਆਲ। ਉੱਥੇ ਖਾਣੇ ਦਾ ਰੌਲਾ ਬਣ ਜਾਵੇ ਤਾਂ ਨਹੀਂ ਮਿਲਦਾ ਹੁੰਦਾ ਸੀ ਵੀ ਖਾਣਾ ਘੱਟ ਆ ਗਿਆ, ਅਤੇ ਉਹ ਪੁਰਾਣੇ ਕੈਦੀ ਨਹੀਂ ਸੀ ਲੈਂਦੇ ਵੀ ਸਾਨੂੰ ਖਾਣੇ ਪੂਰਾ ਬੰਦਿਆ ਚਾਹੀਦਾ ਨਹੀਂ ਤਾਂ ਲੈ ਜਾਓ ਅਸੀਂ ਨਹੀਂ ਖਾਣਾ। ਅਤੇ ਖਾਣਾ ਇੰਝ ਮਿਲਦਾ ਕਿ ਵੀ 12 ਵਜੇ ਇੱਕ ਮੁਰਗੀ ਦਾ ਪੀਸ, ਚਾਹੇ ਉਹਦੇ 'ਚ ਊਠ ਦੀ ਹੋਵੇ ਜਾਂ ਬੱਕਰੇ ਦੀ ਮੰਦੀ ਜਿਹਨੂੰ ਕਹਿ ਲਓ ਜਾਂ ਮੁਰਗੀ, ਉਹ ਮਿਲਦੀ ਅਤੇ ਚਾਵਲ ਮਿਲਦੇ ਨੇ, ਪਾਰਸਲ ਹੁੰਦਾ ਬਿਲਕੁਲ ਛੋਟਾ ਜਿਵੇਂ ਬਾਹਰ ਪਾਰਸਲ ਮਿਲਦਾ, ਆਪਾਂ ਦੋ ਪਾਕਿਸਤਾਨੀ ਸਕੂਨ ਆ ਦੋ ਬੰਦੇ ਖਾ ਸਕਦੇ, ਉਹ ਨਹੀਂ। ਉਹਦੇ ਨਾਲ ਨਾ ਬੰਦਾ ਭੁੱਖਾ ਰਹਿੰਦਾ ਅਤੇ ਨਾ ਰੱਜਿਆ ਰਹਿੰਦਾ, ਅਤੇ ਪੀਸ ਹੁੰਦਾ ਵੀ ਗੋਸ਼ਤ ਗੋਸ਼ਤ ਹੋ ਜਾਏ ਜਾਂ ਮੁਰਗੀ ਹੋ ਜਾਏ। ਫਿਰ ਇੱਕ ਦਿਨ ਆਉਂਦਾ ਸੀ ਸੁਬਹਾ ਟਾਈਮ ਦੁੱਧ ਦਾ ਡੱਬਾ ਰਿਆਲ ਦਾ, ਉਹ ਅਤੇ ਨਾਲ ਦੋ ਸਮੂਨੀਆਂ ਜਿਹਦੇ 'ਚੋਂ ਜੁਗਨਾ ਵਗੈਰਾ ਲੱਗਾ ਹੁੰਦਾ ਉਹ ਮਿਲਦਾ। ਸ਼ਾਮ ਦੇ ਖਾਣੇ 'ਚ ਦੋ ਆਂਡੇ ਅਤੇ ਨਾਲ ਉਹ ਖੁਬਸ ਸਾਲਨ ਨਹੀਂ, ਜੇਲ੍ਹ ਦਾ ਖਾਣਾ ਜੇ ਜਿਹੜਾ ਤੁਹਾਨੂੰ ਦੱਸ ਰਿਹਾ, ਦੋ ਉਬਲੇ ਆਂਡੇ ਅਤੇ ਉਹ ਨਾਲ ਖੁਬਸ, ਦੋ ਜਿੱਦਣ ਉਬਲੇ ਆਂਡੇ ਮਿਲਣੇ ਨਾਲ ਸਾਲਨ ਨਹੀਂ ਮਿਲਣਾ, ਨਾਲ ਇੱਕ ਕੇਲਾ ਲਾ ਲਓ, ਇੱਕ ਨਾਲ ਮਾਲਟਾ ਉਹ ਦਿੰਦੇ ਨਾਲ ਫਰੂਟ ਟੈਪ ਜਿਹਨੂੰ ਕਹਿ ਲਓ, ਉਹ ਇੰਝ ਸਾਨੂੰ ਖਾਣਾ ਮਿਲਦਾ ਰਿਹਾ। ਅਤੇ ਉਹ ਜਿਹੜਾ 3 ਰਿਆਲ ਦਾ ਬਿਸਕੁਟ ਹੈ ਉਹ ਜਦੋਂ ਵੀ ਉਹ ਰੇਹੜੀ ਆਉਂਦੀ ਸੀ ਇੱਕ ਛੋਟੀ ਜਿਹੀ, ਜਿਵੇਂ ਤੁਸੀਂ ਕਹਿ ਲਓ ਵੀ ਬਾਹਰ ਕੁੜੀਆਂ ਲਾਉਂਦੀਆਂ ਜਾਂ ਬੰਦੇ ਲਾਉਂਦੇ, ਉਹ ਰੇਹੜੀ ਲੈ ਕੇ ਆਉਂਦੇ ਸੀ ਬੰਗਾਲੀ, ਉਹਨਾਂ ਕੋਲੋਂ ਅਸੀਂ ਉਹ ਲੈ ਲੈਂਦੇ ਸੀ ਅੰਦਰ ਪੁਰਾਣੇ ਕੈਦੀ, ਉਹ ਅਸੀਂ ਫਿਰ ਇੱਕ ਟੀਮ ਬਣਾਈ ਕਿ ਵੀ ਇਹ ਸਾਰਿਆਂ ਨੂੰ ਖਾਣਾ ਖਾਣ ਵਾਲਾ ਸਮਾਨ ਮਿਕਸ ਮਿਲਦਾ ਰਹੇ। ਉਹ ਫਿਰ ਉਹਨਾਂ ਨੇ ਕਿਹਾ ਜੀ ਅਸੀਂ ਇੰਜ ਨਹੀਂ ਲੈ, ਉਸ 3 ਰਿਆਲ ਦਾ ਲੈ ਕੇ ਸਾਨੂੰ 5 ਦਾ ਦਿੰਦੇ ਸੀ। ਅਸੀਂ ਫਿਰ ਉਹ ਸਲਾਹ ਬਣਾਈ, ਮਾਸ਼ਾਅੱਲਾ ਉੱਥੇ ਗੱਲਬਾਤ ਕਰਨ ਵਾਲੇ, ਹੁਣ ਤੁਸੀਂ ਸਮਝ ਹੀ ਗਏ ਹੋਣੇ ਮੈਂ ਜਿਵੇਂ ਦੀਆਂ ਗੱਲਾਂ ਕਰ ਰਿਹਾ, ਗੱਲਬਾਤ ਸੁਣਾ ਕੇ ਉਹਨਾਂ ਕੈਦੀਆਂ ਨਾਲ ਗੱਲ ਕਰ, ਉਹ ਕੈਦੀ ਐਵੇਂ ਦੇ ਸੀ ਕਿ ਉਹ ਕਹਿੰਦੇ ਸੀ ਸਾਡੇ ਨਾਲ ਲੜਨ, ਅਤੇ ਉੱਥੇ ਲੜਾਈ ਵੀ ਹੋਈ ਹੈ ਪਾਕਿਸਤਾਨੀਆਂ ਦੀ ਹੋਈ ਹੈ। ਮੈਨੂੰ ਸਾਰਿਆਂ ਬੰਦਿਆਂ ਕਿਹਾ ਕਿ ਆਪਾਂ ਇਹ ਲੜਨਾ ਹੈ, ਮੈਂ ਕਿਹਾ ਭਾਈ ਜਾਨ ਤੁਸੀਂ ਭਾਵੇਂ ਮੈਨੂੰ ਜੋ ਮਰਜ਼ੀ ਕਹੋ ਮੈਂ ਨਹੀਂ ਲੜਨਾ, ਉਹਨਾਂ ਨੂੰ ਸਜ਼ਾ ਹੋਈ ਹੋਈ ਹੈ ਅਤੇ ਤੁਸੀਂ ਮੁਫਤੀ ਦੀ ਸਜ਼ਾ ਲੈਣੀ ਲੜੋ, ਆਪਾਂ ਨਹੀਂ ਲੜਨਾ। ਅਤੇ ਮੈਂ ਕਿਹਾ ਲੜਨ ਨਾਲ ਨਾ, ਮੈਂ ਕਿਹਾ ਵੀ ਮੇਰੇ 'ਚ ਇੰਨੀ ਹਿੰਮਤ ਹੈ ਕਿ ਆ ਬੰਗਾਲੀ ਜਿਹੜੇ ਨਾ 6-7 ਲੈ ਆਓ ਅਤੇ ਮੈਂ ਇਕੱਲਾ ਘੁੱਟ ਦਿਆਂਗਾ, ਐਸ ਆਹ ਸੇਨ 'ਚ ਕੱਢ ਦਿਓ ਅਤੇ ਕੁੰਡੀ ਲਾ ਦਿਓ, ਕਿਸੇ ਨੇ ਚੜਾਉਣਾ ਨਹੀਂ। ਅਤੇ ਉਹ ਮੈਨੂੰ ਕਹਿੰਦੇ ਯਾਰ ਇਹ ਕਿਸੇ ਨੂੰ ਗੱਲ, ਮੈਂ ਕਿਹਾ ਭਾਈ ਨਹੀਂ ਲੜਨਾ। ਉਹਨਾਂ ਨੂੰ ਸਜ਼ਾ ਹੋਈ, ਉਹ ਤਾਂ ਕਹਿੰਦੇ ਸਜ਼ਾ ਹੋਵੇ ਇਹਨਾਂ ਨੂੰ ਵੀ ਨਾਲ ਹੋਵੇ। ਉਹ ਬਾਬਾ ਜੀ ਅਸੀਂ ਤਾਂ ਨਹੀਂ ਲੜੇ, 11 ਦਿਨ ਲੱਗੇ ਸਾਨੂੰ, ਖਾਣਾ ਇਹ ਮਿਲਦਾ ਵੀ ਨਾ ਬੰਦਾ ਭੁੱਖਾ ਰਹਿੰਦਾ ਅਤੇ ਨਾ ਰੰਜਿਆ ਰਹਿੰਦਾ, ਅਤੇ ਕਿਸ ਦਿਨ ਚੇਤਾ ਵੀ ਭੁੱਲ ਜਾਂਦਾ ਕਿ ਕਹਿੰਦੇ ਵੀ ਸਾਊਦੀ ਅਰਬ ਖਾਣਾ ਮਿਲਦਾ ਕਿ ਨਹੀਂ ਮਿਲਦਾ, ਉਹ ਕਿਸੇ ਦਿਨ ਉਹ ਨਹੀਂ ਵੀ ਦੇ ਕੇ ਜਾਂਦੇ, ਭੁੱਖੇ ਸੌਂਦੇ। ਅਸੀਂ ਉਹ ਬਿਸਕੁਟ ਲੈ ਕੇ, ਮੈਂ ਠੰਡਾ ਪਾਣੀ ਮਿਲਦਾ ਸੀ, ਇੱਕ ਬਿਸਕੁਟ ਖਾਂਦਾ ਸੀ, ਨਾਲ 3-4 ਬੇਲੀ ਬਣਾ ਲਏ ਉੱਥੋਂ ਜੇਲ੍ਹ ਦੇ। ਅੱਛਾ ਫਿਰ ਇਹ ਦੱਸ ਹੁਣ ਕਿ ਫਿਰ ਸਫਾਰਾ ਆਇਆ, ਤੇਰਾ ਪਾਸਪੋਰਟ ਲੈ ਗਿਆ, ਸਫਾਰਾ ਆਇਆ ਪਾਸਪੋਰਟ ਲੈ ਗਿਆ, ਫਿਰ ਕਿੰਨੇ ਦਿਨਾਂ ਬਾਅਦ ਆਇਆ? ਉਹ ਤਕਰੀਬਨ ਨਾ 5-6 ਦਿਨ ਤਾਂ ਉਹ ਪਹਿਲੇ ਆਉਂਦੇ ਨੇ ਭਾਈ, ਜਿਹੜੇ ਰੂਪ ਵਾਲੇ ਨੇ ਉਹਨਾਂ ਨੂੰ ਜਲਦੀ ਕੱਢਦੇ, ਜਿਹੜੇ ਬੰਦਿਆਂ ਦਾ ਹਰੂਬ ਹੋਇਆ ਫੜੇ ਜਾਂਦੇ ਉਹਨਾਂ ਨੂੰ ਜਲਦੀ ਕੱਢਦੇ, ਜਲਦੀ ਕੱਢਦੇ ਨੇ ਜਿਨ੍ਹਾਂ ਦੇ ਕੰਮ ਐਕਸਪਾਇਰ ਨੇ, ਜਿਹੜੇ ਮਤਲੂਬ ਵਾਲੇ ਉਹਨਾਂ ਨੂੰ ਨਹੀਂ ਕੱਢਦੇ ਜੀ, ਉਹਨਾਂ ਨੂੰ ਜਿੰਦਰ ਕੇਸ ਕਲੀਅਰ ਨਾ ਹੋਵੇ ਜੇਲ੍ਹ 'ਚ ਰੱਖਦੇ। ਹਾਂਜੀ, ਉਹਨਾਂ ਦੀ ਗੱਲ ਇਹ ਕਿ ਉਹਨਾਂ ਦਾ ਕੋਈ ਡਰਾਮਾ ਹੋਇਆ ਵੇ, ਗੱਡੀ ਨਾ ਹੋਈ ਹੋਵੇ, ਗੱਡੀ ਨਾ ਹੋਵੇ ਉਹ ਆਪਦੇ ਨਾਂ ਤੋਂ ਨਾ ਉਤਾਰੀ ਹੋਵੇ ਉਹਨਾਂ ਜ਼ਿਆਦਾ। ਮੇਰੇ ਨਾਲ ਇੱਕ ਸਿਆਲਕੋਟ ਦਾ ਚੀਮਾ ਸੀ ਅਤੇ ਉਹ ਫਰੀਜਾ ਸੀ, ਉਹਦੇ ਨਾਲ ਗੱਡੀ ਸੀ, ਉਹ ਗੱਡੀ ਉਹਨੇ ਲੈਂਦੀ ਨਹੀਂ ਸੀ, ਫਿਰ ਉਹਨੂੰ ਛੁਰਤਾ ਲੈ ਕੇ ਗਿਆ, ਬਾਅਦ 'ਚ ਮੇਰੀ ਗੱਲ ਹੋਈ, ਨੰਬਰ ਦਿੱਤੇ, ਸਾਰੀ ਗੱਲ ਵਿਹਲੀ ਸੀ, ਉਹ ਗੱਲ ਹੋਈ, ਕਹਿੰਦੇ ਵੀ ਤੇਰੇ ਤੋਂ ਬਾਅਦ ਮੈਂ 3-4 ਦਿਨਾਂ ਬਾਅਦ ਆਇਆ, ਮੈਨੂੰ ਉੱਥੇ ਲੈ ਕੇ ਗਏ ਨੇ ਕਿਸੇ ਜਗ੍ਹਾ 'ਤੇ, ਟ੍ਰੈਫਿਕ ਪੁਲਿਸ ਵਾਲੀ ਜਗ੍ਹਾ 'ਤੇ, ਉੱਥੋਂ ਮੇਰੇ ਨਾਲ ਗੱਡੀ ਲਵਾਈ ਉਹਨਾਂ ਨੇ, ਫਿਰ ਲਵਾ ਕੇ ਮੈਨੂੰ ਵਾਪਸ, ਉਸ ਤੋਂ ਬਾਅਦ ਵੀ ਮੈਂ 2 ਦਿਨ ਰਿਹਾ। ਉਹ ਜਿਹਨੇ ਰੂਪ ਵਾਲੇ ਨੇ ਉਹ 3-4 ਦਿਨ ਬਾਅਦ ਨਿਕਲ ਗਿਆ, ਉਦੋਂ ਨੂੰ ਪਤਾ ਨਹੀਂ ਕੀ ਮਸਲਾ ਚੱਲ ਰਿਹਾ ਸੀ, ਫਲੈਟਾਂ ਨਾ ਪਾਕਿਸਤਾਨ ਲੈ ਨਹੀਂ ਸੀ ਰਿਹਾ, ਉਹ ਅਸੀਂ ਜ਼ਿਆਦਾ ਦਿਨ ਇੰਝ ਲਾਏ ਕਿ 11 ਦਿਨ ਮੈਨੂੰ ਲੱਗ ਗਿਆ ਜੇਲ੍ਹ 'ਚ, ਉਹ ਲੈ ਨਹੀਂ ਰਿਹਾ। ਸਫਾਰੇ ਨੇ ਕੁਛ ਲੇਟ ਕੀਤੀ, ਇੱਕ ਤਾਂ ਛੁੱਟੀ ਆ ਗਈ, ਤੁਹਾਨੂੰ ਦੱਸਿਆ ਜੁੰਮੇ ਰਾਤ ਨੂੰ ਇੰਟਰੀ ਹੋਈ,
ਜੁਮਾ ਵੀ ਛੁੱਟੀ ਹਫ਼ਤਾ ਵੀ ਸੋਮਵਾਰ ਨੂੰ ਆਏ ਨੇ ਸਿਫਾਰਸ਼ ਦਾ ਮੰਗਲ ਨੂੰ ਆਏ ਮੰਗਲ ਨੂੰ ਆ ਕੇ ਉਹ ਲੈ ਕੇ ਗਏ ਕਾਗਜ਼ ਉਹ ਚੋਂ ਪੰਜਾਂ ਦਿਨਾਂ ਕਫੀਲ ਨੂੰ ਮੈਸੇਜ ਕਰਦੇ ਕਿਹਾ ਤੇਰਾ ਬੰਦਾ ਫੜਿਆ ਗਿਆ ਇਹਨੂੰ ਤੂੰ ਲੈਣਾ ਅਤੇ 25,000 ਗੌਰਮੈਂਟ ਦੇ ਖਾਤੇ ਜਮ੍ਹਾਂ ਕਰਾਮ ਬਣਦਾ ਅਸੀਂ ਕੱਢ ਦੇ ਕੱਢਣਾ ਇੰਝ ਕਿ ਕੰਮ ਹੈ ਸਾਰਾ ਕਲੀਅਰ ਕਰਵਾ ਕੇ ਫਿਰ ਕੱਢ ਦੇ ਇਹ ਨਹੀਂ ਕਿ ਵੀ ਉਹ ਬੰਦਾ ਲੈ ਗਿਆ ਨੇ ਬਾਅਦ 25,000 ਦੇ ਕੇ ਕਫੀਲੇ ਨੂੰ ਫਿਰ ਖੱਜਲ ਕਰੇ ਨਾ ਇੰਝ ਨਹੀਂ ਹੁੰਦਾ ਉਹ ਬਾਬਾ ਜੀ ਅਸੀਂ ਉੱਥੋਂ ਉਹਨੇ ਸਾਡਾ ਪੇਪਰ ਲਿਆ ਤਿੰਨਾਂ ਦਿਨਾਂ ਬਾਅਦ ਉਹ ਪਾਸਪੋਰਟ ਮੈਨੂੰ ਮਿਲ ਗਿਆ ਮੇਰੇ ਦੋ ਸੀ ਇੱਕ ਪਾਸਪੋਰਟ ਉਹਨਾਂ ਲਾ ਲਿਆ ਜਿਹੜੀ ਨਿਸ਼ਾਨੀ ਲਾਈ ਸੀ ਉਹ ਵੀ ਮੁਹੰਮਦ ਅਬਾਸ ਅਤੇ ਤੁਹਾਨੂੰ ਪਤਾ ਕਿ ਜਦੋਂ ਉਹ ਟਾਈਮ ਆਵੇ ਇੱਕ ਬੰਦੇ ਦੇ ਜਿਹੜੇ ਨਾ ਦਿਮਾਗ ਵੀ ਸ਼ਾਰਟ ਹੋ ਜਾਂਦਾ ਉਹ ਜਦੋਂ ਮੈਂ ਇੱਕ ਵੇਖਿਆ ਮੈਂ ਹੁਣ ਵੇਖ ਰਿਹਾ ਮੈਂ ਕਿਹਾ ਮੇਰਾ ਤਾਂ ਪਾਸਪੋਰਟ ਹੀ ਮੈਂ ਕਿਹਾ ਯਾਰ ਉਹ ਬੰਦੇ ਉੱਥੇ ਲੈਣ 'ਚ ਇੰਝ ਖਪੇ ਮੈਂ ਕਿਹਾ ਯਾਰ ਮੇਰਾ ਪਾਸਪੋਰਟ ਨਹੀਂ ਜਿੰਦਾ ਹੈ ਉਹ ਜਾਵੇ ਉਹ ਕਿਉਂ ਪਰੇਸ਼ਾਨ ਹੋਵੇ ਮੈਂ ਉਹਨਾਂ ਮੈਂ ਕਿਹਾ ਵੀ ਯਾਰ ਇੱਕ ਵਾਰੀ ਮੈਂ ਖੋਲ੍ਹ ਕੇ ਤਾਂ ਵੇਖਾ ਮੈਂ ਖੋਲ੍ਹ ਕੇ ਵੇਖਿਆ ਜਿਹੜਾ ਮੇਰਾ ਨਵਾਂ ਪਾਸਪੋਰਟ ਸੀ ਮੇਰੀ ਤਸਵੀਰ ਲੱਗੀ ਸੀ ਅਤੇ ਮੈਨੂੰ ਮਿਲ ਗਿਆ ਮੈਂ ਬਹੁਤ ਸ਼ੁਕਰ ਕੀਤਾ ਅਤੇ ਉਸ ਤੋਂ ਬਾਅਦ ਮੈਂ ਇੱਕ ਸਿਮ ਨਾਲ ਲੈ ਗਿਆ ਸੀ ਮੋਬਾਇਲ ਇੱਕ ਨਾ ਅੰਦਰ ਨਹੀਂ ਜਾਣ ਦਿੰਦੇ ਸੀ ਛੋਟਾ ਵੀ ਨਹੀਂ ਜਾਣ ਦਿੰਦੇ ਮੋਬਾਇਲ ਮੈਂ ਛੋਟਾ 105 ਰਿਆਲ ਦਾ ਲੈ ਕੇ ਗਿਆ ਕੈਮਰੇ ਤੋਂ ਬਗੈਰ ਉਹਨਾਂ ਨੇ ਅੰਦਰ ਨਹੀਂ ਜਾਣ ਲੇਕਿਨ ਮੈਂ ਉੱਥੋਂ ਇੰਝ ਗੱਲ ਕੀਤੀ ਕਿ ਮੈਂ ਕਿਹਾ ਯਾਰ ਦੋਸਤਾਂ ਬੇਲੀਆਂ ਨਾਲ ਮੈਂ ਘਰ ਆਪਣੇ ਝੂਠ ਮਾਰਿਆ ਆਪਦੇ ਖਾਨਦਾਨ ਬੀਵੀ ਨੂੰ ਵੀ ਮੇਰਾ ਨਾ ਪੈਕੇ ਹੀ ਖਤਮ ਹੋ ਗਿਆ ਮੈਂ ਸਿਮ ਲੈਂਦਾ ਹੁੰਦਾ ਸੀ ਤੁਹਾਨੂੰ ਪਤਾ ਨੈੱਟ ਵਾਲੀ ਉਹ 3 ਮਾਹ ਮੈਂ ਕਿਹਾ ਵੀ ਉਹ 25,000 ਰੁਪਇਆ ਲੱਗਣਾ ਅਤੇ ਮੈਂ ਆ ਜਾਣਾ ਅਤੇ ਮੈਂ ਨਹੀਂ ਲਵਾਉਣਾ ਚਾਹੁੰਦਾ ਉਹ 500 ਰਿਆਲ ਦਾ ਪੈਕੇ ਲੱਗਦਾ ਸੀ ਉਹਨੇ ਕਿਹਾ ਚਲੋ ਸਹੀ ਮੈਂ ਕਿਹਾ ਉਹਦੇ 'ਚ ਮੇਰੇ ਨਾਲ ਫ੍ਰੀ ਮਿੰਟ ਸੀ ਇਹ ਭਾਈ ਹੋਰਾਂ ਮੈਨੂੰ ਕਿਹਾ ਵੀ ਤੂੰ ਫ੍ਰੀ ਮਿੰਟ ਲੈ ਲਾ ਅਤੇ ਅੰਦਰੋਂ ਰਾਬਤਾ ਰੁਬਤਾ ਸਾਡੇ ਨਾਲ ਵੀ ਕਰੀ ਅਤੇ ਪਾਕਿਸਤਾਨ ਵੀ 2-4 ਮਿੰਟ ਕਰ ਉਹ ਮੈਂ ਸਿਮ ਕੱਢ ਲਈ ਮੋਬਾਇਲ ਉੱਥੇ ਜਮ੍ਹਾਂ ਹੋ ਗਏ ਮੇਰੇ ਕੋਲ ਪੈਸੇ ਸੀ ਕੋਈ 1400-1500 ਰਿਆਲ 500 ਰਿਆਲ ਮੈਂ ਰੱਖ ਲਿਆ 900 ਰਿਆਲ ਮੈਂ ਉੱਥੇ ਜਮ੍ਹਾਂ ਕਰਾਇਆ ਉੱਥੇ 500 ਰਿਆਲ ਜੇਲ੍ਹ 'ਚ ਲੈ ਕੇ ਗਿਆ 500 ਪੈਸੇ ਪੁੱਛੇ ਉਹਨਾਂ ਜਮ੍ਹਾਂ ਕੀਤੇ ਤੇਰੇ ਕੀ ਕੀਤਾ ਉਹਨਾਂ ਨੇ ਮੇਰੇ ਪੈਸੇ ਜਮ੍ਹਾਂ ਕੀਤੇ ਨਾ ਮੋਬਾਈਲ ਵੱਡੇ ਸੀ ਉਹਨਾਂ ਦਾ ਕੀਤਾ ਉਹਨਾਂ ਨੇ ਮੋਬਾਈਲ ਉਹਨਾਂ ਨੇ ਇੱਕ ਕਾਗਜ਼ ਲਿਆ ਜਿਵੇਂ ਆਪਾਂ ਨੂੰ ਉੱਥੇ ਮਾਰਕੀਟ 'ਚ ਮਿਲਦੇ ਨੇ ਉਹ ਪੇਪਰ ਵੀ ਜਮ੍ਹਾਂ ਕਰਾ ਉਹਨਾਂ ਨੇ ਉਹ ਪੇਪਰ ਲਿਆ ਉਹਦੇ ਵਿੱਚ ਕੋਡ ਲਿਖਿਆ ਉਹਨਾਂ ਨੇ ਨਾਂ ਲਿਖਿਆ ਕਾਮਾ ਨੰਬਰ ਹਰ ਚੀਜ਼ ਲਿਖ ਕੇ ਉਹਦੇ ਪੈਕ ਕਰਕੇ ਉਹਨਾਂ ਨੇ ਉਹ ਲੈ ਲਿਆ 40 ਰਿਆਲ ਮੋਬਾਈਲ ਦੇ ਲੈ ਮੇਰੇ ਕੋਲ 40 ਰਿਆਲ ਹੀ ਉਹਨਾਂ ਨੇ ਪੈਸਿਆਂ ਦੇ ਉਹ ਦੋ ਮੇਰੇ ਵਰਗੇ ਬਣੇ ਹੈਂਡ ਫਰੀ ਵੀ ਉਹਨਾਂ ਨੇ ਵਿੱਚ ਜਾਣ ਮੈਂ ਉੱਥੇ ਭਾਈ ਸਿਮ ਬਾਹਰ ਕੱਢ ਲਈ ਆਪਣੀ ਸਿਮ ਪਰਸ 'ਚ ਪਾ ਲਈ ਕੋਈ ਖਸੂਸੀ ਜਗ੍ਹਾ 'ਚ ਉਹਨੇ ਮੇਰੇ ਉੱਥੇ ਤਲਾਸ਼ੀ ਤਲੂਸ਼ੀ ਲਈ ਉਹਨਾਂ ਸਵਾਰ ਕੇ ਵੇਖਿਆ ਵੁਖਿਆ ਉਹਨਾਂ ਨੇ ਜੋ ਚੀਜ਼ ਵੀ ਸੀ ਇੰਨਾ ਤਿਕਰ ਕਿ ਮੈਡੀਸਨ ਵੀ ਅੰਦਰ ਨਹੀਂ ਜਾਂਦੇ ਇੱਕ ਦੋ ਬੰਦੇ ਸ਼ੂਗਰ ਦੇ ਮਰੀਜ਼ ਸੀ ਸਾਡੇ ਨਾਲ ਉਹ ਵੀ ਗਏ ਉਹ ਬੜੇ ਤੰਗ ਰਹੇ ਬਾਅਦ 'ਚ ਫਿਰ ਤੁਹਾਨੂੰ ਪਤਾ ਸ਼ੂਗਰ ਨਾਲ ਮਰੀਜ਼ ਗੋਲੀ ਨਾ ਖਾਵੇ ਤਾਂ ਫਿਰ ਤੁਹਾਨੂੰ ਪਤਾ ਮਸਲਾ ਤਾਂ ਬਣਦਾ ਹੀ ਉਹ ਵੀ ਰਹੇ ਅਤੇ ਉਹ ਅਸੀਂ ਪੈਸੇ ਜਮ੍ਹਾਂ ਕਰਾਏ ਜਿਵੇਂ ਵੀ ਪੈਸੇ ਸਾਨੂੰ ਬੜਿਆਂ ਨੇ ਕਿਹਾ ਉਹ ਨਹੀਂ ਮਿਲਣੇ ਲੇਕਿਨ ਪੈਸੇ ਮੋਬਾਇਲ ਜਦੋਂ ਸਾਨੂੰ ਜਹਾਜ਼ ਵਾਸਤੇ ਲੈ ਕੇ ਜਾ ਰਹੇ ਸੀ ਉਦੋਂ ਉਹਨਾਂ ਨੇ ਸਾਨੂੰ ਪੈਸੇ ਸਾਨੂੰ ਜੁਮੇ ਵਾਲੇ ਦਿਨ ਮਿਲੀ ਸਾਨੂੰ ਪਾਸਪੋਰਟ ਜੁਮੇ ਟਾਈਮ ਮੈਂ ਵਜ਼ੂ ਕਰਕੇ ਅਤੇ ਮੈਂ ਕਿਹਾ ਵੀ ਨਫਲ ਪੜ੍ਹਨੇ ਆ ਕਈ ਆਲਾ ਸਾਡਾ ਆ ਜਾਵੇ ਮੈਂ ਵਜ਼ੂ ਕਰਕੇ ਵਾਸ਼ਰੂਮ 'ਚੋਂ ਬਾਹਰ ਨਿਕਲਿਆ ਅਤੇ ਉਹ ਪੇਪਰ ਆ ਗਏ ਸਾਡੇ ਵੀ ਆਵਾਜ਼ ਲੇਕਿਨ ਜੁਮਾ ਪੜਿਆ ਜੁਮੇ ਤੋਂ ਬਾਅਦ ਫੋਰਨ ਹੀ ਉਹਨਾਂ ਸਾਨੂੰ ਕੱਢ ਲਿਆ ਇੱਕ ਦੋ ਜਗ੍ਹਾ 'ਤੇ ਲੈ ਕੇ ਗਏ ਅੰਦਰ ਉਹ ਖਾਣਾ ਮਿਲਿਆ ਸਾਨੂੰ ਖਾਣਾ ਉੱਥੇ ਮਿਲਣਾ ਸੀ ਜੁਮੇ ਤੋਂ ਬਾਅਦ ਲੇਕਿਨ ਅਸੀਂ ਬਾਹਰ ਚਲੇ ਗਏ ਉੱਥੇ ਮੈਨੂੰ ਮੇਰਾ ਦੋਸਤ ਬਣਿਆ ਸੀ ਉਹ ਮੈਨੂੰ ਕਹਿੰਦਾ ਯਾਰ ਨਾ ਲੈਣ 'ਚ ਬਿਠਾਇਆ ਅਤੇ ਕੰਮ ਕੋਈ ਨਹੀਂ ਸੀ ਹੋ ਰਿਹਾ ਥੱਲੇ ਜ਼ਮੀਨ 'ਤੇ ਮੀਟਰ ਦੇ ਫਾਸਲੇ 'ਤੇ ਕਮਰੇ 'ਚ ਉਹ ਮੈਨੂੰ ਕਹਿੰਦਾ ਖਾਣਾ ਖਾ ਲਾ ਅਤੇ ਮੈਂ ਕਿਹਾ ਖਾ ਲਵਾਂ ਅਤੇ ਮੈਂ ਖਾ ਲਵਾਂ ਮੈਂ ਉਹਨੂੰ ਇੰਝ ਕਰ ਦਿੱਤਾ ਮੈਂ ਖਾ ਲਿਆ ਉਹ ਸਾਊਦੀ ਜਿਹੜਾ ਛੁਰਤਾ ਹੈ ਨਾ ਉਹਨੇ ਕਿਤੇ ਮੈਨੂੰ ਵੇਖ ਲਿਆ ਮੈਨੂੰ ਕਹਿੰਦਾ ਖੜਾ ਹੋ ਜਾ ਮੈਂ ਖੜਾ ਹੋ ਗਿਆ ਉਹਨੇ ਮੈਨੂੰ ਭਾਈ ਇਹ ਗੱਲ ਕਹੀ ਇਹਨੇ ਕਿਹਾ ਵੀ ਇਹਨੇ ਨਾ ਖਾਣੇ ਨੂੰ ਕਿਹਾ ਮੈਂ ਨਹੀਂ ਖਾਣਾ ਅਤੇ ਇਹ ਉੱਤੋਂ ਜਾ ਵੀ ਰਿਹਾ ਇਹ ਅੱਖਾਂ ਕੱਢ ਰਿਹਾ ਤੁਹਾਨੂੰ ਪਤਾ ਉਹ ਮਾੜੀ ਜਿਹੀ ਗੱਲ ਤੋਂ ਜੈਲਸ ਹੁੰਦੇ ਉਹਨੇ ਨਾ ਮੈਨੂੰ ਕਿਹਾ ਪਰਾਂ ਨੂੰ ਮੂੰਹ ਕਰਕੇ ਨਾ ਦੀਵਾਰ ਦੇ ਨਾਲ ਮੇਰੇ ਹੱਥ ਖੜੇ ਕਰਦੇ ਤਕਰੀਬਨ ਅੱਧਾ ਘੰਟਾ ਮੈਨੂੰ ਉਹ ਸਜ਼ਾ ਮਿਲੀ ਲਓ ਸੁਣ ਲਓ ਅੱਧਾ ਘੰਟਾ ਉਹ ਮੈਨੂੰ ਸਜ਼ਾ ਮਿਲੀ ਲੇਕਿਨ ਉਹ ਬੰਦਿਆਂ ਦੇ ਸਾਰੇ ਪੇਪਰ ਹੋ ਗਏ ਮੈਂ ਕਿਹਾ ਇਹ ਅਨਪੜ੍ਹ ਜੀ ਕੌਮ ਹੈ ਤੁਹਾਨੂੰ ਪਤਾ ਹੈ ਇਹ ਅਨਪੜ੍ਹ ਜੀ ਕੌਮ ਹੈ ਮੈਂ ਕਿਹਾ ਇਹਨਾਂ ਨੇ ਫਿਰ ਪਿੱਛਾ ਖਿਲਾ ਦੇਣਾ ਮਾਜੂ ਜੀ ਆ ਤਾਂ ਮੁਸੀਬਤ ਬਣ ਗਈ ਲੇਕਿਨ ਜੋ ਵੀ ਅੱਲਾ ਦੇ ਫਜ਼ਲੋ ਕਰਮ ਨਾਲ ਉਹ ਜਿਹੜਾ ਮੇਰਾ ਸਦੀਕ ਸੀ ਨਾ ਉਹਨੇ ਕਿਹਾ ਕੁੱਲੂ ਨਫ਼ਰ ਹੋ ਗਏ ਨੇ ਉਹਨੇ ਕਿਹਾ ਮੁਹੰਮਦ ਵਾਹ ਨਫ਼ਰ ਪਾ ਕੇ ਉਹਨੇ ਜਦੋਂ ਉਹਦੇ ਲਈ ਇਸ਼ਾਰਾ ਕੀਤਾ ਉਹਨੇ ਕਿਹਾ ਤਾਲ ਤਾਲ ਮੁਹੰਮਦ ਤਾਲ ਮੈਂ ਇੰਝ ਕੀਤਾ ਉਹਨੇ ਮੇਰੇ ਫਿੰਗਰ ਲਾਏ ਫਿੰਗਰ ਲਾ ਕੇ ਚਲਾ ਗਏ ਮੈਨੂੰ ਮੈਸੇਜ ਨਾ ਸਿਮ 'ਤੇ ਆ ਗਿਆ ਸੀ ਅੰਦਰ ਇੱਕ ਬੰਦਾ ਸੀ ਉਹਨੂੰ 5 ਰਿਆਲ ਮੈਂ ਦਿੰਦਾ ਸੀ ਇਹਨਾਂ ਨਾਲ ਵੀ ਰਾਬਤਾ ਕਰ ਲੈਂਦਾ ਫੋਨ ਕਰਨ ਦੇ ਵੀ ਸਿਮ ਮੈਂ ਆਪਣੀ ਲਾਉਣੀ ਬੈਲੈਂਸ ਆਪਣਾ ਲਾਉਣਾ 5 ਰਿਆਲ ਫੋਨ ਕਰਾਂ ਜਿਹੜੇ ਬਰਮਾ ਦੇ ਅੰਦਰ ਸਥਾਨ ਨੇ ਉਹਨਾਂ ਨੂੰ ਮੈਂ ਦੇਣਾ ਮੈਂ ਫੋਨ ਕਰਨਾ ਉਹਦੇ 'ਤੇ ਮੈਸੇਜ ਆ ਗਿਆ ਸੀ ਖਰੂਜ ਨਿਹਾਈ
मकतबे अंबल उतो मकतबे अंबल चो जवाजात उतो जा खरूज क्लीयर करवाउंदे ने बंदियां दे और उस तो बाद फील्ड में मैसेज वगैरह भी जाते हैं उस तो बाद तुहाडे सीमा ते मैसेज आते हैं जिन्हां बंदियां को पासपोर्ट ना होवे उन्हां वास्ते मुश्किल हुंदी है उन्हां नूं चंद दिन ज़्यादा लग सकते हैं। अच्छा फिर तुसीं बाहर निकल गए? असीं बाहर निकल गए, बाहर च उन्हां गड्डी लैंदी, गड्डी लिया के उन्होंने सानूं बिठाया जिथे साडे पैसे मोबाइल जमा होए सी उस जगह ते आण के बैठे रहे। तकरीबन उत्थों असीं असर तो बाद निकले ते मगरब टाइम सानूं उन्हां ने ना मगरब तो पहले या मुमकिन मगरब टाइम उन्होंने सानूं कढ़िया उत्थों एक एस पैर नूं हथ कड़ी तो इतने लगती ना इतने उत्थे पैर नूं लाई इनू ते नाल इरफान भाई जिवें ने एक पैर नूं इन्हें लाई दो बंदियां दे एक पैर नूं हथ कड़ी एक एक पैर ते वह पैर दे प्रैक्स करनी पैंदी उत्थे भी दोवें पैर चुकने ने ते कट्ठे चुकने ने कट्ठे रखने नहीं तो काफ़ी बंदियां दे ना उत्थे ब्लड भी निकले ने खून कह लो छिले भी गए गिटे भी वो अगे पिछे सारी गल उन जंजीर च इन्ना फैसला होता तो जेडे बंद ने अपना चुके कदम रखना हो फिर पिछले ने ना चुकया वो सारी गल तो वह है भी तेज़ तार स्टील दी है जी तो तुम्हें पता अमरीकी सारे सिस्टम इस्तेमाल कर लिया उतो सू बस चाया बस च लै गए वो तकरीबन मैं पिक्चर भी खिंचिया ने मैं भाई और सेंड कि ने मेरा एक दोस्त को धोती सी बनैन भी सी मेरे को धोती मैं लैके बनैन पा के मैं सलवार कमीज सिर्फ लै ला जी मोल अंदरों मिल जाती जड़ी रियाल वाली नहीं है पूरे कह लो वो रियाल वाली उन्होंने छापर च इन पटोनिया जी बना के एक एक रियाल दिया देंगे ने छापर च पा के जेडे अंदर कैदी ने वो पैसे कमाते क्योंकि उन्होंने कहड़ा कोई खर्चा सीटा पानी वो इंज ही बनाते मैं चार पांच लै लैनी पैसे मेरे को आए थे वो पांच लै के धोती बन के मैं कपड़े धो लैने दूसरे तीसरे दिन बाद नहाना डेली सुबह भी नहाना तो शाम को तो साबण भी मुल लै के रखे लैक्स साबण अंदरों मिल जाता वो पंजा का ही बारहों मिलता तो पंजा का ही अंदरों मिलता रहा सारा तो वो लैके रखा सी जो खाना खाना उदों भी हाथ चंगी तरह। अच्छा हूँ ये दस जो तुम एयरपोर्ट लगे उ जाके कपड़े तो नहा बदले हाँ जी वो कपड़े जेल चो सू मिले उ नहीं मिले जेल चो जो जेल चो निकले एक ट्रोजर एक शर्ट तो नाल एक साबण तो नाल एक शैंपू भी देंदे रहने लेकिन वो कई बंदे मैं थोड़ा जा मसलन शरारती सी आदि बात चो मैं कह शैंपू जे पाई जान सफाई करन वाला ते भी उन्होंने पता है भी 15 दिन रहने या 10 दिन सफाई नहीं मैं कह सिर ते ना लै लो गंजिया जो ते वो फिर है शैंपू सी वो किसी ने इस्तेमाल नहीं किया मैं भी नहीं किया साबन एक छोटा जहा होंगे है मसलन वो बड़ा प्यारा मैं तो सऊदी अरब नहीं वेख्या जेल चो मिलता है वो कीस च पाया होंगे बहर कड़ के मैं तसली ना उन्हें ना दो तीन बारी साबन सारी गल पाकिस्तान आना सिक्के लगन वास्ते वो मैं ना उतो साबण एक जुत्ती वो जुत्ती मेरे को हजे भी है वो कई लोगों तो बहुत पसंद है तो कई बंद भी वो बहुत चढ़ती यार किवें की जुत्ती है तो वो जेडे मेरे दोस्त ने जिन्होंने पता है मैं क्या ये मेरी निशानी है मैंने गिफ्ट मिले जेल चो जिन्हें मैं दसिया है भी मैं जेल च गिफ्ट नहा लिया शर्ट पा ली चप्पल पा ली चप्पल मोबाइल उतो नहीं उत्थे आ गए वो थानू बस से बाल एयरपोर्ट से आ गए एयरपोर्ट हाजी कैंप जिन्होंने कहें हाजी एयरपोर्ट मसलन जितों मतलब पाकिस्तान फ्लैटा उतरदिया ने या खारजी एयरपोर्ट जिन्होंने कह लो उनके असी गए उत्थे जाके उन्होंने कहा भी थोड़े को 40 मिनट टाइम है ना लो असी अंदर वो नहाते हैं नहा के उत्थे एक बैग मिलता है 40-40 रियाल का छोटा हैंड कैरी जिन्होंने कह लो वो मिले 40-40 उनके च घड़ी मोबाइल थोड़ा क्या है कि भी थोड़े वो जड़े ना जेल के कपड़े वो होने तो थोड़ा परस होे को मोबाइल चाहे छोटा है चाहे व्डा है ये आ कि भी इन्ना तिकर के ट्रोजर च जो नाला होंगे ना वो भी नहीं देंगे क्योंकि कई बंदे उतो आते हैं परेशानी की हालत जहाज वाशरूम च रस्सी पाते ने उन्होंने दसिया वाकया सर गल च रस्सी पाते ने खुदकशी मोबाइल अच्छा,
ਮੋਬਾਈਲ ਉਹ ਦੋਵੇਂ ਮੋਬਾਈਲ ਛੋਟਾ ਹੈ ਵੱਡਾ ਹੈ ਹੈਂਡ ਫਰੀ ਹੈ ਜੋ ਵੀ ਹੈ ਉਹ ਉਸੇ ਹੈਂਡ ਕੈਰੀ 'ਚ ਪਾਉਣਾ ਹੈ ਉਹ ਦਿੰਦੇ ਹੈਂਡ ਕੈਰੀ 40 ਰਿਆਲ ਦਾ ਹੈ ਉਹਦੇ 'ਚ ਲੈ ਕੇ ਉਹਦੇ 'ਚ ਇੱਕੋ ਜਿਹੇ ਮਿਲਦੇ ਨੇ ਇੱਥੇ ਬੜੇ ਬੰਦੇ ਰੌਲਾ ਪਿਆ ਕਿਉਂਕਿ ਸਾਨੂੰ ਤਾਂ ਪਤਾ ਸੀ ਕਿ ਵੀ ਇਹ ਬੜੇ ਮਸਲੇ ਬਣਦੇ ਨੇ ਮੈਂ ਉੱਥੋਂ ਛੁੱਟੀ ਆਇਆ ਨਾ ਅਤੇ ਮੈਂ ਆਪਣਾ ਬੈਗ ਤੁਹਾਨੂੰ ਪਤਾ ਬੈਗ ਸਾਊਦੀ ਅਰਬ ਥੋੜ੍ਹਾ ਜਿਹਾ ਡਿਫਰੈਂਸ ਹੁੰਦਾ ਨਹੀਂ ਤਾਂ ਸਾਡਾ ਨਾਮ ਪਤਾ ਉੱਤੇ ਲਿਖ ਲੈਂਦਾ ਹਾਂ ਉਹ ਵੈਪਰ ਇੱਕ ਮਿਲਿਆ ਮੈਨੂੰ ਐਵੇਂ ਦਾ ਬਿਸਕੁਟਾਂ ਦਾ ਮੈਂ ਆਪਦਾ ਉਹ ਵੈਪਰ ਲੈ ਕੇ ਬੰਗਾਲੀ ਕਰਨ ਡਿਆ 5 ਰਿਆਲ ਮੈਂ ਕਿਹਾ ਉਹ ਵੈਪਰ ਪਾ ਕੇ ਨਾ ਉੱਤੇ ਨਾ ਉਹਦੇ ਟੇਪ ਮਾਰ ਉਹਦੇ 'ਚ ਮੋਬਾਈਲ ਆਪਣੇ ਦੋਨੇ ਆਪਦੇ ਜਿਹੜਾ ਵੀ ਚੀਜ਼ ਸੀ ਮੇਰੇ ਕੋਲ ਕੀਮਤੀ ਮਸਲਾਂ ਨੂੰ ਘੜੀ ਲਾ ਲਓ ਜੋ ਵੀ ਸੀ ਉਹ ਮੈਂ ਉਹਦੇ 'ਚ ਪਾ ਕੇ ਮੋਬਾਈਲ ਵੀ ਉਹਨੇ ਜਮ੍ਹਾਂ ਕਰ ਲਏ ਉਹ ਜਮ੍ਹਾਂ ਕਰਕੇ ਅਤੇ ਸਾਨੂੰ ਆਣ ਕੇ ਉੱਥੇ ਸਾਡੀ ਬੋਰਡਿੰਗ ਹੋਈ ਬੋਰਡਿੰਗ ਹੋ ਕੇ ਲੇਕਿਨ ਅੱਲਾਹ ਦਾ ਸ਼ੁਕਰ ਇਹ ਆ ਕਿ ਉੱਥੋਂ ਜਿੰਨੇ ਵੀ ਗਏ ਨੇ ਅਸੀਂ ਨੰਬਰ ਸੀ ਨਾ ਸਾਡੇ ਕੋਲ 11 ਦਿਨ ਰਹੇ ਹਾਂ ਉਹ ਫੋਨ ਕਰਦੇ ਸਾਨੂੰ ਜੇਲ੍ਹ 'ਚ ਵੀ ਯਾਰ ਸਾਨੂੰ ਕਰਾਚੀ ਲਾ ਦਿੱਤਾ ਉਹਨਾਂ ਨੇ ਯਾਰ ਸਾਨੂੰ ਕਰਾਚੀ ਲਾ ਦਿੱਤਾ ਅਤੇ ਪਹਿਲੇ ਵੀ ਜਿੰਨੇ ਬੰਦੇ ਗਏ ਸੀ ਉਹਨਾਂ ਨੂੰ ਪੁੱਛਦੇ ਰਹਿੰਦੇ ਜੇਲ੍ਹ ਦੇ ਥਰੂ ਕਿੱਥੇ ਲਾਉਂਦੇ ਕਰਾਚੀ ਲੇਕਿਨ ਅੱਲਾਹ ਦਾ ਇਹ ਸ਼ੁਕਰ ਹੈ ਕਿ ਜੰਬੋ ਜਿਹੜੀ ਸਾਊਦੀ ਏਅਰਲਾਈਨ ਹੈ ਉਹ ਜਹਾਜ਼ 'ਚ ਹੈ ਕੀ ਸੀ ਜਹਾਜ਼ 'ਚ ਬੰਦੇ ਸੀ ਜਿਹੜੇ ਮਸਲਨ ਸਫ਼ਰ 'ਤੇ ਆਉਂਦੇ ਨੇ ਆਮ ਟਿਕਟਾਂ ਖਰੀਦਣ ਵਾਲੇ ਅਸੀਂ ਉਸੇ ਜਹਾਜ਼ ਦੇ ਵਿੱਚ ਬੈਠੇ ਉਹਦੇ ਜਹਾਜ਼ 'ਚ ਵੀ ਫਰੰਟ 'ਤੇ ਉਹਨਾਂ ਨੇ ਉਹ ਜਿਹੜੇ ਇੰਨੇ ਲੱਗੇ ਨੇ ਉਹ ਏਅਰਪੋਰਟ ਦੀ ਤਰਫੋਂ ਉਹ ਆਏ ਨੇ ਉਹਨਾਂ ਨੇ ਉਹ ਦਰਵਾਜ਼ਾ ਬੰਦ ਕਰ ਦਿੱਤਾ ਸਾਨੂੰ ਉਹਨਾਂ ਨੇ ਲਹਿਦਾ ਬੱਸ ਲਿਆਂਦੀ ਨਾਲ ਬੱਸ ਦੀ ਪੌੜੀ ਲਾਈ ਉੱਥੇ ਜਹਾਜ਼ ਦੀ ਪੌੜੀ ਲਾਈ ਅਤੇ ਸਾਈਡ ਤੋਂ ਸੇਫਟੀ ਕਰਕੇ ਉਹਨਾਂ ਨੇ ਸਾਨੂੰ ਉੱਥੇ ਚਾੜਿਆ ਉੱਤੇ ਚਾੜ ਕੇ ਉਹਨਾਂ ਨੇ ਅਤੇ ਸਾਨੂੰ ਕਿਹਾ ਵੀ ਅੱਲਾ ਉੱਥੇ ਅਸੀਂ ਬਹਿ ਗਏ ਸਾਨੂੰ ਉੱਥੇ ਜਿਵੇਂ ਮਸਲੇ ਨੂੰ ਤੁਹਾਨੂੰ ਅੱਗੇ ਪ੍ਰੋਟੋਕੋਲ ਮਿਲਦਾ ਉਹ ਜੀ ਮਿਲਦਾ ਕਿ ਇਹ ਨਹੀਂ ਕਿ ਵੀ ਇਹ ਰੋਸਟਰ ਇਹ ਕਹਿੰਦੀ ਨੇ ਨਾ ਸੁਣਨੀ ਨਹੀਂ ਜਾਂ ਨਹੀਂ ਹੈ ਇਹ ਉੱਥੇ ਸਾਨੂੰ ਉਹਨਾਂ ਨੇ ਗਿਫਟ ਵੀ ਕੀਤਾ ਇੱਕ ਉਹ ਪਾਰਸਲ ਉਹ ਸਾਨੂੰ ਮਿਲਿਆ ਹਜੇ ਵੀ ਮੇਰੇ ਕੋਲ ਉਹਦੇ ਸੈਨੀਟਾਈਜ਼ਰ ਅਤੇ ਇੱਕ ਮਾਸਕ ਹੈਗਾ ਉਹ ਵੀ ਮੈਂ ਰੱਖਿਆ ਕਿਉਂਕਿ ਮੇਰੀ ਇਹ ਨਿਸ਼ਾਨੀ ਅਤੇ ਟਿਸ਼ੂ ਪੇਪਰ ਅਤੇ ਹੈਂਡ ਫਰੀ ਉਹਨਾਂ ਨੇ ਉਹ ਵਾਪਸ ਨਹੀਂ ਲਈ ਸੌਦੀ ਏਅਰਲਾਈਨ ਬਕਾਇਦਾ ਉੱਥੇ ਜੋ ਪ੍ਰੋਟੋਕੋਲ ਮਿਲਦਾ ਉਹ ਅੱਛਾ ਹੁਣ ਤੁਸੀਂ ਗੱਲ ਸੁਣ ਲਈ ਇਸ ਬੰਦੇ ਨੇ ਸਾਊਦੀ ਕਿਵੇਂ ਪਹੁੰਚਿਆ ਇਹ ਉੱਥੇ ਫਿਰ ਇਹਨੇ ਕੇਸ ਕਿਸ ਵਜ੍ਹਾ ਤੋਂ ਕੀਤਾ ਕੇਸ ਕਿੰਨੇ ਮਹੀਨੇ ਚੱਲਿਆ ਉਸ ਦੌਰਾਨ ਜੱਦੇ ਕਿਸ ਤਰ੍ਹਾਂ ਕਮਾਉਂਦੇ ਰਹੇ ਫਿਰ ਘਰ ਆਉਣਾ ਸੀ ਇਹ ਸਫਾਰੇ ਵੱਲੋਂ ਵੀ ਆ ਸਕਦਾ ਸੀ ਲੇਕਿਨ ਇਹਨੂੰ ਐਮਰਜੈਂਸੀ ਆਉਣਾ ਸੀ ਇਹਨੇ ਤਾਂ ਪਕੜਾਈ ਇੰਨਾ ਕੋਈ ਕਿ ਮੈਂ ਤੁਹਾਨੂੰ ਦੱਸਿਆ ਨਾ ਕਿ ਮੇਰੇ ਚਾਚੇ ਬਹੁਤ ਇੱਜ਼ਤ ਕਰਦੇ ਸੀ ਚਾਚਿਆਂ ਦਾ ਵਾਲਦ ਨੂੰ ਮੈਂ ਬਹੁਤ ਇੱਜ਼ਤ ਕਰਦਾ ਮਾਂ ਪਿਓ ਦੀ ਬਹੁਤ ਖਿਦਮਤ ਕੀਤੀ ਅਤੇ ਅਜੇ ਵੀ ਕਰਦਾ ਵਾਂ ਲੇਕਿਨ ਮਾਂ ਪਿਓ ਤੋਂ ਹਟ ਕੇ ਜਿਹੜੇ ਚਾਚੇ ਨੇ ਉਹ ਮੈਨੂੰ ਉਹਨੇ ਮੇਰੇ ਵਾਲਦ ਇੰਨੀ ਇੱਜ਼ਤ ਕਰਦੇ ਜਿੰਨੀ ਉਹ ਮੇਰੀ ਕਰਦੇ ਨੇ ਇਸ ਵਜ੍ਹਾ ਤੋਂ ਮੈਂ ਵੀ ਉਹਨਾਂ ਦੀ ਉੰਨੀ ਇੱਜ਼ਤ ਕਰਦਾ ਉਹਨੇ ਕਿਹਾ ਪੁੱਤਰ ਤੇਰੇ ਕਿੰਨੇ ਪੈਸੇ ਬਣਦੇ ਮੇਰੇ ਚਾਚੂ ਉਸ ਦਿਨ ਮੇਰੇ ਨਾ ਕਜ਼ਨ ਦਾ ਮਸਲ ਚਾਚੇ ਦੇ ਪੋਤਾ ਜਨਾਜ਼ਾ ਸੀ ਅਤੇ ਉਹਨੇ ਕਿਹਾ ਪੁੱਤਰ ਅਸੀਂ ਤੇਰੇ ਕਿੰਨੀ ਦੇਰ ਵੇਟ ਕਰੀਏ ਉਹਨਾਂ ਨੂੰ ਮੈਂ ਕਿਵੇਂ ਦੱਸਾਂ ਕਿ ਮੈਂ ਕੀ ਨਹੀਂ ਉਹਨਾਂ ਨੂੰ ਮੈਂ ਇਹ ਗੱਲ ਦੱਸੀ ਨਹੀਂ ਸੀ ਕਿ ਮੇਰੇ ਇੱਥੇ ਕੇਸ ਹੈ ਮੈਂ ਨਹੀਂ ਆ ਸਕਦਾ ਮੈਂ ਕਿਹਾ ਚਾਚੂ ਜੀ ਮੈਂ ਨਹੀਂ ਪਹੁੰਚ ਸਕਦਾ ਕਿ ਵੀ ਇਹ ਭਾਈ ਦਾ ਕੰਮ ਹੈ ਮੈਂ ਲੇਟ ਹੋ ਜਾਣਾ 2 ਦਿਨ ਲੱਗਣਗੇ ਤੁਸੀਂ ਇਹਨੂੰ ਕਿੱਥੇ ਰੱਖੋਗੇ ਜਿਵੇਂ ਮੁੱਲ ਉਹਨੇ ਕਿਹਾ ਪੁੱਤਰ ਜੇ ਤੂੰ ਪੈਸਿਆਂ ਵਾਸਤੇ ਬੈਠਾ ਨਾ ਤਾਂ ਮੇਰੇ ਚਾਚੇ ਨੇ ਵੱਲਾ ਆਲਮ ਵੱਲਾ ਵੀ ਉਹਨੇ ਮੈਨੂੰ ਕਿਹਾ ਕਿ 5 ਲੱਖ ਰੁਪਇਆ ਪੁੱਤਰ ਮੇਰੇ ਘਰ ਪਿਆ ਹੈ ਅਤੇ 5 ਲੱਖ ਹੀ ਤੇਰਾ ਬਣ ਉਹਨੇ ਕਿਹਾ ਵੀ ਤੂੰ ਆ ਜਾ ਜੇ ਪੈਸਿਆਂ ਵਾਸਤੇ ਬੈਠਾ ਅਤੇ ਤੂੰ ਆ ਜਾ ਅਤੇ ਆਣ ਕੇ ਮੇਰੇ ਕੋਲੋਂ 5 ਲੱਖ ਰੁਪਇਆ ਲੈ ਲਈ ਨਾ ਮੈਂ ਇਸ ਦੁਨੀਆਂ 'ਤੇ ਲਾਂਗਾ ਅਤੇ ਨਾ ਆਖਰਤ 'ਤੇ ਲਾਂ ਅਤੇ ਮੈਨੂੰ ਯਕੀਨ ਕਰੋ ਇਹ ਬਿਸ਼ਾਰਤ ਪਾਈਏ ਪੁੱਛ ਲਓ ਮੈਂ ਖਾਣਾ ਰੱਜ ਕੇ ਖਾਂਦਾ ਰਿਹਾ ਪਿੰਡ 'ਚ ਅੱਗ ਵੀ ਲੱਗ ਗਈ ਨਾ ਅਤੇ ਆਪਾਂ ਖਾਣਾ ਨਹੀਂ ਛੱਡਿਆ ਇਹ ਬੰਦਾ ਮੇਰੇ ਕੋਲ ਬੈਠਾ 2-2.5 ਤਮੀਜ਼ ਕਿੱਡਾ ਹੈ ਮਾਸ਼ਾਅੱਲਾ ਮੈਂ ਖਾਂਦਾ ਰਿਹਾ ਉੱਥੇ ਇਹਨਾਂ ਕੋਲੋਂ ਹੀ ਪੁੱਛ ਲਓ ਖੁਰਾਕ ਆਪਾਂ ਅਲਹਮਦੁਲਿਲਾ ਰੱਜ ਕੇ ਖਾਧਾ ਚਾਹੇ ਘਰ ਆ ਚਾਹੇ ਸ਼ਿਰਕੇ 'ਚ ਆ ਅਤੇ ਚਾਹੇ ਮੁੱਲ ਵੀ ਖਾਧਾ ਨਾ ਅਤੇ ਉਹਨਾਂ ਹੀ ਖਾਧਾ ਅਤੇ ਮੈਂ 1 ਖੁਬਜ਼ ਜਾਂ 2 ਖਾਂਦਾ ਰਿਹਾ ਇਹ ਬੰਦੇ ਨੂੰ ਪੁੱਛ ਲਓ ਮੇਰੀ ਪਹਿਲੇ ਵੀਡੀਓ ਇਹਨਾਂ ਨੇ ਸ਼ਾਇਦ ਲਾਈ ਹੈ ਕਿ ਨਹੀਂ ਮੈਂ ਕਾਫੀ ਮੋਟਾ ਸੀ ਉਹ ਫਿਰ ਮੈਂ ਸੋਚਦਾ ਰਿਹਾ ਇਹਨੇ ਮੈਨੂੰ ਕਿਹਾ ਟੈਨਸ਼ਨ ਨਹੀਂ ਲਈ ਦੀ 1 ਰੋਟੀ ਮੈਂ ਕਿਹਾ ਡੈਡੀ ਨੂੰ ਦਿਆ ਪਾਈ ਆਪਾਂ ਲੇਕਿਨ ਵਿਚਲੀ ਗੱਲ ਜਿਹੜੀ ਚਾਚੇ ਨੇ ਕੀਤੀ ਸੀ ਉਹ ਖਾ ਗਈ ਸੀ ਅਤੇ ਉਹ ਇਨਸ਼ਾਅੱਲਾ ਮੈਂ ਆਪਦੇ ਚਾਚੇ ਨਾਲ ਇਹ ਵਾਅਦਾ ਕੀਤਾ ਸੀ ਇਨਸ਼ਾਅੱਲਾ 21ਵੀਂ ਦਾ ਖਤਮ ਮੈਂ ਆਪਦੇ ਭਾਈ ਦਾ ਮੈਂ ਦਵਾਵਾਂਗਾ ਅਤੇ ਆਪਦੇ ਖਾਨਦਾਨ ਨਾਲ ਮੈਂ ਕਰ ਲਿਆ ਸੀ ਅਗਰ ਉੱਥੇ ਮੈਂ 1-2 ਬੰਦਿਆਂ ਨੂੰ ਵੀ ਪੁੱਛਿਆ ਕਿ 3500 ਰਿਆਲ 'ਚ ਖਰੂਜ ਲੱਗਦਾ ਉਹ ਇੰਝ ਕਿ ਵੀ 15 ਦਿਨ ਅਤੇ 20 ਦਿਨ ਮੈਂ ਉਹ ਟਾਈਮ ਲੰਘਦਾ ਸੀ ਮੈਂ ਬਾਬਾਈ ਪਕੜਾਈ ਦਿੱਤੀ ਅਤੇ ਇਨਸ਼ਾਅੱਲਾ ਮੈਂ ਆਪਣੇ ਬੀਵੀ ਬੱਚੇ 3.5 ਗੱਲ ਰਹਿ ਗਈ ਲਾਸਟ 'ਤੇ ਕਫੀਲ ਕੋਲੋਂ ਇਹਨੇ ਪੈਸੇ ਲੈ ਕੇ ਯਾਨੀ ਕਿ ਪੂਰੇ ਪੈਸੇ ਨੇ ਲੈ ਹੁਣ ਇਸ ਬਾਰੇ ਆਪਾਂ ਕੀ ਡਿਸਕਸ ਕਰਾਂਗੇ ਯਾਰ ਜੋ ਇਹਨੇ ਪੈਸੇ ਲੈਣੇ ਸੀ ਬਹਰਹਾਲ ਜੋ ਇਹਦਾ ਕਫੀਲ ਨੁਮਾਇਦਾ ਆਇਆ ਉਹ ਇਹਨੇ ਆਪਦਾ ਕਫੀਲ ਨਾ ਕਰਕੇ ਪੈਸੇ ਲੈ ਕੇ ਉਹਨਾਂ ਨੂੰ ਸਾਈਨ ਕਰਕੇ ਉਹ ਕੇਸ ਫਾਈਨਲ ਕਰਤਾ ਸੀ ਉਸ ਤੋਂ ਬਾਅਦ ਪਕੜਾਈ ਦੇ ਕੇ ਪਾਕਿਸਤਾਨ ਆਇਆ ਸੀ ਇਹ ਤਾਂ ਹੋ ਗਈ ਇਹਦੀ ਗੱਲ ਹੁਣ ਉਹ ਪਿਛਲੇ ਦੀ ਗੱਲ ਹੈ ਜੀ ਇਸ ਸਫਾਰੇ ਥਰੂ ਜਿਹੜਾ ਆਇਆ ਅਤੇ ਵੀਡੀਓ ਬੜੀ ਲੰਮੀ ਹੋ ਗਈ ਹੈ
तो मैं भी तो शेयर कर रहा, तो इंशाल्लाह इस तो बाद नैक्सट वीडियो है ना वो मैं तुम्हें उस भाई ना फिर बैकअप शप करते हैं, यानी कि सवार थ्रू तुम आना चाहते हैं कम वगैरह एक्सपायर है वो उन्होंने बैक फिर डिस्कस करके अगली वीडियो यार वो शेयर कर देना।